थार के बाबा पूरा सौ जुड़ते जाएंगे। स्वागत है आप सभी का बहुत बहुत। आप जैसा कि देख सकते हैं भारत की टीम आपको दिखाई जा रही है। भारत ने टॉस जीता है और पहले बैटिंग करने का फैसला किया है भारत की टीम ने। शुरुआत इस ओवर की, 11 गेंदें बाकी। फिर उठा दिया, फिर चरण, बहुत ही सही शॉट, जैसे ही बैट पे लगा इसमें कोई दो राय नहीं थी, कोई संदेह नहीं था कि छह रन है। छह रन लगातार, 3-6 रन, ये तो कमाल कर देंगे। और कुछ असर निश्चित रूप से फ्लिंट ऑफ की उस मुठभेड़ का भी है। फ्लिंट ऑफ का गुस्सा ब्रॉड पे उतारते हुए यहाँ पे, और बेहतरीन स्ट्रोक किए, गेंदबाजी में कोई खराबी नहीं, यॉर्कर करने की कोशिश की थी मगर बहुत जल्दी पिक किया और एक तरह से हाफ बॉल। सारे वीरन हाथ जोड़ के बेनती है, कृपा करके समाज सेवा का, सभ्याचार का, धार्मिक वृत्ति वाले लोग, फेसबुक का बड़े विद्वान, बीबिया साड़ी वीडियो ना देख, क्योंकि साड़ी वीडियो के गाला निकल जाते हैं। असं पूरी कोशिश करते हैं भी गाला ना कटिए, साडे वीर फिर भी आपके जज्बातों को काबू नहीं कर सकते, गाल निकल जाती है। ये वीडियो साड़ी लुच्चे लंडे ते काले तेल वाले वीर वास्ते है। ना ही साडा चैनल सबसक्राइब करो, ना ही वो घंटी दबाओ, क्योंकि यूट्यूब फेसबुक से बहुत वधिया वधिया चीज़ा पईआं, तुसीं ओह जाके देखो, साडा गंद ना देखो। धन्यवाद। छेती मुड़ आवांगे। ओ भाई गल मुड़नी नहीं, बस से जाते आप सोहने लगते हैं, ऐ कहने भी कुड़ी का आधार कार्ड लग गया, तो आप चावरा चाके झोला आ गया। भाई गड्डी दे ठुक बन दिया, ठुक तेन मैं दसा, तो उन्हों का ब्याह तो कल होगा, तो उन्हें सूट साट भी समाने हो गए। चल कोई ना, कि सूट है निकता भाई पाए होंगे हरेक के घर, कोई चक्कर हरे रात पई है, दिन बाकी पा, कुछ नहीं होंगे है। तो फिर मम्मी हरन तो बुला ला। ओ भाई आप किसी नहीं बुलाते हैं, ना तेरी भूआ बुलाइए, जे उन्होंने पता लग गया भैन के खसम के जब कड़न बिच फाना डेरन, इतने रुक जो मेरा डोला, तो हूँ तो ब्याह चो है, फिर मैं मेरे सारा मरगत लाया मू चटे कपड़े पाके बैठना पेगा। देखो कुछ नहीं होंगे, बुला ला। नहीं नहीं 10 मिनट खड़ जा भाई, आने वाले ने, ये तो आ गई ठीक है, नहीं आप बुला डी फट लेंगे, कड़ी गल है, कुछ नहीं होंगे। चल देख उन्होंने नहीं फिर। हाँ हाँ कोई ना तू आप कर लै तैयारी बारी, तेने हाँ चक ला कपड़ा लीड़ा, जितने आँदी हो गए बस। चंगा बथेरिया पीरे डेग दे, डेग दे मैनू धुआं चढ़न लग रहा, कंजर दे कुड़ी जे लांबे तो टलदी नहीं है, कदे टल जाएंगे लांबे तो मेरे साले। ओ चलिए। हाँ चलिए काटो। हाँ पुपड़ा। आजा भाई हुण चलिए। ला बार। कबेला करता है। ओ तैनू डिकड़ा करे कर दे। अच्छा। मेरे काट लाता तैं। आ कुड़ी भी दो बारी कह हटी भी फड़ा आई नहीं है, आई नहीं है। आजा चलिए फिर। ओ चल भाई। और भाई तो बाहर टाइम लाया। ला दे फुपड़ा छेती जिंदा। ओ लाउने आ भाई लाउने लाउने लाउने। कोई ना कोई ना। बस ला के जिंदा हुण बग जांगे भाई। और छेती आ जा। कोई ना ले भाई लिया फड़ा भाई खून चल फड़ा हा गड्डी। हां हां इनु की होए भाई, इनु शीशे भी आई नहीं। ओए दा शीशा शीशे दे जे ते है नहीं गवे। ओ कंजर दा तू नमूनिया कराएगा, मेरा कमाल दी गल है तेरी पादी। ओ चाचा ओ हेलमेट दंदे दी नाल फेरा मैं कह सट परे आपा की करने ने।
ਅੱਛਾ ਅੱਛਾ ਚੱਲੀਏ ਫਿਰ ਹੁਣ ਆਜਾ ਬੈਠੋ ਚੱਲ ਭਾਈ ਫਿਰ ਮੈਂ ਤਾਂ ਹੀ ਦੇਖਣ ਆਇਆ ਕੰਮ ਮੈਂ ਦੇਖੂ ਕੀ ਚੋ ਬਿਮਾਗ ਆ ਕੇ ਰੱਖ ਦੇ ਮਾਰੇ ਜਾਂਦੀ ਬਾਈ ਠੰਡ ਲਵਾਏਗਾ ਬੈਠ ਭਾਈ ਬੈਠ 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 ਜਿੰਦਾ ਕੁੜੀ ਆ ਨਾ ਗੱਡੀ 'ਚ ਕੋਈ ਕੱਪੜਾ ਕੁੱਪੜਾ ਮਾਰਿਆ ਮਾੜਾ ਮੋਟਾ ਉਹ ਤੇਲ ਤੂਲ ਪਾਣੀ ਕਰ ਲਿਆ ਕਿ ਨਾ ਅਲਾਰਮ ਜਾਂ ਆਪਣੇ ਬਾਰ ਚ ਵੱਜੇਗਾ ਆਪਣੇ ਗੇਟ ਚ ਵੱਜ ਜਾਂਦਾ ਬੇ ਦੇਖ ਕੇ ਪੁੱਤ ਕੌਣ ਆ ਦੇਖ ਕੇ ਆਉਣਾ ਬੇ ਨਾਲੇ ਧਿਆਨ ਜੇ ਨਾਲ ਦੇਖੀ ਕਿਤੇ ਪੁਲਿਸ ਹੋਵੇ ਤੈਨੂੰ ਲੈ ਜੇ ਤੇਰੇ ਬਾਪੂ ਦੇ ਭਲੇਖੇ ਚੱਕ ਕੇ ਨਾ ਦੇਖਦਾ ਬੇ ਧਿਆਨ ਨਾਲ ਹੀ ਦੇਖੂਗਾ ਅੱਛਾ ਅੱਛਾ ਆਜੋ ਆਜੋ ਬਾਲੇ ਟਾਈਮ ਤੋਂ ਕੁੜਮਾ ਦਰਸ਼ਨ ਦਿੱਤੇ ਤੁਸੀਂ ਤਾਂ ਬਾਜੀ ਆਹੀ ਘਰ ਦੇ ਕੰਮ ਧੰਦੇ ਨਿੱਕੇ ਮੋਟੇ ਹੋਰ ਕੀ ਕਰੀਏ ਹੋਰ ਠੀਕ ਠਾਕ ਹੋ ਜੀ ਹਾਂਜੀ ਆਉਣ ਚ ਕੋਈ ਦਿੱਕਤ ਤਾਂ ਨਹੀਂ ਹੋਈ ਜਾਦੇ ਨਾ ਜੀ ਨਾ ਕੋਈ ਦਿੱਕਤ ਨਹੀਂ ਸੀ ਪੁੱਤ ਬੁਲਾ ਕੇ ਲਿਆ ਸਬੀਟੀ ਨੂੰ ਚਾਹ ਪਾਣੀ ਦਿਊਗੀ ਉਹਦੇ ਪੇਕਿਆਂ ਤੋਂ ਆਏ ਆ ਬੁਲਾ ਲਿਆਉਣਾ ਬੇਬੇ ਜਾ ਖੜਾ ਹੋ ਸਰਦਾਰ ਜੀ ਕਿੱਥੇ ਨੇ ਜੀ ਅੰਦਰ ਪਿਆ ਮੋਬਾਈਲ ਤੇ ਖਬਰਾਂ ਸੁਣੀ ਜਾਂਦਾਗਾ ਅੱਛਾ ਅੱਛਾ ਹਾਂ ਉਹਨੂੰ ਮੈਂ ਬੁਲਾ ਕੇ ਲਿਆਉਣੀ ਆ ਬੈਠੋ ਤੁਸੀਂ ਕੋਈ ਨਾ ਕੋਈ ਨਹੀਂ ਬੈਠ ਹਾਂ ਲਿਆਓ ਲਿਆਓ ਆ ਜਾ ਆ ਜਾ ਅੰਦਰ ਪਿਆ ਮੋਬਾਈਲ ਦੇਖੀ ਜਾਂਦਾ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਪੁੱਤ ਸਤਿ ਸ੍ਰੀ ਅਕਾਲ ਬਾਬਾ ਕਿਵੇਂ ਆ ਅਮਲੀਆ ਵਧੀਆ ਵਧੀਆ ਜੀ ਮੈਂ ਅੱਜ ਤਾਂ ਘਰ ਦੇਖੀ ਗਿਆ ਫਿਰ ਹੈ ਬਸ ਆਹੀ ਆ ਜੀ ਹੋਰ ਠੀਕ ਹੋ ਠੀਕ ਠਾਕ ਸੇਤਾ ਕਿਵੇਂ ਨੇ ਜਮਾ ਠੀਕ ਠਾਕ ਵਿਆਹ ਤੋਂ ਬਾਅਦ ਤਾਂ ਤੁਸੀਂ ਇੱਕ ਦੋ ਵਾਰੀ ਮਸ ਆਏ ਬਸ ਤੁਹਾਨੂੰ ਪਤਾ ਕੰਮ ਮਕਾਂ 'ਚ ਰੁੱਝੇ ਰਹਿੰਦੇ ਆ ਜੀ ਹੋਰ ਕੀ ਕਰੀਏ ਫਿਰ ਤੇ ਆ ਫਸਲਵਾੜੀ ਕਿਵੇਂ ਆਪਣੀ ਫਸਲਵਾੜੀ ਦਾ ਜਮਾ ਠੀਕ ਆ ਮੇਰੇ ਸਾਡੀ ਆ ਦੋ ਦਿਨ ਪਹਿਲਾਂ ਠੰਡੀ ਵਾਲੀ ਸੀ ਹਾਂ ਜੀ ਆ ਹੁਣ ਸੂਰਜ ਆ ਵਧੀਆ ਲੱਗਣ ਲੱਗੇ ਹੁਣ ਬਸ ਦਿਨ ਬਦਲ ਗਏ ਜੀ ਧੁੱਪ ਗਰਮੀ ਆਊਗੀ ਮਣੀ ਮੋਟੀ ਉਹ ਠੰਡ 'ਚ ਨਾ ਮੇਰੇ ਗੋਡੇ ਜਮੇ ਜਵਾਬ ਦੇਣ ਲੱਗ ਗਏ ਸਾਰਿਆਂ ਦੇ ਇਹੀ ਹਿੱਲ ਹੈ ਜੀ ਹੋਰ ਕੀ ਕਰੀਏ ਮੈਂ ਤਾਂ 15 ਦਿਨ ਟੋਪਾਂ ਹੀ ਲਾਇਆ ਇੱਕ ਹੀ ਲਈ ਰੱਖਿਆ ਕੁੜਮਾ ਠੰਡ ਵਾਲੀ ਦੀ ਜੀ ਹੋਰ ਕੀ ਕਰੀਏ ਤੇ ਨਾਲੇ ਮੇਰੀ ਕੁੜਮਣੀ ਨੂੰ ਲੈ ਕੇ ਆਇਆ ਤੂੰ ਕੁੜਮਣੀ ਨੂੰ ਕਿਵੇਂ ਲਿਆ ਮਾਈ ਹੁਣ ਤੁਹਾਨੂੰ ਪਤਾ ਚੰਗਾ ਭਲਾ ਤੁਹਾਨੂੰ ਸਾਰਾ ਪਤਾ ਹੈਗਾ ਪੁੱਠਾ ਸਿੱਧਾ ਬੋਲੀ ਗਾਲਾਂ ਕੱਢੀ ਕਹਿੰਦੀ ਮੈਂ ਤਾਂ ਆਉਂਦੀ ਨੀ ਹੁਣ ਮੈਂ ਨੀ ਕਹਿੰਦੀ ਪੈਰ ਪਾਉਂਦੀ ਅੱਛਾ ਉਹ ਕਹਿੰਦੀ ਮੈਂ ਨੀ ਇੱਥੇ ਪੈਰ ਪਾਉਂਦੀ ਫਿਰ ਮੈਂ ਕਿਹਾ ਮੈਂ ਉੱਥੇ ਨੀ ਪੈਰ ਪਾਉਂਦਾ ਅਣਬਣ ਹੋ ਗਈ ਮੇਰੇ ਸਾਲੇ ਉਹ ਤਾਂ ਹੁਣ ਗੱਲ ਮੁੱਕਦੀ ਇਹੀ ਆ ਜੀ ਉਹ ਤਾਂ ਲਿਆਉਣ ਦੇ ਕਾਬਲ ਹੈ ਹੀ ਨਹੀਂ ਆਪਾਂ ਘਰੇ ਬਾੜਨੀ ਨਹੀਂ ਹੈਗੀ ਉਹ ਚਲਾ ਤਾਂ ਕੀ ਹੁੰਦਾ ਜੇ ਚੁੱਪ ਕਰ ਬੇ ਉਹ ਬੋਤੇ ਮੂਹੀ ਜੀ ਬਹੁਤ ਭੈੜੀ ਸੀ ਕਾਲੀ ਜੀ ਮੈਨੂੰ ਉਹ ਨਹੀਂ ਚੰਗੀ ਲੱਗਦੀ ਸੀ ਉਹ ਤੀਵੀਂ ਹਾਂ ਦੇਖਾ ਸਮਾ ਦੀਏ ਹੁਣ ਇਹ ਕੀ ਕਰੂੰ ਰੋਟੀਆਂ ਕੌਣ ਪਕਾਉ ਇਹਨਾਂ ਦੀਆਂ ਮਰੀ ਜਾਂਦੀਆਂ ਪਕਾਈ ਓਏ ਅੰਦਰਲੀ ਗੱਲ ਹੈ ਤੁਹਾਨੂੰ ਮੈਂ ਦੱਸਦਾ ਜੀ ਹਾਂ ਹਾਂ ਮੇਰਾ ਹੋ ਗਿਆ ਰਿਸ਼ਤਾ ਪੱਕਾ ਹਾਂ ਜੀ ਹਾਂ ਕਿੱਥੇ ਬਸ ਆਪਣੇ
ਕਰੂਟਾਂ ਵਾਲੀ ਹਾਂਜੀ ਹਾਂ ਉੱਥੋਂ ਦੀ ਉਹਦਾ ਤੀਵੀਆਂ ਹੀ ਬੋਲੀਆਂ ਸੋਹਣੀਆਂ ਨੇ ਠੀਕ ਹੈ ਨਾ ਬੇ ਭੈਣ ਦੇ ਖਸਮਾਂ ਦੀ ਮੰਨੀਆਂ ਪਰਮੰਨੀਆਂ ਰੰਨਾ ਨੇ ਕਰੂਟਾਂ ਵਾਲੇ ਦੀਆਂ ਦੇਖ ਲੈ ਕੀ ਬੋਲਦਾ ਕੁੜੀ ਸਾਹਮਣੇ ਮੈਂ ਊ ਕਹਿਣਾ ਜੀ ਹੋਸਨ ਵਾਲਾ ਹੈ ਸਿਫਤ ਕਰੀਏ ਭਾਈ ਖੰਜਰ ਦਾ ਮੇਰੇ ਵਾਸਤੇ ਵੀ ਉੱਥੇ ਕੁਛ ਅੱਛਾ ਕਦੋਂ ਆ ਫਿਰ ਵਿਆਹ ਵਿਆਹ ਜੀ ਆਪਣਾ ਕਾਟੋ ਅੱਜ ਕੈ ਤਰੀਕਾ ਪੁੱਤ ਇੱਕ ਕੱਪੜਾ ਮੋਰਨੀ ਕਿਹੜੀਆਂ ਗੱਲਾਂ ਕਰਦੀ ਬਜਾ ਬਜੋ ਬਜੋ ਗੈਂਡਾ ਪੱਕ ਠੱਕ ਹੋ ਰਹੀ ਹੈ ਬਸ ਆਪਾਂ ਨੇ ਪਰਸੋਂ ਨੂੰ ਜਾਣਾ ਹੈਗਾ ਮੈਂ ਫੋਟੋ ਦੇਖੀ ਤੀ ਫੋਟੋ ਤੇ ਪੱਕ ਚੱਕ ਕਰਤੀ ਹਾਂਜੀ ਹਾਂ ਸਾਗਣ ਸੁਗਣ ਨੀ ਪਾ ਕੇ ਨਾ ਸਾਗਣ ਸੁਗਣ ਦਾ ਆਪਾਂ ਨੇ ਕੀ ਕਰਨਾ ਸਾਗਣ ਪਾ ਕੇ ਜੀ ਆਪਾਂ ਕਿਹੜਾ ਇਕੱਠ ਕਰਨਾ ਹੈਗਾ ਕੰਜਰ ਦੇ ਆ ਫੋਟੋਆਂ ਤੇ ਤਾਂ ਉਹੀ ਰੰਗ ਜੇ ਭਰ ਦਿੰਦੇ ਨੇ ਆਪਾਂ ਚੱਲਦੇ ਨਾਲੇ ਟੋਕੇ ਦੇਖ ਕੇ ਆਉਂਦੇ ਕੀ ਦੇਖਦਾ ਟੋਕੇ ਦੇਖ ਕੇ ਪਤਾ ਲੱਗਦਾ ਫੋਟੋਆਂ ਤੇ ਕੁਛ ਨੀ ਪਤਾ ਲੱਗਦਾ ਹਾਂ ਕੁੜਮਾ ਫੋਟੋ ਤੇ ਤਾਂ ਮੈਂ ਹੀ ਬੜੀ ਸੋਹਣੀ ਆਉਂਦੀ ਆ ਉਹ ਪਰ ਹੁਣ ਕਰੀਏ ਕੀ ਭਾਈ ਹੁਣ ਮਾੜਾ ਮੋਟਾ ਪਰ ਘਰੇ ਕੰਮ ਦਿੰਦਾ ਕੁੜੀ ਦਾ ਇਕੱਲੇ ਦਾ ਜੀ ਲੱਗਦਾ ਹੈਗੇ ਅੱਛਾ ਹੋਰ ਕੀ ਕਰਾਂ ਮੈਂ ਹੁਣ ਮੈਂ ਤਾਂ ਭਾਈ ਮਰਦੇ ਨੇ ਅੱਕ ਚੱਬੇਗਾ ਉਸ ਮੇਰੇ ਭਾਈ ਜਵਾਕ ਖੜੇ ਪਏ ਰਹੇ ਕਹਿੰਦੇ ਵੀ ਚਾਚਾ ਹੈ ਨੀ ਫਿਰ ਚਾਚਾ ਜਾਵੇ ਤਾਂ ਜਾਵੇ ਕਿੱਧਰ ਭਾਈ ਚੱਲ ਵਧੀਆ ਕੀਤਾ ਮੁੱਕਦੀ ਗੱਲ ਇਹ ਆਪਾਂ ਨੇ ਕੁੜਮਾ ਤੂੰ ਗਲਤੀ ਕੀਤੀ ਸਿਰਾਂ 'ਚ ਤਾਂ ਤੇਰੇ ਪੈਰ ਨੇ ਉਹ ਭਾਈ ਮੈਂ ਤਾਂ ਬਥੇਰਾ ਕਿਹਾ ਤੀਗਾ ਵੀ ਬਈ ਹੁਣ ਮੇਰੀ ਉਮਰ ਹੈ ਪਰ ਜਵਾਕ ਨਹੀਂ ਮੰਨੇ ਹੈਗੇ ਸਰਦਾਰ ਜੀ ਓਏ ਉਹੀ ਮਾਰੀ ਜਾਂਦੀਆਂ ਨੇ ਯਾਰ ਮੁੰਡਾ ਖੁੰਡਾ ਲੱਗਦਾ ਤੂੰ ਜਮਾ ਮੈਨੂੰ ਅੰਦਰ ਦੀਆਂ ਗੱਲਾਂ ਦਾ ਨਹੀਂ ਪਤਾ ਜੇ ਖਰਾਕ ਮਿਲਦੀ ਹੈ ਬੰਦਾ ਕਿੱਥੇ ਬੜਾ ਹੁੰਦਾ ਹੈ ਬਸ ਮਰੀ ਜਾਂਦੀ ਹੈ ਖਰਾਕ ਦੀ ਗੱਲ ਕਰਦਾ ਵੇ ਉਹ ਖਰਾਕ ਆਹੀ ਰੋਟੀ ਪਾਣੀ ਤੂੰ ਕਰਾ ਕੇ ਦੇਖੀ ਦੂਜਾ ਵਿਆਹ ਚੁੱਪ ਕਰ ਜਾ ਭੈਣ ਗੜਾ ਵੀ ਦੀ ਤੂੰ ਭੱਜਦਾ ਸੀ ਵਿਆਹ ਤਾਂ ਮੈਂ ਉਹਦੀ ਕਰਾ ਲੂੰ ਓਏ ਹੁਣ ਤੁਸੀਂ ਮੇਰੀ ਤਾਂ ਤਾਲੀ ਤੋਂ ਲਿਆਉ ਇੱਕ ਦੀ ਤੂੰ ਜਾਣਦਾ ਨਹੀਂ ਸਾਨੂੰ ਗੋਲੀਆਂ ਨਾਲ ਮਾਰਦਾ ਨੇ ਤੇਰੇ ਬੱਚੇ ਨੂੰ ਬਸ ਕਰ ਜਾ ਚਲੋ ਤੁਸੀਂ ਨਾ ਖੁਸ਼ੀਆਂ ਦੇ ਦਿਨ ਨੇ ਤੂੰ ਕਈਆਂ ਗੱਲਾਂ ਕਰੀ ਜਾਂਦੀ ਹੈ ਤੁਸੀਂ ਨਾ ਵਾਅਦਾ ਵਧਾਓ ਸਰਦਾਰ ਜੀ ਉਹੀ ਨਾ ਤੁਸੀਂ ਬਲੱਡ ਪ੍ਰੈਸ਼ਰ ਜਿਹਾ ਵਧਾਇਆ ਕਰੋ ਕੱਠ ਵੱਠ ਕਿੰਨਾ ਕੁ ਰੱਖਿਆ ਫਿਰ ਸਰਦਾਰ ਜੀ ਕੱਠ ਵੱਠ ਆਪਾਂ ਨੇ ਕੁਛ ਨਹੀਂ ਕਰਨਾ ਮੂਰੀ ਢੋਲ ਵਜਾਉਣਾ ਬਸ ਦੋ ਚਾਰ ਤੁਸੀਂ ਹੋ ਦੋ ਆਮਲੀ ਨੇ ਤੇ ਬਾਕੀ ਅਸੀਂ ਤੇ ਬਾਕੀ ਆਪਣੇ ਭਾਈ ਜਵਾਕ ਹੋ ਸਾਰੇ ਮਸਾਂ 10-12 ਬੰਦੇ ਹੋਵਾਂਗੇ ਉਹ ਇੱਕ ਅੱਧਾ ਢੋਲ ਵਾਲਾ ਤੇ ਛੁਣਛਣੇ ਵਾਲਾ ਤਾਂ ਲੈ ਹੀ ਚੱਲਾਂਗੇ ਉਹ ਭਾਈ ਜਵਾਕ ਵੀ ਖੜੇ ਪਏ ਰਹੇ ਉਹ ਮਹਾਂ ਭਾਈ ਹੁਣ ਕੀ ਕਰਦਾ ਮੁੰਡੇ ਖੁੰਡੇ ਦਾ ਵਿਆਹ ਫਿਰ ਤਾਂ ਕਰ ਦਈਏ ਅੱਛਾ ਹਾਂ ਜਵਾਕ ਖੜੇ ਪਏ ਰਹੇ ਮਹਾਂ ਚੱਲ ਕੋਈ ਨਾ ਫਿਰ ਉਹਨੂੰ ਤਾਂ ਜਵਾਬ ਦਿੱਤਾ ਮੈਂ ਚੱਲ ਮੌਕੇ ਜੇ ਭਾਈ ਬੜਾ ਜ਼ਿਆਦਾ ਰਿਹਾੜ ਕਰੀ ਗਏ ਫਿਰ ਆਪਾਂ ਮੌਕੇ ਦੀ ਮੌਕੇ ਕਰ ਲਾਂਗੇ ਚੱਲ ਦੇਖ ਲਾਂਗੇ ਹਾਂ ਮੌਕੇ ਦਾ ਤਾਂ ਵਰਤ ਲਾਂਗੇ ਚੁੱਪ ਕਰੋ ਛੁਣਛਣੇ ਦੀਆਂ ਗੱਲਾਂ ਕਰੀ ਜਾਂਦੇ ਹੋ ਚਾਹ ਪਿਆ ਦੇ ਉਹ ਉੱਥੇ ਜਾ ਕੇ ਬਹਿ ਗਈ ਜਾਂ ਬੁਲਾ ਲਿਆ ਨੂੰ ਜਾਂ ਬੁਲਾ ਕੇ ਲਿਆ ਕੋਈ ਨਾ ਕੋਈ ਉਹ ਨਹੀਂ ਆਖੀ ਲੱਗਦੀ ਹੱਥਾਂ 'ਚੋਂ ਕੱਢ ਲਈ ਚਲੋ ਕੋਈ ਨਾ ਕੋਈ ਨਾ ਕੋਈ ਨਾ ਹਾਂ ਮਾਰੀ ਜਾਂਦੀ ਆ ਪਕਾਈ ਜਾਂ ਵਗ ਜਾ ਵਗ ਜਾ ਕੋਈ ਤਾਂ ਜਾਂ ਪੁੱਤ ਤੂੰ ਵੀ ਜਾਇਆ ਮਾੜਾ ਜਾ ਕਰ ਹਾਂ ਜਾਇਆ ਉੱਧਰ ਕਰ ਇਹ ਤਾਂ ਸਰਦਾਰ ਜੀ ਬੁੜੀਆਂ ਦੀ ਜ਼ਬਾਨੀ ਲੁੱਤਰੋਂ ਇਹ ਕਾਹਨੂੰ ਚੁੱਪ ਕਰਦੀਆਂ ਨੇ ਇਹਨਾਂ ਨੂੰ ਕੀ ਪਤਾ ਹੈਗਾ ਕਹੀ ਕੀ ਆ ਉਹ ਸਰਦਾਰ ਜੀ ਸੋਹਣੀਏ ਬਹੁਤ ਹੈ ਧਰਮ ਤੋਂ ਲਾ ਕੇ ਮੇਰੇ ਤਾਂ ਅੱਖਾਂ ਟੱਡੀਆਂ ਟਡਾਈਆਂ ਰਹਿ ਗਈਆਂ ਚਿੱਟੀ ਚਿੱਟੀ ਜਿਵੇਂ ਪੂਰਨਮਾਸੀ ਨੂੰ ਚਾਨਣੀ ਚਮਕਦਾ ਹੁੰਦਾ ਅੱਛਾ ਧਰਮ ਤੋਂ ਲਾ ਕੇ ਮੈਂ ਤਾਂ ਫੋਟੋ ਦੇਖੀ ਮੈਨੂੰ ਤਾਂ ਭਾਈ ਅੱਧੀ ਦਾ ਨਸ਼ਾ ਹੋ ਗਿਆ ਸੌਂ ਲੱਗੇ ਕਾਹਨੂੰ ਛਿੜੇ ਛੇੜਨਾ ਅੱਛਾ ਅੱਛਾ ਮੇਰੇ ਤਾਂ ਸਰੀਰ 'ਚੋਂ ਲੂਰੀਆਂ ਉੱਠਣ ਭੈਣ ਚੋਂ ਮੇਰੇ ਤਾਂ ਕਰਾਇਆ ਹੈਗਾ ਅੰਦਰ ਵੀ ਫੋਟੋ ਨੂੰ ਜੱਫਾ ਮਾਰ ਪਰਸੋਂ ਨੂੰ ਆ ਬਿਆ ਹੈ ਪਰਸੋਂ ਨੂੰ ਚੱਲਣਾ ਅਸੀਂ ਫਿਰ ਕੱਲ ਨੂੰ ਹੀ ਆ ਜਾਾਂਗੇ ਤੁਹਾਡੇ ਪਾ ਹਾਂ ਕੱਲ ਨੂੰ ਆ ਬੜਾ ਕਬੇੜਾ ਨਾ ਕਰਿਓ ਤੁਸੀਂ ਨਹੀਂ ਨਹੀਂ ਪਹਿਲੀ ਆ ਜਾਾਂਗੇ ਹਾਂਜੀ ਹਾਂ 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 ਠੀਕ ਹੈ ਠੀਕ ਉਹ ਲੈ ਆਓ ਚਾਹ ਕਿੱਧਰ ਮਰ ਕੇ ਤੇਰਾ ਸਾਰਾ ਟੱਬਰੀ ਉੱਧਰ ਵਗ ਗਿਆ ਬਾਬਾ ਹੈਂ ਤੇਰੇ ਵਾਲੀ ਬਾਲੀ ਬੋਲਦੀ ਆ ਨਾ ਇਹ ਤਾਂ ਆਪ ਮੇਰੇ ਸਾਲੇ ਦੀ ਇਹ ਭੱਜ ਜੇ ਭੈਣ ਚੋ ਦੀ ਜਮਾ ਨਹੀਂ ਭੱਜਦੀ ਕਿੰਨੇ ਵਾਰੀ ਕੁੱਟੀ ਹੈ ਤੈਨੂੰ ਵੀ ਫਿਰ ਕਰੂਟ ਕਰ ਦੇ ਮੈਂ ਸਾਡੂ ਬਣਾ ਲੂੰ ਕਰੂਟਾਂ ਦੀਆਂ ਰੰਨਾਂ ਤਾਂ ਮੰਨੀਆਂ ਪਰ ਮੰਨੀਆਂ ਨੇ ਐਡੇ ਐਡੇ ਕੱਦ ਉਹਨਾਂ ਦੇ ਪਿੱਠੇ ਐਡੇ ਐਡੇ ਚੰਗਾਠੇ ਬਾਲੇ ਤਕੜੇ ਗਾਠੇ ਨਹੀਂ ਸਹੀ ਗੱਲ ਹੈ ਚਾਹ ਪੀ ਲਓ ਚਾਹ ਸਤਿ ਸ਼੍ਰੀ ਅਕਾਲ ਫੁੱਫੜ ਜੀ ਸਤਿ ਸ਼੍ਰੀ ਅਕਾਲ ਭਾਈ ਸਤਿ ਸ਼੍ਰੀ ਅਕਾਲ ਚੱਕੋ ਚਾਹ ਚੱਕੋ ਕਰ ਹਾਲੇ ਬੀਬੀ ਚਾਹ ਬਾੜੀ ਤਾਂ ਨਹੀਂ ਪਾ ਕੇ ਲੈਂਦੀ ਪੁੱਤ ਥੋੜੀ ਥੋੜੀ ਹਾਂ ਦੁੱਧ 'ਚ ਪੱਤੀ ਪਾਈ ਹੈ ਮੈਂ ਸਰਦਾਰ ਜੀ ਆਪਣੀ ਗੁੱਡੀ ਦਾ ਬੁਲਾਓ ਸਵੀਟੀ ਨੂੰ ਜੀ ਕਿੱਥੇ ਉਹ ਤੇ ਆ ਕੌਣ ਆ ਆ ਸਵੀਟੀ ਤਾਂ ਹੈਗੀ ਆ ਪਛਾਣੀ ਨਹੀਂ ਫੁੱਪਰ ਜੀ ਮੈਨੂੰ ਤੁਸੀਂ ਇਹ ਕਿਉਂ ਮਖੌਲ ਕਰਦੇ ਹੋ ਸਾਲਾ ਤੁਸੀਂ ਹੱਸੋ ਨਾ ਮੈਨੂੰ ਸਵੀਟੀ ਹੈ ਜੀ ਇਹ ਸਵੀਟੀ ਹੈ ਗੱਲ ਸੁਣ ਕੁੜਮਾ ਜਦੋਂ ਕੋਈ ਭੁੱਖੇ ਘਰੇ ਆਉਂਦੀ ਹੈ ਰੱਜੇ ਘਰੇ ਉਦੋਂ ਖਾ ਖਾ ਹੀ ਹੋ ਜਾਂਦੀ ਹੈ ਭੜੋਲੇ ਵਰਗੀ ਓਏ ਉਹੀ ਹੈ ਭਾਈ ਸਵੀਟੀ ਹੈ ਓਏ ਗੱਲ ਐ ਹੋਈ ਇਹ ਕਰੀ ਜਾਂਦੀ ਦੁੱਧ ਗਰਮ ਖੀਰ ਬਣਾਉਣੀ ਸੀ ਅੱਛਾ ਅੱਛਾ ਤਿਲਕ ਕੇ ਪਤੀਲੇ 'ਚ ਜਾ ਡਿੱਗੀ ਤੱਤਾ ਦੁੱਧ ਮੂੰਹ 'ਤੇ ਪੈ ਗਿਆ ਮੂੰਹ ਉਹਦਾ ਸਾਰਾ ਖਰਾਬ ਹੋ ਗਿਆ ਸੀ
ਸੰਗਰੂਰ ਦਾਖਲ ਕੀਤਾ, ਫਿਰ ਡਾਕਟਰ ਨੇ ਮੂੰਹ ਤੇ ਉਹ ਕੀਤਾ, ਰਾਵਣ ਦਾ ਕੀ ਹੁੰਦਾ ਮੁੰਡਿਆ, ਉਹ ਪਲਾਸਟਿਕ ਸਰਜਰੀ, ਹਾਂ ਉਹ ਕੀਤੀ, 2 ਲੱਖ ਰੁਪਇਆ ਲੱਗ ਗਿਆ। ਡਾਕਟਰ ਨੂੰ ਕਿਹਾ ਸੀ ਮੈਂ ਕਿਹਾ ਇਹੋ ਜਿਹਾ ਮੂੰਹ ਹੀ ਰੱਖੀ ਜਿਹੋ ਜਿਹਾ ਪਹਿਲਾਂ। ਅੱਛਾ ਅੱਛਾ, ਭੈਣ ਗੜਾਵੇ ਦੇ ਨੇ ਸਕੰਜਾ ਗਲਤ ਜੜਤਾ, ਮੂੰਹ ਦਾ ਫਰਕ ਪੈ ਗਿਆ ਥੋੜਾ ਜਿਹਾ। ਤੂੰ ਪੁੱਛ ਵੀ ਹੋਇਆ ਕੀ ਨਹੀਂ, ਉਹਨੇ ਜਲੂਸ ਕੱਢ ਰੱਖਿਆ ਭਾਈ, ਉਹ ਤਾਂ ਮੈਂ ਲੜ ਪਈ ਭਾਈ, ਮੈਥੋਂ ਹੋ ਗਿਆ ਇੰਜਣ ਉਹਦਾ। ਗੱਲਬਾਤ ਕਰੀ, ਫੋਨ ਤੇ ਵੀ ਗਾਣਾ ਕੱਢੀ, ਪੁੱਠਾ ਬੋਲੀ, ਕਹਿੰਦੀ ਮੈਂ ਤਾਂ ਉਰੇ ਆਉਂਦੀ ਆਉਂਦੀ ਨੀ, ਜੇ ਮਰਜ਼ੀ ਕਰ। ਫਿਰ ਭਾਈ ਉਹ ਹਿੰਡ ਤੇ ਰਹੀ, ਹਿੰਡ ਤੇ ਫਿਰ ਮੈਂ ਰਿਹਾ, ਮਹਾਂ ਤੂੰ ਆਉਂਦੀ ਨੀ ਤੇ ਆਉਂਦਾ ਮੈਂ ਵੀ ਨੀ। ਫਿਰ ਹੁਣ ਕੀ ਹੋਇਆ ਫਿਰ ਅੱਗੇ? ਨਵਾਂ ਵਿਆਹ ਕਰਾ ਰਿਹਾ ਮੈਂ, ਕੀ ਕਰਾਂ ਫਿਰ ਹੁਣ, ਅਕਾਟ ਹੋਰ ਨੀ ਹਟੀਆਂ ਹੈਗੀਆਂ। ਅੱਛਾ, ਪਰ ਮੈਂ ਨਾਲ ਹੀ ਚੱਲ ਵੜਦੀ ਉੱਪਰ ਜੀ। ਹਾਂ ਪੁੱਤ, ਤੈਨੂੰ ਨਾਲ ਹੀ ਲੈ ਕੇ ਜਾਵਾਂ, ਸਾਂਭ ਲੂੰਗੀ ਮੈਂ ਨਾਲੇ। ਹਾਂ ਹਾਂ, ਕੰਮ ਧੰਦਾ ਕਰ ਲਿਓ ਉੱਥੇ। ਲੈ ਜਾ ਇੱਥੇ ਤਾਂ ਨਹੀਂ ਡੱਕਾ ਤੋੜਦੀ ਖਬਰਾਂ, ਉੱਥੇ ਕਰ ਲੈ, ਇੱਥੇ ਤਾਂ ਇਹ ਜੀ ਹੁਰੀ ਖਾ ਖਾ ਕੇ। ਵਧੀਆ ਤੇ ਮੈਨੂੰ ਲੈ ਜਾ, ਇਹਨਾਂ ਬੋਲਦੀ ਹੈ ਨਾ, ਬੋਲਦੀ ਨਾ ਹੁੰਦੀ ਨਹੀਂ, ਦੇਖ ਲਾ। ਚੱਲ ਕੋਈ ਨਾ ਪੁੱਤ, ਤੂੰ ਨਾ ਮੂਹਰੇ ਬੋਲਿਆ ਕਰ। ਮੁਸ਼ਕ ਇੰਨੀ ਮਾਰਦੀ ਹੈ ਕੋਲੇ ਬੈਠੀ 24 ਘੰਟੇ, ਤੂੰ ਮੇਰੀ ਮੁਸ਼ਕ ਕਿਉਂ ਦੇਖ ਲਈ ਨਹੀਂ? ਉਹ ਇਹਦਾ ਭਾਈ ਸੌਂਕੀ ਹੈ ਭਾਈ। ਕੀ ਕਹਿਣਾ ਬੇ? ਉਹ ਸਾਡੀ ਗੱਲ ਹੈ ਜੀ। ਇੰਨਾ ਚੀਕਦੀ ਹੈ, ਇੰਨਾ ਚੀਕਦੀ ਹੈ। ਓਏ ਨਾਲੇ ਤੁਸੀਂ ਕੁੜੀ ਨੂੰ ਕਿੰਨਾ ਟਾਈਮ ਹੋ ਗਿਆ ਲੈ ਕੀ ਨਹੀਂ ਗਏ, ਇਹਨੂੰ ਲੈ ਜਾਓ ਨਾਲੇ ਅੱਜ। ਅੱਜ ਲੈ ਚੱਲ, ਕੰਮ ਧੰਦਾ ਕਰਾ ਦੂ ਥੋੜੇ, ਥੋੜਾ ਤੈਨੂੰ ਪਤਾ ਕੰਮ ਧੰਦੇ ਹਜ਼ਰ ਜਿਵੇਂ ਹੋ ਜਾਂਦੇ ਨੇ, ਫਿਰ ਕਿੱਥੇ ਟਾਈਮ ਲੱਗਦਾ, ਹੁਣ ਕੀ ਕਰੀਏ। ਚੱਲ ਅੱਜ ਅਸੀਂ ਲੈ ਜਾਂਗੇ, ਕੋਈ ਚੱਕਰ ਨਹੀਂ। ਤੇ ਤੁਹਾਡਾ ਨਾਲ ਗੱਲਬਾਤ ਹੋ ਗਈ ਸਾਰੀ, ਤੁਸੀਂ ਵੀ ਕਬੀਲਾ ਨਾ ਕਰਿਓ ਜੀ। ਨਾ ਅਸੀਂ ਕੱਲ ਨੂੰ ਪਹੁੰਚ ਜਾਂਗੇ 2-3 ਵਜੇ ਨੂੰ, ਅਸੀਂ ਆਪੇ ਪਹੁੰਚ। ਹਾਂ, ਕਿਤੇ ਉਰੇ ਆਥਣ ਕਰ ਦੂੰ, ਦਿਨ ਛਪਿਆ ਆਪਣੋ, ਫਿਰ ਨਾ ਕੋਈ ਉਹ ਵੇਲਾ ਨਾ ਕੋਈ ਉਹ ਵੇਲਾ। ਫਿਰ ਮੈਂ ਵੀ ਉਹਦੇ ਬੈਗ ਪੈਕ ਕਰਾਂ, ਚੱਲੀਏ ਆਪਾਂ ਫਿਰ ਘਟਵਾ ਜਾਂ ਅੰਦਰ। ਹਾਂ ਹਾਂ ਪੁੱਤ, ਚੱਲ ਕੱਪੜੇ ਜਿਹੜਾ ਤਿਆਰ ਕਰੋ, ਵਿਆਹ ਵਾਲੇ ਕੱਪੜੇ ਭਾਈ ਸਾਰੀ ਚੱਕ ਲਓ, ਪਾ ਲਓ ਵਿੱਚ, ਠੀਕ ਹੈ। ਨਮੇੜ ਕਰਾਂ ਮੇਰਾ ਸ਼ੇਰ ਬਣ ਕੇ, ਚਲੋ ਕਰ, ਚੱਲ ਕੱਟੋ ਨਾਲੇ ਪਾਇਆ ਸ਼ੇਰ। ਜਦੋਂ ਫੁੱਫੜ ਹੋਰੀ ਗੱਲਾਂ ਕਰਨਗੇ, ਮੈਂ ਸਾਰੇ ਸੂਟ ਪੈਕ ਕਰ ਲੂੰਗੀ, ਤੇ ਟੈਨਸ਼ਨ ਨਾ ਲੈ ਬਸ ਜਲਦੀ। ਵਿਆਹ 'ਚ ਕਿਹੜਾ ਪਾਏਂਗੇ ਨੀ? ਵਿਆਹ 'ਚ ਵਿਆਹ ਪਾਉਂਗੇ ਆਵੇ, ਨਵਾਂ ਸੂਟ ਸਮਾਇਆ ਪਿੰਕ। ਸੋਹਣਾਗਾ ਚੱਲ। ਹੋਰ ਕੀ ਤਾਂ, ਇੱਕ ਆਹ ਸਮਾਇਆ, 3-4 ਸਮਾਏ ਨੇ ਹੁਣ। ਅੱਛਾ, ਆ ਫੇਸ ਵਾਸ਼ ਵੀ ਚੱਕ ਕੇ ਪਾ ਲੈਣੀ, ਆਪਾਂ ਨੂੰ ਲੋੜ ਰਹੂਗੀ ਉੱਥੇ ਸਾਰਾ ਸਮਾਨ ਦੀ। ਤੇ ਚੂੜਾ ਚਾੜਾ ਪਾ ਲੈ ਜੀ? ਚੂੜਾ ਚਾੜਾ ਤੇ ਮੈਂ ਪਾਇਆ ਹੋਇਆ, 1 ਮਹੀਨੇ ਬਸ ਪਾ ਲਿਆ ਸੀਗਾ ਵਿੱਚ ਇਹਦੇ। ਚੱਲ ਨਾ ਨਾ, ਬਸ ਸਾਰਾ ਬੈਗ ਪੈਕ ਆ, ਫੜ ਇਧਰੋਂ। ਤੇ ਇੱਕ ਗੱਲ ਹੋਰ ਜੀ। ਹਾਂਜੀ, ਤੇ ਆਪਣੀ ਮਰੂਤੀ ਗੱਡੀ ਲੈ ਆਓ। ਉਹ ਮਰੂਤੀ ਤਾਂ ਅਸੀਂ ਲੈ ਕੇ ਆਵਾਂਗੇ, ਮਰੂਤੀ 'ਤੇ ਆਵਾਂਗੇ ਸਾਰੇ ਅਸੀਂ। ਹਾਂ, ਹੋ ਸਕੇ ਤਾਂ ਇੱਕ ਅੱਧੀ ਗੱਡੀ ਹੋਰ ਲਈਓ, ਕਿ ਕੋਈ ਬੰਦਾ ਰਹਿ ਜਾਂਦਾ ਫਿਰ ਔਖਾ ਹੋ ਜਾਂਦਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇੱਕ ਅੱਧੀ ਗੱਡੀ ਮੈਂ ਹੋਰ ਪੁੱਛ ਲੂੰ। ਹਾਂਜੀ ਹਾਂ, ਤੇ ਆਪਣੀ ਉਹ ਫਿਰ ਬਹੂ ਫਿਰ ਕਿਹੜੀ ਗੱਡੀ 'ਤੇ ਲੈ ਕੇ ਆਉਣੀ ਹੈ? ਆਪਾਂ ਮਰੂਤੀ 'ਚ ਲਿਆਵਾਂਗੇ ਜੀ। ਮਰੂਤੀ 'ਤੇ? ਹਾਂ ਹਾਂ। ਅੱਛਾ ਅੱਛਾ, ਫਿਰ ਤਾਂ ਅਸੀਂ ਤਾਂ ਰੂਬਨ ਲਵਾ ਕੇ ਲਿਆਈਏ। ਉਹ ਛੱਡੋ ਪਰਾਂ, ਕਾਹਦੇ ਵਾਸਤੇ ਹੁਣ ਸੋਹਣਾ ਲੱਗੋ ਰੀਮਿਕਸ, ਹਾਰ ਸ਼ਿੰਗਾਰ ਕਾਹਦੇ ਵਾਸਤੇ, ਕੀ ਕਰਨਾ ਆਪਾਂ? ਕੁੜਮਾ ਖੁਸ਼ੀਆਂ ਦੇ ਦਿਨ ਹੁੰਦੇ ਆ, ਇੰਨਾ ਕੁ ਤਾਂ ਕਰਨਾ ਪੈਂਦਾ। ਚਲੋ ਫਿਰ ਜੇ ਤੁਹਾਨੂੰ ਠੀਕ ਲੱਗੇ ਸਰਦਾਰ ਜੀ, ਉਵੇਂ ਕਰ ਲਿਓ। ਹੋਰ ਐਂ ਤਾਂ ਜਾਂਦੇ ਵਧੀਆ ਨਹੀਂ ਲੱਗਦੇ, ਰੀਬਨ ਤਾਂ ਲੱਗੇ ਜ਼ਰੂਰੀ ਲੱਗਦੇ ਨੇ, ਸੋਹਣੇ ਲੱਗਦੇ ਨੇ। ਹਾਂ ਹਾਂ, ਐਂ ਕਰ ਲਿਓ ਕੋਈ ਨਹੀਂ। ਗੱਲ ਸੁਣ ਮਗਰਾ, ਤੜਕੇ ਜਾ ਕੇ ਸਨੇਹਾ ਤੂੰ ਲਵਾ ਕੇ ਲਈਏ। ਓ ਮੁੰਡਾ ਆਪੀ ਲਵਾ ਲਿਓ, ਤੂੰ ਲਵਾ ਲਈ ਪੁੱਤ। ਮੈਂ ਲਵਾ ਲਾਂ ਬਾਪੂ, ਤੇਰਾ ਨਾਂ ਲੈ ਦੂੰਗਾ। ਹਾਂ ਹਾਂ, ਠੀਕ ਹੈ ਠੀਕ ਹੈ। ਪਰਦੇ ਅਸੀਂ ਬੈਗ ਪੈਕ ਕਰ ਲਿਆ। ਹਾਂ ਹਾਂ, ਲੈ ਸਰਦਾਰ ਜੀ, ਫਿਰ ਸਾਨੂੰ ਦਿਓ ਅੱਗੇ ਤਾਂ ਪਾਈਏ ਚੱਲ। ਉਹ ਬਾਹਰ ਜਾਂਦੇ 2 ਘੰਟੇ ਹੋਰ ਕਰ ਲਓ ਗੱਲਾਂ ਬਾਤਾਂ, ਮਸਾਂ ਤੁਸੀਂ ਆਏ ਹੋ। ਕੋਈ ਨਾ ਕੋਈ ਨਾ, ਗੇੜਾ ਹੁਣ ਤਾਂ ਗੇੜਾ ਮਾਰਦੀ ਰਹਾਂਗੇ, ਤੇ ਮਾੜਾ ਮੋਟਾ ਟਾਈਮ ਸਿਰ ਘਰੇ ਵੜ ਜਾਈਏ, ਤੂੰ ਜਵਾਕ ਵੀ ਮਾੜਾ ਮੋਟਾ ਕੰਮ ਤਾਂ ਨੂੰ ਹੱਥ ਪੱਲਾ ਪਾਲਣਗੇ ਦੇ। ਠੀਕ ਹੈ, ਕਬੇਲੇ ਪਹੁੰਚੇ ਫਿਰ ਕਬੇਲ ਦੀਆਂ ਟੱਕਰਾਂ ਕੀ ਫਾਇਦਾ ਜੀ? ਹੈਂ, ਫਿਰ ਜਾਓ ਫਿਰ ਚੰਗਾ ਟਾਈਮ ਦਾ, ਮੈਂ ਤਾਂ ਹੀ ਕਹਿਣਾ। ਹਾਂ ਹਾਂ ਹੈਂ, ਚਲੋ ਆ ਜਾਓ ਭਾਈ, ਲੈ ਸ਼ੇਰਾ ਮਾਰ ਕਰਾ ਸੈਲਫ। ਸੈਲਫ ਨਹੀਂ ਜਾਂਦੇ ਦੀ ਵੱਜਦੀ, ਕਿਉਂ? ਬੈਟਰੀ ਨਹੀਂ ਹੈਗੀ ਇਹਦੇ, ਧੱਕਾ ਲਾਉਣਾ ਪਊ। ਤੇਰਾ ਭਲਾ ਹੋਏ ਤੇਰਾ। ਚਲੋ ਕੋਈ ਨਾ, ਫਿਰ ਆ ਵੀ ਖਿੱਚਲਾ ਕਰੀ ਲੈਣੇ ਮਾੜੀ ਮੋਟੀ। ਮੈਂ ਤਾਂ ਆਪ ਜਦੋਂ ਗੱਡੀ ਲੈ ਕੇ ਆਇਆ, 4 ਬੰਦੇ ਇਕੱਠੇ ਕਰਕੇ ਧੱਕਾ ਲਵਾਇਆ ਸੀ।
ਅੱਛਾ ਤਾਂ ਹੀ ਫਿਰ ਉੱਥੇ ਬਾਹਰ ਕੇ ਖੜੀ ਵੀ ਸਟਾਰਟ ਰਹੀ ਉੱਥੇ ਫਿਰ ਨਹੀਂ ਤਾਂ ਮੈਂ ਬੰਦ ਨਹੀਂ ਕਰੀ ਆ ਬਸ ਬਸ ਗੱਲ ਸੁਣ ਬਿਆ ਅਮਲੀਆ ਆਏ ਕਿਹੜੇ ਖਵਾਰ ਕਬਾਰ ਦਾ ਚੱਕ ਲੈਣਾ ਤੂੰ ਚੱਜ ਦੀ ਲੈ ਕਰ ਜਾ ਕੇ ਮੈਂ ਸੀ ਵਿੱਚ ਬਹਿ ਕੇ ਤਾਂ ਦੇਖ ਸਰਗ ਦਾ ਝੂਟਾ ਦਾ ਸਰਗ ਦਾ ਝੂਟਾ ਸਾਡਾ ਮਾਰੀ ਜਾਨੀ ਆ ਪੁਰਾਣੀ ਜੀ ਪਤਾ ਕਿੰਨੀ ਚੜਾਈ ਹੁੰਦੀ ਸੀ ਦੀ ਇਹ ਤਾਂ ਉਹ ਗੱਲ ਹੋ ਗਈ ਬਸ਼ਰਮਾ ਦੀ ਦੁੱਧ ਕੀ ਦਾਲ ਪੂਜੇ ਖਾ ਲਾਂਗੇ ਬਸ ਤੂੰ ਕਿਉਂ ਕੁੱਤੇ ਪਕਾਈ ਮਾਰ ਜੇ ਧੱਕਾ ਲਾ ਇੱਧਰ ਆ ਕੇ ਆ ਜਾ ਆ ਜਾ ਗੋਡੇ ਦੁਖਦੇ ਆ ਗੋਡੇ ਦੁਖਦੇ ਆ ਉਹ ਮੋੜ ਨੂੰ ਕਿ ਪਿੱਛੇ ਨੂੰ ਲਈਏ ਓਏ ਸਰਦਾਰ ਜੀ ਬੈਕ ਨਹੀਂ ਹੁੰਦੀ ਹੈਗੀ ਅੱਛਾ ਅੱਛਾ ਮੰਗ ਰਹੀ ਉਹ ਦੱਸ ਦੀ ਕਰ ਮੋੜ ਮੜਾਈ ਜੀ ਕਰ ਲੋ ਕੇ ਚਲੋ ਭਾਈ ਚਲੋ ਚਲੋ ਥੋੜਾ ਬੰਦਾ ਤਾਂ ਧੱਕਾ ਲਵਾਈ ਜਾਂਦੇ ਹੋ ਕੀ ਕਰੀਏ ਭਾਈ ਸਿੱਧੀ ਕਰ ਲਾਂਗੇ ਲੈ ਹੁਣ ਅੱਗੇ ਨੂੰ ਕਰ ਲਈਏ ਹਾਂ ਕਰ ਲਓ ਭਾਈ ਆ ਜਾ ਸ਼ੇਰਾ ਇੱਧਰ ਨੂੰ ਆ ਜਾ ਚਲੋ ਭਾਈ ਖੱਲੀ ਚੜ ਗਈ ਔਖਾ ਵਾਹ ਕਰੂਗੀ ਕਰਦੇ ਕਟਾਈ ਕਰਦੇ ਭਾਈ ਕਟਾਈ ਦੇਖੀ ਕਿਤੇ ਪੂਜਾ ਨਾ ਤੋੜਦੀ ਸਾਡਾ ਚਾਰ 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 ਜਾਣ ਦੇ ਥੋੜਾ ਜਿਹਾ ਹੋਰ ਜਾਣ ਦੇ ਭਾਈ ਮਾੜਾ ਜਿਹਾ ਹੋਰ ਜਾਣ ਦੇ ਇਹ ਲੈ ਚਲੋ ਜੀ ਆ ਖੋਲ ਪੁੱਤ ਗੇਟ ਗੇਟ ਖੋਲ ਪੁੱਤ ਸਿੱਧੀ ਐਂ ਕਰ ਲਾਂਗੇ ਆਪਾਂ ਇਹਨੂੰ ਉਹ ਤਾਂ ਵਿੱਚ ਚੜੀਆਂ ਬੈਠੀਆਂ ਤਾਂ ਜਦੋਂ ਜ਼ੋਰ ਲੱਗੀ ਜਾਂਦਾ ਹੈਗਾ ਓਏ ਚਾਲ ਕੁੜੀਆਂ ਨੇ ਹੁਣ ਤਾਂ ਉਹਨਾਂ ਨੇ ਜਾਣੀ ਹੈ ਉਹ ਆ ਜਾ ਮੂਰੇ ਬਜਾ ਤੂੰ ਤਾਂ ਕਈ ਤੇ ਵਿੱਚ ਦੇ ਤੱਕਾ ਜਾ ਲਾਲ ਦੇ ਮੈਂ ਤਾਂ ਬਾਹਰੇ ਚੜ ਜੂ ਬਸ ਹੁੰਦਾ ਢਾਲਾ ਭੱਜੀ ਜਾਊ ਚੰਗਾ ਜੀ ਫਿਰ ਚੰਗਾ ਜੀ ਸਤਿ ਸ੍ਰੀ ਅਕਾਲ ਹਾਂ ਤੇ ਕਵੇੜਾ ਨਾ ਕਰੀਓ ਨਾ ਨਾ ਕਵੇੜਾ ਨਹੀਂ ਕਰ ਚੰਗਾ ਪੁੱਤ ਟਾਈਮ ਸਿਰ ਪਹੁੰਚ ਜੂ ਚੰਗਾ ਜੀ ਸਰਦਾਰਨੀ ਜੀ ਤੇਰਾ ਭਲਾ ਹੋ ਜੇ ਕੀ ਹੋ ਗਿਆ ਹੁਣ ਦੁਬਾਰੇ ਸਰਦਾਰ ਜੀ ਆਇਓ ਮਾੜਾ ਜਿਹਾ ਕਰਿਓ ਖੇਚੜਾ ਬੰਦ ਕਰ ਲਈ ਬਾਪੂ ਉਹਨਾਂ ਨੇ ਆਜੋ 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 ਮਾਰਨਗੇ ਆਪਾਂ ਨੂੰ ਅੱਜ ਚੰਗਾ ਜੀ ਸਤਿ ਸ੍ਰੀ ਅਕਾਲ ਚਲੋ ਆ ਜਾਓ ਭੈਣ ਗੜਾਵੇ ਦੇ ਮੈਂ ਦਮ ਚੜਾਤਾ ਦਮੋ ਦਮ ਕਰਤਾ ਮੈਨੂੰ ਤਾਂ ਬੁੜੀ ਨੂੰ ਭੈਣ ਦੇ ਯਾਰ ਪਤਾ ਨਹੀਂ ਕਿੱਥੋਂ ਲੈ ਆਉਂਦੇ ਨੇ ਪੀਪਾਂ ਦੇ ਬਾਅਦ ਹੋਰ ਦੁੱਖ ਦੇਣ ਨੂੰ ਆ ਜਾਂਦੇ ਆ ਸਾਰਾ ਪਰਿਵਾਰ ਹੀ ਆਈ ਹੈ ਇਹਨਾਂ ਦਾ ਤਾਂ ਉਹ ਚੱਲ ਕੋਈ ਨਾ ਵਿਆਹ ਲੈ ਕੇ ਆਏ ਨੇ ਖੁਸ਼ੀ ਦਾ ਦਿਨ ਹੈ ਡਾਲਾ ਮੁੰਡਾ ਕਹਿੰਦਾ ਗੇਟ ਕਿਤੇ ਹੋਣਾ ਭੈਣ ਗੜਾਵੇ ਦੀ ਪੁਲਿਸ ਵਾਲੀ ਆ ਗਈ ਪਿੱਛੇ ਹਾਂ ਡਾਲਾ ਲਾ ਲਾ ਪੁੱਤ ਸਿਆਣੇ ਬੰਦੇ ਕੋ ਬਹਿ ਕੇ ਚਾਰ ਗੱਲਾਂ ਕਰਦੇ ਛੋਟੀ ਤਾਂ ਜਵਾਕਾਂ ਵਾਲੀ ਮਾਤਾ ਤੇਰੀਆਂ ਤਾਂ ਪਾਪਾ ਗੱਲਾਂ ਲੋਟ ਹੀ ਨਹੀਂ ਆਉਂਦੀਆਂ ਹੈਗੀਆਂ ਉਹ ਨਹੀਂ ਪੁੱਤ ਛੋਟੀ ਜਵਾਕਾਂ ਵਾਲੀ ਮਾਤਾ ਸੋਨੂੰ ਕੀ ਪਤਾ ਇਹਨਾਂ ਗੱਲਾਂ ਦਾ ਇਹ ਛੋਟੀ ਮੋਟੀ ਗੱਲ ਨਹੀਂ ਹੁੰਦੀ ਕਿਉਂ ਨਹੀਂ ਕੁਛ ਨੀ ਖਾਣਾ ਤਿਆਰੀ ਆ ਹੁਣ ਹਾਂ ਹਾਂ ਨਿੱਕੀ ਤਿਆਰੀ ਫੁੱਲ ਹੈ ਭਾਈ ਬਸ ਠੀਕ ਹੈ ਤੇ ਮੈਂ ਤਾਂ ਹੁਣ ਜਾਣਾ ਹੈ ਘਰੂਟਾਂ ਵਾਲੀ
ਲੇਟ ਹੁੰਨੇ ਆ ਫਿਰ ਉਹ ਬੱਸ ਲੰਘ ਜੂ ਚਾਰ ਵਾਲੀ ਚੱਲ ਕੁੜੇ ਜਾਣਾ ਹਾਂ ਮਹਾਂ ਚੱਲ ਜਾਂਦਾ ਜਾਂਦਾ ਸਨੇਹਾ ਲਾ ਜਾ ਨਾ ਠੀਕ ਹੈ ਕਿੰਨਾ ਵਧੀਆ ਕਰਿਆ ਕੋਈ ਨਾ ਹਾਂ ਚੱਲ ਠੀਕ ਆ ਬਾਈ ਚੰਗਾ ਕੁੜੇ ਆ ਜੀ ਟਾਈਮ ਨਾਲ ਹੈ ਕੋਈ ਨਾ ਬਾਈ ਨੇਕੀ ਮੇਰੇ ਕੋਲ ਤਾਂ ਬੇਸੋਚ ਰਹੀ ਤੂੰ ਹਾਂ ਬਸ ਟਾਈਮ ਨਾਲ ਹੀ ਆ ਜਾ ਹਾਂ ਹਾਂ ਸਨੇਹੇ ਹੀ ਆਵਾਂਗੇ ਬਾਈ ਚੰਗਾ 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 ਆ ਗਏ ਤੁਸੀਂ ਮੈਂ ਰਾਜੀ ਆ ਰਾਜੀ ਚੰਗਾ ਬਹਿ ਜਾ ਲੈ ਬਹਿ ਗਿਆ ਦੱਸ ਕੀ ਬਣੇ ਵਿਆਹ ਦਾ ਵਿਆਹ ਦਾ ਕੀ ਬਣਨਾ ਬਸ ਹੋ ਜੂ ਵਿਆਹ ਕਰ ਲੂੰ ਅੱਛਾ ਕੱਲ ਨੂੰ ਆ ਜਾ ਕੇ ਵਿਆਹ ਲਿਆਵਾਂਗੇ ਚਾਚੀ ਨੂੰ ਤੇ ਕੜਾਹੀ ਕੜੂਹੀ ਚੜਾ ਲਈ ਮੇਰੇ ਸਾਲ ਦੀ ਕੜਾਹੀ ਨੂੰ ਨੌਜਵਾਨ ਦਾ ਵਿਆਹ ਗਾ ਬੁੜੇ ਬੰਦੇ ਦਾ ਵਿਆਹ ਗਾ ਹੈ ਤਾਂ ਉਹ ਵੀ ਬੰਦੇ ਹੀ ਬੁੜੇ ਦਾ ਵਿਆਹ ਗਾ ਉਹ ਦੂਜਾ ਵਿਆਹ ਗਾ ਕੜਾਹੀ ਚੜਾਉਂਦੇ ਚੰਗੇ ਲੱਗਦੇ ਆ ਗੱਲਾਂ ਦੇ ਕਰਦੀ ਹੁਣ ਤੁਸੀਂ ਕਿੱਥੋਂ ਆਏ ਹੋ ਉਹ ਮੈਂ ਤਾਂ ਕੋਟ ਦੁਨੇ ਗਿਆ ਸੀਗਾ ਚਾਚੇ ਨਾਲ ਤੇ ਮੈਨੂੰ ਲੈ ਜਾਂਦੇ ਨਾਲੇ ਮੈਂ ਸਵੀਟੀ ਨੂੰ ਮਿਲਿਆ ਆਉਂਦੀ ਤੈ ਦੱਸ ਉੱਥੇ ਕੀ ਕਰਨਾ ਗਾ ਲੈ ਘਰ ਕੌਣ ਸੰਭੂਗਾ ਨਾ ਤੇ ਮੈਂ ਮਾਸੜ ਜੀ ਨੂੰ ਮਿਲਿਆ ਆਉਂਦੀ ਨਾਲੇ ਮੈਂ ਮਾਸੀ ਨੂੰ ਮਿਲਿਆ ਆਉਂਦੀ ਬੁਲਾਈ ਕਰਦੇ ਹੋ ਤੇ ਮੇਰਾ ਤੂੰ ਮਾਸੜ ਦਾ ਵਾਲਾ ਨਹੀਂ ਤੇ ਉਹ ਜਾ ਕਰਦੀ ਮੇਰੇ ਪਿਓਾਂ ਵਰਗਾ ਗਾ ਐ ਨਹੀਂ ਬੋਲੀ ਦਾ ਹੁੰਦਾ ਨਾਲੇ ਹੋਰ ਬਚ ਕੇ ਰਹਿ ਕਰ ਤੂੰ ਹਾਂ ਜਾਣਦੀ ਨਹੀਂ ਤੂੰ ਉਹਨੂੰ ਕੀ ਨਹੀਂ ਜਾਣਦੀ ਮੈਂ ਉਹਨੂੰ ਉਹ ਬਹਿ ਜਾ ਟਕੀ ਰਹਿ ਬਸ ਚੰਗੇ ਭਲੇ ਬੰਦੇ ਤੇ ਨਾ ਦੋਸਣ ਲਾਇਆ ਕਰੋ ਮਰਨੇ ਹੋ ਤਾਂ ਹੀ ਤਾਂ ਤੁਹਾਡੇ ਖਾਂ ਮੇਰੇ ਮੂੰਹ ਚੋਂ ਕੁਛ ਹੋਰ ਨਿਕਲਿਆ ਸੀ ਚੰਗਾ ਮੈਂ ਕੱਢ ਲੈ ਕੱਢ ਲੈ ਨਹੀਂ ਕੁਛ ਪਾ ਦੇਣਾ ਹਾਂ ਤੇ ਜਾਓਗੇ ਕਾਹਤੇ ਹੁਣ ਜਾਣਾ ਕਾਹਤੇ ਹੈਗਾ ਜੀਪੜੇ ਤੇ ਜਾਵਾਂਗੇ ਬੂ ਜੀਪੜਾ ਹਾਂ ਬਸ ਵੀ ਉਹਦਾ ਗੇਰ ਨਹੀਂ ਪੈਂਦਾ ਗੂਰ ਨਹੀਂ ਪੈਂਦਾ ਗੇਰ ਗੂਰ ਕੋਈ ਨਹੀਂ ਕੱਲ ਕੋਟ ਦਿੰਦੇ ਵੀ ਜੀਪੜੇ ਤੇ ਗਏ ਸੀ ਮੈਨੂੰ ਪਤਾ ਗਾ ਉਹਦਾ ਗੇਰ ਨਹੀਂ ਪੈਂਦਾ ਤੀਜਾ ਬਹਿ ਕੇ ਤਾਂ ਦੇਖੀ ਵਿੱਚ ਬਸ ਮੈਂ ਨਹੀਂ ਜਾਂਦੀ ਗੀ ਉੱਥੇ ਭਾਵੇਂ ਆ ਕੇ ਕੋਈ ਦਰਖਤ ਵਿੱਚ ਵੱਜੇ ਉਹਦਾ ਸੀਸਾ ਨਹੀਂ ਸੂਸਾ ਨਹੀਂ ਗਾ ਸੀਸਾ ਤਾਂ ਕੁੜੀ ਚ ਉਹਦੀ ਹਵਾ ਖਾਤਰ ਲਾਇਆ ਉਹ ਹਵਾ ਸਿੱਧੀ ਵੱਜਦੀ ਹੈ ਮੈਨੂੰ ਪਤਾ ਗਾ ਉਹ ਧੱਕਾ ਲਾ ਕੇ ਤੁਸੀਂ ਲਿਆਏ ਸੀਗੇ ਮੈਨੂੰ ਆਹੋ ਧੱਕਾ ਲਾ ਕੇ ਲਿਆਏ ਸੀ ਨਾਲੇ ਹੋਰ ਇਧਰੋਂ ਤਾਂ ਮੈਂ ਬਸਤੀ ਵਗ ਜਾਂਦੀ ਨਹੀਂ ਟੈਂਪੂ ਕਰਾ ਲਓ ਉਹ ਕੁੜੀ ਚੋਦੀ ਟੈਂਪੂਆਂ ਦਾ ਕੋਈ ਭਰੋਸਾ ਨਹੀਂ ਹੁੰਦਾ ਕਿਹੜੇ ਵੇਲੇ ਖੜ ਜਾਣ ਜੀਪੜਾ ਪੁਰਾਣੇ ਸਮਿਆਂ ਦੀ ਚੀਜ਼ ਆ ਇਹ ਨਹੀਂ ਖੜਦਾ ਕੋਈ ਨਹੀਂ ਮੇਰੇ ਪਿਓ ਹੋਰਾਂ ਨੇ ਟੈਂਪੂ ਪਾਇਆ ਹੋਇਆ ਸੀ ਉਦੋਂ ਅੱਛਾ ਹਾਂ ਉਦੋਂ ਤਾਂ ਸਾਰੀ ਬਰਾਤ ਟੈਂਪੂਆਂ 'ਤੇ ਜਾਂਦੀ ਹੁੰਦੀ ਸੀ ਮੈਂ ਬਥੇਰੇ ਟੈਂਪੂ ਚਲਾ ਕੇ ਦੇਖੇ ਨੇ ਮੇਰਾ ਸਾਲਾ ਕੋਈ ਨਹੀਂ ਤੁਰ ਜਾਂਦਾ ਤੂੰ ਟੈਂਪੂ ਵੀ ਚਲਾਇਆ ਉਹ ਮੈਂ ਤਾਂ ਕੁੜੀ ਚੋਦੀ ਟਰੱਕ ਭੂੰਗ ਜਹਾਜ਼ ਵੀ ਚਲਾਇਆ ਅੱਛਾ ਮੈਂ ਤਾਂ ਹੋਰ ਹੀ ਕੁਛ ਸਮਝ ਗਈ ਸੀਗੀ ਕੀ ਸਮਝ ਗਈ ਸੀ ਮੈਂ ਕਿਹਾ ਤੁਸੀਂ ਟੈਂਪੂ ਵੀ ਚਲਾ ਲੈਂਦੇ ਹੋ ਮੈਨੂੰ ਪਤਾ ਨਹੀਂ ਸੀ ਨਾ ਚਲਾਉਣ ਨੂੰ ਤਾਂ ਕਿੱਡੀ ਕੁ ਗੱਲ ਹੈ ਬੰਦੇ 'ਚ ਜ਼ੋਰ ਆਉਣਾ ਚਾਹੀਦਾ ਵੀ ਇੱਕ ਹੋਰ ਗੱਲ ਦੱਸ ਮੈਨੂੰ ਹੈਂ ਤੈਨੂੰ ਤਾਂ ਪਤਾ ਕੀ ਜਿਹੜੇ ਨਾਲ ਵਿਆਹ ਗਾ ਇਹ ਵਿਆਹੀ ਹੈ ਪਹਿਲਾਂ ਲੈ ਹੋਰ ਹੁਣ ਵਿਆਹੀ ਆ ਹੋਰ ਮੇਰੇ ਸਾਲ ਨੂੰ ਕੁਵਾਰੀ ਮਿਲੂ ਫਿਰ ਤਾਂ ਹੁਣ ਮਾਸੜ ਨੂੰ ਹੁੜਕੀ ਮਿਲੂਗੀ ਫਿਰ ਤਾਂ ਕਾਗਲਾ ਖਾ ਗਿਆ ਤੈਨੂੰ ਕੀ ਪਤਾ ਉਹ ਤਾਂ ਬਸ ਪੁੱਛੀ ਨਾ ਤੂੰ ਰੂੰ ਵਰਗੀ ਹੈ ਤੂੰ ਨਾ ਜਾ ਕੇ ਟਰਾਈਆਂ ਮਾਰੀ ਜਾਈ ਕਿਤੇ
ਤੈਨੂੰ ਇਹੋ ਜਿਹਾ ਲੱਗਦਾ ਮੈਂ ਤਾਂ ਕਦੇ ਤੇਰੇ ਤੇ ਨੀ ਟਰਾਈ ਮਾਰੀ ਮੈਂ ਜਾਣਦੀ ਆ ਤੈਨੂੰ ਤੂੰ ਉੱਥੇ ਨਾ ਕੋਟ ਦੋਨੇ ਨਾਲ ਖਹਿ ਖਹਿ ਨੱਚਦਾ ਸੀ ਮੈਂ ਤਾਂ ਊਈ ਨੀ ਬੋਲੀ ਉਦੋਂ ਨਾ ਤੂੰ ਮੇਰੇ ਤੇ ਦੂਸਣ ਲਾਉਣੀ ਹੈ ਤੇ ਹਾਂ ਦੱਸ ਫਿਰ ਮੇਰੇ ਸਾਲ ਦੀ ਗੱਲਾਂ ਦੇ ਕਰਦੀ ਅੱਛਾ ਤੂੰ ਮੇਰੇ ਤੇ ਨਿਗਾਹ ਰੱਖਦੀ ਹੈ ਹਾਂ ਰੱਖਦੀ ਹੈ ਜਦੋਂ ਤੁਸੀਂ ਨਿਗਾਹ ਰੱਖਦੇ ਹੋ ਅੱਛਾ ਹਾਂ ਤਾਰ ਮੱਚੀ ਪਈ ਆ ਪਲੱਗ ਜਾ ਪਵਾ ਲਿਓ ਮੈਥੋਂ ਨੀ ਪਲੱਗ ਪਲੁੱਗ ਪੈਂਦਾ ਐ ਲਾ ਲਾ ਤਾਰਾਂ ਡੱਕੇ ਡੁੱਕੇ ਪਾ ਕੇ ਪਲੱਗ ਉਹਦਾ ਮੋਟਾ ਵਾਲਾ ਗਾ ਵਿੱਚ ਨੀ ਪੈਂਦਾ ਆਪ ਹੀ ਪਾ ਦੂੰਗਾ ਕੋਈ ਨਾ ਥੁੱਕ ਧੱਕ ਲਾ ਕੇ ਜਾ ਭੱਜਾ ਤੂੰ ਚੰਗਾ ਜੇ ਨਾ ਪਿਆ ਦੱਸ ਦੀ ਮੇਰੇ ਸਾਲ ਦੀ ਸਾਰਾ ਦਿਨ ਟੈਂ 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 ਕਰੀ ਜਾਂਦੀ ਰਹਿੰਦੀ ਹੈ ਪਤਾ ਨਹੀਂ ਮੇਰੇ ਸਾਲ ਦੀ ਕੀ ਖਾਂਦੀ ਹੈ ਊਂ ਤਾਂ ਨਹੀਂ ਮੇਰੇ ਸਾਲ ਦੀ ਮੇਰੀ ਭੁੱਕੀ ਖਾਣ ਦੀ ਚੱਕ ਕਿਹੜੀ ਹਟਦੀ ਨਹੀਂ ਬੋਲਣ ਸਾਰਾ ਦਿਨ ਲੜਦੀ ਰਹਿੰਦੀ ਹਰਾਂਬੜ ਹਰਾਂਬੜ ਨਾ ਹੋਵੇ ਤਾਂ ਮੇਰੇ ਕੱਪੜੇ ਲੈ ਆ ਵੀ ਮੇਰਾ ਹੈਗਾ ਪਾਉਣ ਲੱਗ ਰਹੀ ਕਿਧਰੇ ਸਾਰਾ ਹੀ ਕੁਛ ਤੇਰਾ ਮੈਂ ਤਾਂ ਜਾਣਦੀ ਹੋਈ ਨਹੀਂ ਹੈਗੀ ਨਾ ਜਾ ਫਿਰ ਮੈਨੂੰ ਕੀ ਆ ਜਾ ਪਿੱਛੇ ਕਲੇਸ਼ ਕਰੀ ਜਾਂਦੇ ਰੰਡੀ ਉੱਥੇ ਪਤਾ ਨਹੀਂ ਕੀ ਕੀ ਝੱਜੂ ਪਾਊਗੀ ਮੈਂ ਤਾਂ ਕੁਛ ਨਹੀਂ ਕਹਿੰਦੀ ਇਹ ਤਾਂ ਮੇਰਾ ਹੈਗਾ ਆਪਦੇ ਪਾਲਾ ਹੋਰ ਆ ਇੰਨੇ ਪਾਲੇ ਥੋੜੇ ਹੈਗੇ ਮੈਂ ਪਾਪੇ ਨੂੰ ਮਾਰਦੀ ਆ ਬਾਜ ਫਿਰ ਮਾਰ ਲੈ ਮਾਰ ਲਾ ਨਾਲੇ ਹੋਰ ਕੱਪੜਾ ਲੀੜਾ ਪਾ ਲਿਆ ਮੈਨੂੰ ਸਾਰਾ ਕੁਛ ਪਾ ਲਿਆ ਉਹ ਮੇਰੀ ਪੁੱਤ ਉਹ ਆਪਣੀ ਮੀਕਰ ਪਈ ਸੀਗੀ ਫੁੱਲਾਂ ਵਾਲੀ ਅੰਦਰ ਚੱਕ ਲਈ ਉਹ ਬਾਥਰੂਮ ਚ ਬਸ ਲੱਗਾ ਕੇ ਧਰ ਦੂੰਗੀਆਂ ਤੁਹਾਡੇ ਨਾਲ ਕਲੇਸ਼ ਲੋਟਾ ਅੱਧੀ ਰਾਤ ਜਾ ਵੜਨਾ ਉੱਥੇ ਅੱਧੀ ਰਾਤ ਗੇਟ ਲਾ ਤੂੰ ਗੇਟ ਲਾ ਉੱਥੇ ਵੀ ਆਹੀ ਕੁੱਤ ਕਲੇਸ਼ ਕੀਤਾ ਤੁਹਾਡੇ ਖੁੰਡਾ ਫੇਰੂ ਖੁੰਡਾ ਦੁਖੀ ਕੀਤਾ ਇਹਨਾਂ ਨੇ ਸਿਆਪਾ ਖਾਣਾ ਜਿੱਪ ਜੀ ਦਾ ਨਾ ਚੱਲ ਪਾਪਾ ਤੋਰ ਚੱਲ ਕੁੜੇ ਉਹ ਕੁੜੇ ਨਿਤਾਲਾ ਚੱਕ ਲੈ ਹੁਣ ਤੂੰ ਕੋਸਤਾ ਚੱਕ ਲੈ ਏਡਾ ਭਾਰਾ ਮੇਰੇ ਕੋਲ ਬੈਗ ਆਗਾ ਮੈਂ ਨਹੀਂ ਚੱਕ ਚੱਕਦੀ ਨਹੀਂ ਤੂੰ ਰਾਤ ਨਾ ਬੋਲਿਓ ਭੌਂਕੀ ਜਾਊਂਗੀਆਂ ਨਹੀਂ ਭਾਰ ਹੋ ਗਿਆ ਦੋ ਸੂਟਾਂ ਦੇ ਤੈਨੂੰ ਭਾਰ ਹੋ ਗਿਆ ਨਹੀਂ ਬਾਗ ਜਾਨੀ ਕੁੱਤ ਕੇ ਹੋਈ ਲੱਗੇ ਰਹਿੰਗੇ ਸਾਰਾ ਦਿਨ ਚੰਗਾ ਜਿੰਦਾ ਲਾ ਦੇ ਉਧਰ ਭਰਾ ਦੇ ਇੱਥੇ ਆਹ ਜਿੰਦਾ ਲਾ ਦੇ ਦਵਾ ਦਵਾ ਭਾਈ ਪਾਪਾ ਐਡਾ ਗੇਟ ਲਾ ਮੈਂ ਕਿਵੇਂ ਲਾਵਾਂ ਲੇਟ ਹੋ ਜਾਓਗੇ ਅੱਧੀ ਰਾਤ ਹੋ ਜਾਂਦੀ ਹੈ ਜਾਂਦਿਆਂ ਨੂੰ ਇੱਥੇ ਕੰਮ ਕਾਰ ਕੀ ਕਰੋਗੇ ਤੁਸੀਂ ਪਾਪਾ ਆ ਨਹੀਂ ਲੱਗਦਾ ਮੈਂ ਤਾਂ ਐਡਾ ਕੁੰਡਾ ਇਹਦਾ ਉਹ ਲਾ ਦੇ ਪੁੱਤ ਦਵਾ ਦਵਾ ਲਾ ਦੇ ਤੂੰ ਮਿੰਟ ਮਾਰ ਲੈ ਕੁੜੇ ਤਾਂ ਲੱਗਦਾ ਹੀ ਨਹੀਂ ਪਾਪਾ ਮਗਰ ਚੋਰ ਪੈ ਜਾਣ ਪਾਪਾ ਮੇਰੀ ਗੱਲ ਸੁਣ ਤੇ ਕੋਈ ਬੱਸ ਤਾਂ ਆਉਂਦੀ ਨੀ ਹੈਗੀ ਪੁੱਤ ਮੈਂ ਪਤਾ ਕਰਕੇ ਆਇਆ ਹਾਂ ਇੱਕ ਬੱਸ ਦਾ ਟਾਈਮ ਮਿਸ ਹੋ ਗਿਆ ਹਾਂ ਤੇ ਹੁਣ ਆਊਗੀ ਕਿ ਨਾ ਕੋਈ ਬੱਸ ਓਏ ਆਊਗੀ 10 ਮਿੰਟ ਤੱਕ ਆ ਜੂ ਖੜ ਜਾ ਖੜੀਆਂ ਹੀ ਆ ਘੰਟੇ ਦੀਆਂ ਖੜ ਜਾ ਇੱਥੇ ਕਿਤੇ ਨੇਰੇ ਲੈ ਕੇ ਤੂੰ ਤੁਰ ਪਿਆ ਸਾਨੂੰ ਉਹ ਕੋਈ ਨਾ ਆ ਜਾਂਦੀ ਆ ਖੁਦ ਭਗਤ ਚੰਗਾ ਜੇ ਟਾਈਮ ਨਾਲ ਆ ਕੇ ਰੋਟੀ ਖਾ ਲਿਆ ਕਰੋ ਤਾਂ ਚੰਗਾ ਨਾ ਹੋਵੇ ਮੈਂ ਕੰਮ ਨਿਬੇੜੀ ਬੈਠੇ ਸੋਡੇ ਕਰਕੇ ਬੈਠੀ ਹਾਂ ਕਿੰਨਾ ਟਾਈਮ ਹੋ ਗਿਆ ਆ ਦੁੱਧ ਤੱਤਾ ਕਰੀ ਬੈਠੀ ਹੈ ਖਾਈ ਤਾਂ ਜਾਂਦੇ ਆ ਭੈਣ ਚੋਦ ਦੀ ਹੋਰ ਕੀ ਕਰੀ ਜਾਂਦੇ ਆ ਟਾਈਮ ਆ ਕੋਈ ਤੂੰ ਕਿੱਧਰ ਨਿਕਲਿਆ ਨਾ ਸਾਰਾ ਦਿਨ ਨਾ ਆਏ ਬੜੇ ਘਰੇ ਮੈਂ ਪਿੰਡ 'ਚ ਵਗ ਗਿਆ ਦੋਸਤ ਕੋਲੇ ਦੋਸਤ ਕੋਲੇ ਦੇਖ ਲਾ ਪੁੱਤ ਕਹਿ ਜਾ ਜ਼ਮਾਨਾ ਆ ਗਿਆ ਕੀ ਬੁੜਿਆ ਨੇ ਸ਼ਰਮ ਲਾਈ ਆ ਜਮੀ ਸ਼ਰਮ ਨਹੀਂ ਹੈਗੀ ਬੇਬੇ ਉਹਨਾਂ ਨੂੰ ਹੁਣ ਹਾਂ ਸ਼ਰਮ ਨੂੰ ਦੱਸ ਕੀ ਹੋ ਗਿਆ ਹੁਣ ਵਿਆਹ ਤਾਂ ਕਰਾਉਣੀ ਹੈ ਕਰਾਉਣਾ ਉਮਰ ਆ ਉਹਦੀ ਕੋਈ ਦੇਖ ਲਾ ਪੁੱਤ ਕੋਈ ਉਮਰ ਨਹੀਂ ਹੈਗੀ ਚੌਰੇ ਦੀ ਮਰਨ ਵਾਲਾ 4 ਸਾਲਾਂ ਨੂੰ ਮਰ ਜੂਗਾ ਨਵੀਂ ਲਿਆ ਕੇ ਬਾਊ ਆ ਉਹਨੂੰ ਥੂ ਥੂ ਨਹੀਂ ਉਹ ਪਿੰਡ 'ਚ ਸੇਵਾ ਇਹ ਤਾਂ ਲੱਤਾਂ ਪੰਜਾਬੀ ਉਹਦੀਆਂ ਹਾਂ ਇਹ ਸਾਰੇ ਚੌਰੇ ਬੁੜੇ ਹੁੰਦੇ ਹੀ ਆਏ ਆ
अपने आला तां बथेरा थो निकलिया होयागा ए वी करा ले इहनूं डर लगदा मेरे कुंडियां तों न्याणी हो जे बेचौरिया मुंडा बैठा एडी तां शर्म कर ला ऊं तां तैनूं नहीं हैगी उल्लूआ जिहा इह काहनूं शर्म मानदा बे मैं कहना सीगा हाँ मेरे चादरा प्रेस करता मेरा की करना चादरे का तड़के ब्याह नहीं जावांगे तड़के तुड़के नहीं जाते है पुत्ता ब्याह अब परसों चला गए इन रात तीवियां च बजदा फिर तेन लांबा दबा दू कटवा दू तेन ये है नहीं कम का मैं कट दी तेन मसा भैन चो दिए कुड़म कह के गया एक दिन पहला आज एडा भी साउ दिन है कुड़म कड़म मौके ते जावांगे पुत्त इज्जत जी बन जांदी टौर जी इहदे सिर ते थोड़ी कम खड़ा होया आपे हो जू ब्याह दा कम हां ओ होया जा के मैनू जाना पैणा मुंडे आ ओदा ब्याह मैनू चार दा पेज सिखा दू दा पेज तेनू केड़े आउंदे आ तेनू कुछ नहीं आउंदा दा पेज ओ सारे दा पेज आउंदे ते कदे देखे नहीं चज नाल मेरे दा पेज बे नहीं जाना कल परसों चलांगे कह के गया एक ब्याह पर रात उथे कटांगे तिलकन पूरे देखांगे केड़ा ब्याह मैं नहीं जान दिंदी हैगी ना कोई चादरा चूदरा प्रेस कीता ना तेरा धोता आही पाके लग जी परसों सारा पिंड देखू मगर मखी पाला मेरा दूजा चादरा प्रेस कर दी नवा लैना मैं तो आप ऐसे कपड़े जी ब्याह देखू कला शॉल नवा लेके जाऊंगी एडी दूर ब्याह है रिश्तेदारी चा गांधी तेरा आपदा ब्याह गा ये चंगा भैन चोद तू ऐ ना बोलिया कर मैनू नाले दाज जी तो बड़ी सवाल बनाती अही जा पहला कदे बनाई नहीं ते अही बनाउनी मैं तो मेरे हाथ च तो जादू आ क्यों पता लगदी ना सवाद जे तू ना दुबई गया हुंदा तैनूं घिओ पा पा खवाऊंदी एड्डा मोटा करदी पुत्त तैनूं मैं कोई गल हो बेबे तांजो जांदा है उत्थे पुत्त सिरे दा लंडा लुच्चा है तैनूं पता नहीं हजे ओए पुत्त तू वी रे मगर लगी जांदा यार मैं हजे हैगा पहलां दी मैं भगत बंदा मैं हजे कम्मां तों की लैणा बंगे तू करदा रहना बाद च असीं कुत्ते रहणे आ जे तेरे वर्गे भगत पिंड च पंज चार होण तां पिंड तां उजड़ गया बगदा वड्या भगता चल चंगा चंगा तू खा ली रोटी रूटी हां खा ली चल चक दुद्ध कर पईए ठंड पैंदे नी किन्नी अज आया ਹੁਣ ਤੈਨੂੰ ਠੰਡ ਲੱਗਣ ਲੱਗ ਗਈ ਤੈਨੂੰ ਉਹ ਆ ਜਾ ਪੁੱਤ ਤੂੰ ਵੀ ਛੱਡਣਾ ਉੱਥੇ ਤੂੜੀ ਵਾਲੇ ਚ ਪੈ ਜਾਂਦਾ ਇੱਧਰ ਕੱਲਾ ਕੀ ਕਰੇਗਾ ਜਿੱਥੇ ਘਰੇ ਕੋਈ ਹੋਣਾ ਨਹੀਂ ਬਾਪੂ ਫਿਰ ਚੱਲ ਪਾ ਜਾ ਫਿਰ ਤੂੰ ਵੀ ਹੁਣ ਕੱਲ ਨੂੰ ਜਾਂਦੇ ਨਹੀਂ ਪਰਸੋਂ ਜਾਵਾਂਗੇ ਭਾਣ ਚ ਉਹਦੀ ਤੂੰ ਨਾ ਮੈਨੂੰ ਕਦੇ ਕੁਝ ਕਰਨ ਦੇ ਕੀ ਕਹਿਣਾ ਕਿਉਂ ਪੱਦ ਮਾਰੀ ਜਾਂਦਾ ਮੈਂ ਦੁੱਧ ਲਈ ਜਾਂਦੀ ਆ ਓਏ ਆ ਜਾ ਪੁੱਤ ਡਾਲਾ ਮਾਰ ਕੇ गौर कर लै कर चुप करके पुत तू तो सियाना तेरे तो सहुरे ने कंजर दिया तू तो चल उ कल मेरा सियाना पुत चल पुत मेरे कल मैं तू ए सैड जी ना जग मारू सर च मैं ਕੋਈ ਲਾਂਬਾ ਦਵਾ ਦੂ ਕੋਈ ਤੀਵੀਂ ਫੜ ਕੇ ਬਹਿ ਜੂ ਇਹ ਰਾਤ ਨੂੰ ਭੈਣ ਚੋਦੀ ਇਹੋ ਜਿਹਾ ਲੱਗਦਾ ਵਾ ਤੈਨੂੰ ਤੇਰੀ ਗੱਲ ਸਹੀ ਆ ਬੇ ਹਾਂ ਲਾਂਬਾ ਦਵਾ ਦੂ ਪੁੱਤ ਨਾਲੇ ਤੈਨੂੰ ਕਟਵਾ ਦੂ ਓ ਇਹਦੇ ਪਿੱਛੇ ਨਾ ਲੱਗ ਪੁੱਤ ਆਪਾਂ ਕੱਲ ਨੂੰ ਚੱਲਦੇ ਆ ਆਪੀ ਬਸ ਬੁਸਤੀ ਆ ਜੂ ਓ ਹੈ ਨਹੀਂ ਬਾਪੂ ਤੂੰ ਕਿਸੇ ਕੰਮ ਦਾ ਯਾਰ ਲੱਗ ਗਿਆ ਪਤਾ ਮੁੰਡੇ ਨੇ ਵੀ ਕਹਿਤਾ ਹੁਣ ਤਾਂ ਇਹ ਗੱਲ ਤੈਨੂੰ ਓ ਬਾਗ ਚੱਲਦੇ ਕੱਲ ਨੂੰ ਕੰਜਰ ਦੇ ਆ ਜਾਵਾਂਗੇ ਤਾਂ ਇਕੱਠੇ ਜਾਵਾਂਗੇ ਤੈਨੂੰ ਇਕੱਲੇ ਨੂੰ ਤੋਰ ਦੇ ਤੈਨੂੰ ਉੱਚਾ ਸੁਣਦਾ ਜਦੋਂ ਮੁੰਡਾ ਆਖੀਆਂ ਦੇ ਨਾਲੇ ਮੈਂ ਆਖੀਆਂ ਨਹੀਂ ਚੰਗਾ ਭੈਣ ਚੋਦ ਪਰਸ ਨੂੰ ਬਾਗ ਚੱਲੀ ਆਇਆ ਇਹਨੂੰ ਬੜਾ ਵਿਆਹ ਦਾ ਚਾਏ ਨੇ ਪਾਉਣੀ ਆ ਕਿੱਕਲੀ ਉੱਥੇ ਆ ਡਾਲਾ ਵਾਰ ਪੁੱਤ ਲੈ ਲੈ ਆ ਭੈਣ ਚੋਦੀ ਆ ਜਾ ਕੀ ਬੋਲਦਾ ਵੇ ਆ ਜਾ ਆ ਜਾ अंदर होगी मासी बाहर लांगे बोल चल कुड़े नंग ਮੈਂ ਘਰੇ ਕੱਲੀ ਜਾਣੀ ਹੈਗੀ ਸੁੱਖ ਨਾਲ ਘਰ ਭਰਿਆ ਭਰਿਆ ਲੱਗੂਗਾ ਗਾ
ਨੀ ਸਤਿ ਸ਼੍ਰੀ ਅਕਾਲ ਮਾਸੀ ਸਤਿ ਸ਼੍ਰੀ ਅਕਾਲ ਮੈਂ ਠਹਿਰ ਕੇ ਗੱਲ ਕਰਦੀ ਹਾਂ ਸਾਡੇ ਰਿਸ਼ਤੇਦਾਰਾਂ ਦੀ ਸਤਿ ਸ਼੍ਰੀ ਅਕਾਲ ਕਾਲੋ ਸਤਿ ਸ਼੍ਰੀ ਅਕਾਲ ਹੋਰ ਕਿਵੇਂ ਮਾਸੀ ਠੀਕ ਹੈ ਜੀ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਭਾਈ ਸਤਿ ਸ਼੍ਰੀ ਅਕਾਲ ਹੋਰ ਠੀਕ ਹੋ ਠੰਡ ਲੱਗੀ ਜਾਂਦੀ ਹੈ ਲੈ ਲੋ ਮੈਂ ਤਾਂ ਉੱਧਰ ਹੀ ਬੈਠੀ ਸੀ ਕਾਲੋ ਕੱਲੀ ਚੰਗਾ ਹੋ ਗਿਆ ਤੁਸੀਂ ਆ ਗਈਆਂ ਨਹੀਂ ਕੱਲੀ ਬੈਠੀ ਹਾਂ ਜਮਾ ਮਾਸੀ ਅੱਜ ਤੋਂ ਤੇ ਹੋਰ ਆਣਵਾੜ ਦੀ ਵੀ ਕੋਈ ਆਏਗੀ ਵੀ ਸੁਖਣਾ ਕਾਰਜ ਦਾ ਕੰਮ ਸੀ ਆ ਜਾਣਗਾ ਮੈਂ ਨਾਲੇ ਮੇਰਾ ਜੀ ਲੱਗਿਆ ਰਹਿੰਦਾ ਹਾਂ ਮਾਸੀ ਤੇ ਜੀਜਾ ਜੀ ਫਿਰ ਸਾਰੀ ਤਿਆਰੀ ਆ ਉਧਰ ਹਾਂ ਤਿਆਰੀ ਆ ਭਾਈ ਹੋਰ ਖੈਰ ਸੁੱਖਾ ਘਰੇ ਮੈਨੂੰ ਇਹ ਦੱਸ ਪਹਿਲਾਂ ਖੈਰ ਸੁੱਖਾ ਮੈਂ ਤਾਂ ਨਹੁੰ ਤੇ ਹੋਈ ਬੈਠੀ ਆ ਜੀ ਹਾਂ ਜੀਜਾ ਜੀ ਮੈਨੂੰ ਐਂ ਦੱਸ ਵੀ ਕਿੰਨੇ ਕੁ ਬੰਦੇ ਬਰਾਤ ਆਉਣਗੇ ਉਧਰੋਂ ਤਾਂ ਦੇਖ ਮੈਂ ਭਾਈ ਗੱਲ ਕਰਿਆ ਯਾਰ ਵਾਲੇ ਨਾਲ ਹੈਂ ਉਹਨਾਂ ਦੇ ਜੇ ਪੰਜ ਚਾਰ ਜਾਣੇ ਹੋਣਗੇ ਉਹ ਟਾਈਮ ਨਾਲ ਹੀ ਆ ਜਾਣਗੇ ਮੈਂ ਸਾਰੀ ਗੱਲਬਾਤ ਕਰਕੇ ਐਂ ਆਉਂਦਾ ਹੋਇਆ ਮਿਲ ਕੇ ਆਇਆ ਸੀ ਬਾਈ ਨੂੰ ਇੰਨੇ ਕੁ ਬੰਦਿਆਂ ਦਾ ਤਾਂ ਮੈਂ ਅਰੇਂਜਮੈਂਟ ਕਰੀ ਬੈਠੀ ਹੈਗੀ ਹਾਂ ਮਾਸੀ ਇੰਨਾ ਕੁ ਤਾਂ ਮੱਲੋ ਮੱਲੀ ਇਕੱਠ ਹੋ ਹੀ ਜਾਂਦਾ ਹਾਂ ਪਿੰਡ ਦਾ ਹੈਗਾ ਹਲਵਾਈ ਉਹਦੇ ਵਿੱਚ ਚਾਹ ਪਾਣੀ ਮੈਂ ਥੋੜਾ ਜਿਹਾ ਘਰੇ ਹੀ ਬਣਾ ਲੂੰਗਾ ਵੀ ਬਾਹਲਾ ਖਰਚ ਨਾ ਕਰਿਓ ਹਾਂ ਐਂ ਤਾਂ ਗੱਲ ਠੀਕ ਆ ਆਈ ਫਿਰ ਮੈਨੂੰ ਪਤਾ ਸੀ ਮਹਾਂ ਕੱਲੀ ਬੈਠੀ ਹੋਊਗੀ ਚੱਲ ਜਵਾਕ ਨਹੀਂ ਆ ਕੇ ਘਰ ਦਾ ਕੰਮ ਸਾਂਭ ਲੈਣਗੀਆਂ ਜੀਜਾ ਮੈਨੂੰ ਤਾਂ ਐਂ ਸੀ ਵੀ 250-300 ਬੰਦਾ ਬਰਾਤ ਆਊਗਾ ਮੈਂ ਰੱਜ ਕੇ ਸੇਵਾ ਕਰੂੰਗੀ ਚੰਨ ਦੀ ਨਹੀਂ ਰਹਿਣ ਦੇ ਤੂੰ ਬੁੱਢੀ ਖੋਲੀ ਲਾਲ ਲਗਾ ਉਹੀ ਗੱਲ ਫਿਰ ਉਜੜੀਆਂ ਖੱਲਾਂ ਚ ਨਾ ਹੱਥ ਮਾਰਿਆ ਮੇਰੀ ਗੱਲ ਸੁਣ ਤੂੰ ਅੱਗੇ ਨਾਲ ਤੂੰ ਬੁਲਾ ਨਿਖਰੀ ਬੈਠੀ ਆ ਨੀ ਚਾਹੀ ਇਹ ਜਾ ਹੁੰਦਾ ਹੈ ਵਿਆਹ ਦਾ ਚਾਹੀ ਇਹ ਜਾ ਹੁੰਦਾ ਮਸਾ ਮਸਾ ਹੁਣ ਮੇਰਾ ਦੁਆਰੇ ਘਰ ਵੱਜੂਗਾ ਮੇਰੇ ਤਾਂ ਦਿਲ ਦੇ ਵਿੱਚ ਇੰਨੇ ਅਰਮਾਨ ਹੈ ਵੀ ਕਦੋਂ ਤੁਸੀਂ ਮੈਨੂੰ ਵਿਆਹ ਕੇ ਲੈ ਕੇ ਜਾਊਂਗਾ ਆਪਦੇ ਪਿੰਡ ਕਦੋਂ ਜਾ ਕੇ ਮੈਂ ਉੱਥੇ ਘਰ ਬੰਨਾ ਕਦੇ ਮੈਂ ਰੋਟੀ ਪਕਾਵਾਂ ਮਿੱਠੀ ਕਦੇ ਮਿੱਠੀ ਚੱਲ ਤੂੰ ਚੁੱਪ ਕਰ ਜਾ ਹੁਣ ਤਾਂ ਗੱਲਾਂ ਪੀਣ ਪਾ ਕੇ ਬਹਿ ਗਈ ਹੋਰ ਸੁਣਾ ਨੀ ਸੂਟ ਸਾਟ ਸਮਾ ਲੈ ਨੀ ਸੂਟ ਸਮਾਇਆ ਮੈਂ ਨੀ ਮੇਰਾ ਤਾਂ ਅਰਮਾਨ ਸੀ ਨੀ ਕਾਲੋ ਹਾਂ ਮੈਂ ਲਹਿੰਗਾ ਪਾ ਲਾ ਨਹੀਂ ਲੈ ਉਹੀ ਚੌਦੀ ਫਿਰ ਲਹਿੰਗੇ ਦੀ ਤੂੰ ਦੱਸ 18 ਸਾਲ ਦੀ ਆ ਨਹੀਂ ਗੱਲ ਸੁਣ ਕੀ ਹੋ ਗਿਆ ਜੇ 18ਵਾਂ ਸਾਲ ਨਹੀਂ ਲੱਗਿਆ ਦੂਜੀ ਵਾਰੀ ਲੱਗਿਆ ਸੀ ਤੀਜੀ ਵਾਰੀ ਸਹੀ ਮੇਰੇ ਤਾਂ ਐਂ ਜੀ ਕਰਦਾ ਸੀ ਵੀ ਮੈਂ ਇੱਥੇ ਟਿੱਕਾ ਲਾਵਾਂ ਨੱਥ ਪਾਵਾਂ ਤੇ ਠਮਕ ਠਮਕ ਕਰਦੀ ਜਾਵਾਂ ਉਹ ਮੇਰੇ ਗੱਲ 'ਚ ਹਾਰ ਪਾਵੇ ਮੈਂ ਉਹਦੇ ਗੱਲ 'ਚ ਹਾਰ ਪਾਵਾਂ ਚੱਲ ਐਂ ਕਰਿਓ ਹੋਰ ਅਨੁਮਾਨ ਤਾਂ ਨਹੀਂ ਪੂਰੇ ਕਰਦੇ ਇੱਕ ਦੂਜੇ ਦੇ ਗੱਲ 'ਚ ਹਾਰ ਤਾਂ ਪਵਾ ਦੇਵਾਂਗਾ ਨਾ ਨਹੀਂ ਹਾਰ ਤਾਂ ਪਾ ਲਈ ਲਹਿੰਗਿਆਂ ਨੂੰ ਛੱਡ ਪਰੇ ਚੂੜਾ ਤੜਾ ਲੈਂਗੀ ਲਹਿੰਗਾ ਪਾਉਣ ਵਾਲੀ ਤੇ ਨਾਲੇ ਮੇਰੇ ਚੂੜਾ ਹੋਵੇ ਦੋਨੇ ਬਾਹਾਂ 'ਚ ਚੂੜਾ ਨਹੀਂ ਹੋਰ ਤਾਂ ਗੱਲਾਂ ਦੀ ਗੱਲ ਪਾ ਲੈ ਇਹਦੇ 7 ਰੰਗਾ ਚੂੜਾ ਪਾ ਨਹੀਂ ਚੱਲ ਚੂੜਾ ਤਾਂ ਪਾਵਾਂਗੀ ਇਹ ਵਿਆਹ ਕੇ ਜਾਊਗੀ ਤੇ ਖਾਂ ਸੁਣ ਹਾਂ ਗਿੱਧਾ ਗੁੱਧਾ ਉੱਥੇ ਪਾ ਲਿਓ ਚੱਜ ਨਾਲ ਮੈਂ ਤਾਂ ਆਪ ਰਚੂੰਗੀ ਜਿਵੇਂ ਅੱਜ ਕੱਲ੍ਹ ਮੋਬਾਈਲਾਂ 'ਤੇ ਆਉਂਦੀ ਆ ਵੀ ਨਵੀਆਂ ਵੋਟੀਆਂ ਸੰਗਦੀਆਂ ਨਹੀਂ ਹੁੰਦੀਆਂ ਅਤੇ ਮੈਂ ਤਾਂ ਆਪ ਬੋਲੀਆਂ ਪਾਊਂਗੀ ਗੀ ਲੈ ਅਤੇ ਨਾਲੇ ਮੇਰੇ ਬੰਦੇ ਨੂੰ ਨਾਲ ਨਚਾ ਲਿਓ ਅਤੇ ਨਾਲੇ ਮੇਰੇ ਹੱਥਾਂ 'ਤੇ ਸੋਹਣੀ ਸੋਹਣੀ ਕੱਲ੍ਹ ਨੂੰ ਮਹਿੰਦੀ ਲਾ ਦਿਓ ਨਹੀਂ ਮਹਿੰਦੀ ਨੂੰ ਕੀ ਆ ਨਹੀਂ ਮੈਂ ਮਹਿੰਦੀ ਲਵਾਉਂਗੀ ਫਿਰ ਮਹਿੰਦੀ ਅਤੇ ਨਾਲੇ ਕਾਲੋ ਉਹਦਾ ਨਾਂ ਲਿਖ ਦਿਓ ਉੱਤੇ ਰਾਰੇ ਅੰਕੜ ਲੱਲੇ ਨੂੰ ਪੰਨਾ ਨੀ ਰੂਲਾ ਨਾ ਨੀ ਹੈਗਾ ਰਲਾ ਉਹਦਾ ਨਾ ਹੋਰ ਕੁਛ ਕਹੀ ਜਾਂਦੀ ਆ ਚੱਲ ਗਲਤੀ ਹੋ ਗਈ ਤੜਕੇ ਕਿਤੇ ਕੇਲਾ ਖਾਧਾ ਸੀ ਤਿਲਕ ਗਈ ਜਵਾਨ ਰਾਰੇ ਅਦਕ ਨੀ ਆਪਦੇ ਜੀਜੇ ਦੀ ਵੀ ਕੋਈ ਗੱਲ ਸੁਣ ਲਾ ਲੱਲੇ ਨੂੰ ਕੰਨਾ ਆਪਦੀ ਗੱਲਾਂ ਮਾਰੀ ਜਾਣੀ ਤੂੰ ਤਾਂ ਉਹ ਬਸ ਪੁੱਤ ਮੈਂ ਤਾਂ ਕੁਛ ਨਹੀਂ ਸੁਣਨਾ ਮੈਂ ਤਾਂ ਥੱਕਿਆ ਪਿਆ ਤੇ ਮੈਂ ਤਾਂ ਪੈਣਾ ਜਾ ਕੇ ਹੈ ਚੱਲ ਪਾਪਾ ਤਾਂ ਮੈਂ ਛੱਡ ਆਉਣੀ ਕਦੋਂ ਕ ਬਣਾ ਲਵਾਂਗੇ ਬਸ ਬਣਾ ਲਾਂਗੇ ਹੁਣ ਬਣਾਉਣੀ ਆ ਰੋਟੀ ਜੀਜਾ ਜੀ ਰੋਟੀ ਬਣਾਉਣੀ ਹੈ ਅੱਜ ਮੇਰੇ ਤਾਂ ਸਾਰੇ ਚਾਹ ਕਰਕੇ ਸੁੱਖੀ ਮਰ ਗਈ ਚੰਗਾ ਹੋ ਗਿਆ ਤੁਸੀਂ ਆ ਗਏ ਕੋਈ ਗੱਲ ਨੀ ਚੱਲ ਕੁੜੇ ਮੈਨੂੰ ਪਾ ਕੇ ਮੈਂ ਤਾਂ ਥੱਕਿਆ ਪਿਆ ਚੱਲ ਆ ਜਾ ਪਾਪਾ ਮੋਢੇ ਧਰ ਲਾ ਬਸ ਬਸ ਹਾਂ ਹਾਂ ਰੋਟੀ ਬਣਾ ਲਾਂਗੇ ਅੱਧੇ ਘੰਟੇ ਤੱਕ ਅਸੀਂ ਟਾਈਮ ਨਾਲ ਪੈ ਜਾਓ ਸਵੇਰੇ ਸਨੇਹਾ ਉੱਠ ਕੇ ਕੰਮ ਕਰ ਚੰਗਾ ਜਾ ਕੇ ਗੱਲਾਂ ਮਾਰੀ ਜਾਊ ਕਿਤੇ ਸਾਰੀ ਰਾਤ ਨੀ ਚੰਗਾ ਹੋ ਗਿਆ ਤੇਰੇ ਪਿਓ ਨੂੰ ਉਧਰ ਪਾਇਆ ਈ ਕਾਲੋ ਹੁਣ ਕਰਾਂਗੇ ਆਪਾਂ ਦਿਲ ਦੀਆਂ ਗੱਲਾਂ ਨੀ ਖੜ ਜਾ ਮਾਸੀ ਮੈਨੂੰ ਤਾਂ ਬਹਿ ਜਾਣ ਦੇ ਫੇਰ ਨੀ ਆ ਜਾ ਆ ਜਾ ਆ ਜਾ ਤੂੰ ਵੀ ਆ ਜਾ ਨੀਨ ਕੰਬਲ ਹੋਰ ਦੇ ਦੇ ਵਿੱਚ ਵੜੂਗੀ ਨੀ ਫੇਰ ਕੀ ਹੋ ਗਿਆ ਟਿਕ ਜਾ ਨੀ ਆਹੀ ਅਸੀਂ ਇੱਕ ਕੰਬਲ ਚ ਦੋਨੇ ਪਿਆ ਕਰਾਂਗੇ ਓਹੋ ਤੇ ਤਾਂ ਬਾਲਾ ਹੀ ਚਾਹ ਹੈ ਕੰਬਲ ਚ ਪੈਣ ਦਾ ਇਹ ਤਾਂ ਅੰਗਿਆਰ ਬਣੀ ਪਈ ਹੈ ਭਣੇ ਅੱਗ ਲੱਗੀ ਪਈ ਹੈ ਤਰੰਡੀ ਦੇ ਨਹੀਂ ਛੱਡ ਪਰੇ ਤੇਰੀ ਗੱਲ ਤੇ ਮੇਰੀ ਗੱਲ ਸੁਣ ਹਾਂ ਨੀ ਖਾਲ ਫੁਲ ਘੱਟ ਰੱਖੇ ਤੂੰ ਸਮਾਜ ਦੀ ਮੱਚ ਜਾ
ਪਿੰਡਾਂ ਦੇ ਖੱਖਰ ਨੂੰ ਛੇੜੀ ਜਾਂਦੀ ਆ, ਤੈਨੂੰ ਪਤਾ ਤਾਂ ਹੈਗਾ ਮੂਹਰੋਂ ਕਿੰਨੀ ਸਿਰਾ। ਤੂੰ ਕਦੇ ਮੰਨੀਆਂ ਉਹ ਕਰਦੀਆਂ ਬਸ ਮੈਂ ਤਾਂ ਕਹਿੰਦੇ ਹੁੰਦੇ ਖਰੂਜੇ ਵਾਂਗੂ ਕਿਰੀ ਪਈ ਚਿੱਤ ਕਰਦਾ ਲਾਉਣ ਨੂੰ ਯਾਰੀ, ਬਸ ਕੱਲ ਨੂੰ ਮੈਨੂੰ ਵਿਆਹ ਕੇ ਲੈ ਜਾਓ ਬਸ। ਨੀ ਬਲਾਈ ਰੂਪ ਚੜਿਆ ਪਿਆ ਤੇਰੇ ਤੇ ਤਾਂ? ਨੀ ਰੂਪ ਚੜਿਆ ਦੀ ਮਾਂ ਤੇ ਰੂਪ ਚੜਿਆ ਦੀ ਭੈਣ ਤੇ ਰੂਪ ਮੇਰਾ ਸਾਲਾ ਲੱਗਦਾ ਹੈ। ਨੀ ਮੇਰੇ ਤਾਂ ਹੁਣ ਕਾਲੂ ਅਸੇ ਦੇ ਹੱਕ ਹੈ ਜਿਹੜਾ ਮੈਨੂੰ ਵਿਆਹ ਕੇ ਲੈ ਕੇ ਜਾਊਗਾ। ਦੇਖ ਲੈ ਨੀ ਕੀ ਗੱਲਾਂ ਕਰਦੀ ਇਹ। ਨੀ ਮਾਸੀ ਓਵੇਂ ਕਹਿ ਜਿਵੇਂ ਪਹਿਲਾਂ ਕਿਹਾ ਸੀਗਾ। ਨੀ ਕੁੱਤਗੇ ਲੋਕ ਤਾਂ ਸਮਝ ਗਏ, ਹੁਣ ਤੂੰ ਵੀ ਸਮਝ ਕਿਉਂ ਮੇਰੀ ਪੱਟੀ ਬੇਸ ਕਰਦੀ ਹੈ। ਕੀ ਸਮਝਣਾ ਹੈਗਾ ਹੋਰ ਸਮਝਣਾ, ਇੱਥੇ ਤਿੰਨ ਜਣੀਆਂ ਆਪਾਂ, ਲੋਕਾਂ ਨੇ ਕਿਉਂ ਦੱਸਣਾ, ਤੂੰ ਦੱਸ ਦੇ ਮਾੜਾ ਜਿਹਾ। ਨੀ ਗੱਲ ਸੁਣ, ਅੱਗ ਤੇ ਫੂਸ ਦਾ ਕੀ ਮੇਲ ਹੁੰਦਾ ਗਾ? ਇਹ ਤਾਂ ਉੱਥੇ ਆਈ ਤਾਂ ਵਿਆਹ ਹੁੰਦੇ ਹੈਗੇ, ਪਤਾ ਸਾਰਾ ਕੁਛ ਨੂੰ ਹੁੰਦਾ ਗਾ, ਮਾਂ ਬਾਪ ਨੂੰ ਸਾਰਾ ਕੁਛ ਪਤਾ ਹੁੰਦਾ, ਬਸ ਇੱਕ ਪਰਦਾ ਹੁੰਦਾ ਤੇ ਤੁਸੀਂ ਤਾਂ ਜੈ ਵੱਢਗੇ, ਉਹ ਵੀ ਪਰਦਾ ਜੱਗ ਜ਼ਾਹਰ ਕਰੀ ਜਾਂਦੀਆਂ। ਚੁੱਪ ਕਰ ਜਾਓ, ਹੁਣ ਐਂ ਕਰੋ ਮੇਰੀ ਅੱਖੇ ਲੱਗੋ, ਤੁਹਾਡਾ ਪਿਓ ਦੁਬਾਰੇ ਆਵਾਜ਼ ਮਾਰੂਗਾ, ਰੋਟੀ ਟੁੱਕ ਦਾ ਕਰ ਲਓ ਯਾਰ। ਚੱਲ ਮੈਂ ਤਾਂ ਆਪ ਮਾਸੇ ਐਂ ਕਹਿੰਦੀ ਸਬਜ਼ੀ ਸੁਬਜ਼ੀ ਬਣਾ ਲੈਣੀ ਆ, ਬਣਾਈ ਬੈਠੀ ਆ। ਨੀ ਕਿੱਥੇ ਬਣਾਈ ਬੈਠੀ ਹੈ? ਨੀ ਮੈਂ ਤਾਂ ਹੌਸਲੇ 'ਚ ਕਦੇ ਕੁਛ ਖਾਧਾ ਹੀ ਨਹੀਂ, ਮੈਨੂੰ ਤਾਂ ਬਸ ਹੌਸਲਾ ਹੀ ਵਾਲਾ ਚੜਿਆ ਪਿਆ। ਨੀ ਮੈਂ ਆਪਦੇ ਬੈੱਡ ਲਿਜਾਣੇ ਸੀ, ਮੇਰੇ ਬੈੱਡ ਜਰਕਣੇ ਸੀਗੇ, ਨਾਲੇ ਮੈਂ ਪੇਟੀ ਲਿਜਾਂਦੀ, ਨਵਾਰੀ ਲਿਜਾਂਦੀ। ਆ ਜਾਓ ਰੋਟੀ ਆਰਦਾ ਕਰਕੇ। ਪੁੱਲੇ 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 ਕੰਜਰ ਦਿਆ ਬਾਹਰ ਲਿਆ ਤਾਂ ਮੇਰੇ ਸਾਲ ਦਾ ਇੱਕ ਨਹੀਂ ਬਾਲ ਹੁੰਦਾ। ਹਾ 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 ਆਪਣਿਆਂ ਨੂੰ ਵੀ ਝਾਂਡੇ ਨਹੀਂ। ਕੀ ਦੇਖੀਏ ਨਾ ਬੇ, ਉਹੀ ਤਾਂ ਖਬਰਾਂ ਸੁਣੀ ਜਾਂਦਾ ਸੀਗਾ। ਮੈਨੂੰ ਵੀ ਦਿਖਾ। ਤੈਂ ਕੀ ਦੇਖਣਾ, ਉੱਥੇ ਲੜਾਈ ਹੋਈ ਜਾਂਦੀ ਹੈਗੀ, ਉਹ ਡਿੱਗੀ ਜਾਂਦੀਆਂ ਨੇ ਬਿਲਡਿੰਗਾਂ। ਕਿੱਥੇ? ਉਹ ਸੱਚ ਤੁਰਕੀ 'ਚ ਭੁਚਾਲ ਆ ਗਿਆ। ਪਹਿਲਾਂ ਕਹਿੰਦਾ ਲੜਾਈ ਹੋਈ ਜਾਂਦੀ ਹੈ, ਉਹ ਐਂ ਲੱਗਿਆ ਪਹਿਲਾਂ ਜਿਵੇਂ ਲੜਾਈ ਹੁੰਦੀ, ਬਾਲੇ ਬੰਦੇ ਮਰ ਗਏ, ਥੱਲੇ ਦੱਬ ਗਏ ਵਿਚਾਰੇ। ਤੇ ਫੋਨ ਫੂਨ ਕਰ ਲਾ ਮੁੰਡੇ ਨੂੰ, ਕਿੱਧਰ ਮਰ ਗਿਆ ਉਹ, ਵਿਆਹ ਨਹੀਂ ਚੱਲਣਾ ਆਪਾਂ। ਆਉਂਦੇ ਨੇ ਰੀਬਨ ਲਵਾ ਕੇ ਆਉਂਦੇ ਨੇ, ਤੂੰ ਐਂ ਦੇਖ ਅੱਜ ਪੱਕ ਜਮਾ ਚੁੰਨੀ ਨਾਲ ਦੀ ਹੈਗੀ ਹੈ ਨਾ ਜਮਾ, ਅੱਜ ਤਾਂ ਜਾਚਦੇ ਹੋ ਜੀ ਤੁਸੀਂ। ਹਾਂ ਸੌਲ ਵੀ ਨਵਾਂ ਕੱਢ ਲਿਆ ਮੈਂ। ਬਸ ਠੀਕ ਆ ਠੀਕ। ਆਹ ਮੇਰਾ ਕੁੜਤਾ ਚਾਦਰਾ ਪਾ ਲਿਆ ਵਿੱਚ। ਤੂੰ ਕੀ ਕਰਨਾ ਕੁੜਤੇ ਚਾਦਰੇ ਦਾ? ਉਹ ਭੈਣ ਦੇ ਖਸਮਾਂ ਦੀ, ਇੱਕ ਦਿਨ ਮੈਂ ਉੱਥੇ ਰਹਿ ਕੇ ਆਊਂ। ਕਿਉਂ? ਉਹ ਜਿਹੜਾ ਕੁੜ ਮੈਂ ਉਹਨੂੰ ਥੋੜ੍ਹੇ ਦਾ ਪੇਚ ਘੱਟ ਆਉਂਦੇ ਨੇ ਰਲੇ ਨੂੰ। ਤੂੰ ਕਿਹੜੇ ਦਾ ਪੇਜਾਂ ਦੀ ਗੱਲ ਕਰੀ ਜਾਂਦਾ? ਓਏ ਨਹੀਂ, ਉਹਦੀ ਸਾਗ ਰਾਤ ਮੈਂ ਮਣਵਾ ਕੇ ਆਉਂ। ਉਹ ਜਵਾਕ ਆ ਕੋਈ? ਉਹ ਜਵਾਕ ਨਹੀਂ ਹੁੰਦਾ, ਮਰੀ ਜਾਂਦਾ, ਮੇਰਾ ਕੁੜਤਾ ਚਾਦਰਾ ਪਾ ਵਿੱਚ। ਮੈਂ ਨਹੀਂ ਪਾਉਂਦੀ ਕੁੜਤਾ ਚਾਦਰਾ, ਮੇਰੇ ਨਾਲ ਜਾਣਾ ਪਊਗਾ, ਨਾਲ ਮੁੜਨਾ ਪਊਗਾ। ਭੈਣ ਚੋਦੀ, ਨਾ ਤੂੰ ਪਹਿਲਾਂ ਜਾਣ ਦਿੰਦੀ, ਮਗਰ ਆਉਣ ਦਿੰਦੀ ਆ ਮੈਨੂੰ। ਨਾ ਮੈਂ ਪਹਿਲਾਂ ਜਾਣ ਦੇਵਾਂ, ਨਾ ਮੈਂ ਮਗਰ ਆਉਣ, ਮੇਰੇ ਨਾਲ ਚੱਲਣਾ ਪਊ ਤੇ ਨਾਲ ਮੁੜ ਕੇ ਆਉਣਾ ਪਊਗਾ। ਦੇਖਾ ਸਮਝੀ, ਉੱਥੇ ਐਂ ਦੱਸ ਦੇ ਵੀ ਮੈਨੂੰ ਸੰਗ ਲੱਗਦੀ ਵੀ ਮੇਰੇ ਘਰ ਵਾਲੀ ਆ। ਕਿਉਂ, ਮੈਨੂੰ ਕੀ ਹੋਇਆਗਾ, ਮੈਂ ਮਾੜੀ ਆ ਕਿਸੇ ਪਾਸੋਂ? ਆਪਣੀ ਦੇ ਆਈ ਨੀ ਭੈਣ ਚੋਦ, ਕਿਹੜੇ ਵੇਲੇ ਲੈ ਕੇ ਰੀਬਨ ਵਾਲੀ ਗੱਡੀ ਲਾਉਣਗੇ, ਜਹਾਂ ਜਾਵਾਂਗੇ, ਕਿਹੜੇ ਵੇਲੇ ਬਰਾਤ ਜਾਊ? ਤੇ ਤੈਨੂੰ ਮੈਂ ਰਾਤ ਕੀ ਕਹਿੰਦੀ ਸੀ ਵੀ ਤੂੰ ਆਪ ਜਾਈ ਆਪ ਜਾਈ? ਓਏ ਮੈਨੂੰ ਕਹਿੰਦੇ ਸੀ ਆਪ ਜਾਵਾਂਗੇ ਟੱਲੇ ਵਾਲੇ, ਤੇ ਉਹ ਸਾਰਾ ਜੋਰ ਟੌਰ ਤੇ ਲਾਤਾ। ਤੂੰ ਜਵਾਬ ਹੋਆ, ਤੂੰ ਕੋਈ ਵਾਲਾ ਲਾੜਾਂਗਾ? ਟੌਰ ਨੂੰ ਦੱਸ ਭੈਣ ਚੋਦੀ, ਮੈਂ ਸੁਰਮਾ ਪਾ ਲਿਆ। ਸੁਰਮਾ ਪਾ ਲੈ ਹੀ ਆਈ ਗੱਡੀ ਹੈ ਓਏ। ਕੱਪੜੇ ਨੀ ਮਿਲਦੇ ਹੈਗੇ, ਉਹਨੂੰ ਦੱਸਿਆ ਨੀ ਭੈਣ ਚੋਦ ਅੱਜ ਦਾ ਬਰਾਤ ਜਾਣਾ ਆਪਾਂ ਨੇ। ਉਹ ਕਹਿੰਦਾ ਮੈਂ ਉਧਰ ਹੀ ਆ ਜਾਊ, ਸਿੱਧਾ ਵਿਆਹ ਤੇ ਆ ਜਾਊਗਾ। ਉਹ ਕਿਹੜੇ ਕੱਪੜੇ ਲੈਣ ਗਿਆ, ਕਿਸੇ ਤੀਵੀਂ ਨਾਲ ਗਿਆ, ਉਹ ਮਿਲਣ ਕਿਸੇ ਨੂੰ।
ਐਦਾ ਨਹੀਂ ਹੈਗਾ ਚੌਰਾ ਮੇਰਾ ਮੁੰਡਾ ਤੈਨੂੰ ਆਪਦੇ ਵਰਗੇ ਲੱਗਦੇ ਆ ਸਾਰੇ ਕਿੰਨੇ ਰੁਪਏ ਲੈ ਲਏ 800 ਮੰਗਦਾ ਸੀ ਮੱਗਰਾ ਅੱਛਾ 300 ਹੀ ਦਿੱਤਾ ਮੈਂ ਤਾਂ ਵਾਹ ਠੀਕ ਆ ਠੀਕ ਆ ਸੋਹਣੀ ਤਿਆਰ ਹੋਈ ਆਪਣੇ ਵਿਆਹ ਵਾਲੀ ਵੀ ਅਸੀਂ ਤਿਆਰ ਹੋਈ ਸੀ ਜੀ ਚੌੜ ਕਰ ਸੱਚ ਪਹਿਲਾਂ ਅਸੀਂ ਗੱਡੀ ਬਾਹਰ ਕੱਢ ਲਈ ਕੁੰਡਾ ਲਾ ਦੇ ਕਰਾ ਜਿੰਦਾ ਜਿੰਦਾ ਲਾ ਲਈ ਬਾਹਰ ਠੀਕ ਆ ਚੱਕ ਲਿਆਉਂਦੀ ਕੋਟ ਨੂੰ ਕਹਿੰਦਾ ਠੰਡ ਆਉਣਾ ਇੰਨੀ ਤਾਂ ਗਰਮੀ ਨਿਕਲਦੀ ਆ ਭੈਣ ਦੇ ਖਸਮਾਂ ਦੀ ਐਂ ਦਾ ਕਿਹੜੇ ਵੇਲੇ ਮੀਂਹ ਪਜੇ ਰਾਤ ਨੂੰ ਠੰਡੀ ਹਵਾ ਚੱਲ ਪੈਂਦੀ ਹੈ ਰਜਾਈ 'ਚ ਵੜ ਕੇ ਪੈ ਜੀ ਆਪਾਂ ਟਾਈਮ ਨਾਲ ਤਾਂ ਮੁੜ ਆਵਾਂਗੇ ਨਾਲੇ ਉੱਥੋਂ ਓਏ ਤੂੰ ਤਾਂ ਮੁੜੇ ਮੈਨੂੰ ਤਾਂ ਰਹਿਣਾ ਪਊ ਉੱਥੇ ਤੈਨੂੰ ਮੈਂ ਘਰੇ ਕੀ ਆਖਿਆ ਸੀ ਓਏ ਚੱਲ ਚੰਗਾ ਫਿਰ ਪਕਾਈ ਕਿਉਂ ਮਾਰਦੀ ਹੁੰਦੀ ਹੈ ਉੱਤੇ ਮੇਰੀ ਗੱਲ 'ਤੇ ਗੌਰ ਕਾਹਤੋਂ ਨਹੀਂ ਕਰਦਾ ਅਮ੍ਰਿਤਾ ਤੁਸੀਂ ਲੜਦੇ ਹੀ ਰਹਿੰਦੇ ਹੋ ਸਾਰਾ ਟਾਈਮ ਕਿਤੇ ਵੀ ਜਾਂਦੇ ਹੋ ਲੜਾਈ ਤੋਂ ਬਿਨਾਂ ਤੁਹਾਨੂੰ ਕੋਈ ਕੰਮ ਹੈਗਾ ਕਿਰਾਏ ਤੇ ਕਰ ਲੂ ਜੇ ਬੰਦੇ ਵੱਧ ਹੋਏ ਉੱਥੋਂ ਉਹਨਾਂ ਨੇ ਕਿਰਾਇਆ ਨਹੀਂ ਦੇ ਸਕਦੇ ਹੋ ਚੱਲ ਦੇਖ ਲਾਂਗੇ ਭੈਣ ਦੇ ਯਾਰ ਉਹ ਜੀਪੜਾ ਜਾ ਲੈ ਕੇ ਆ ਜਾਂਦੇ ਨੇ ਆਪਾਂ ਤਾਂ ਫਸ ਗਏ ਨੰਗਾਂ ਦੇ ਇਹਨਾਂ ਕੋਲ ਨਾ ਤਾਂ ਕੁਛ ਹੈਗਾ ਚੀਜ਼ ਮੰਗ ਕੇ ਲਿਆਉਂਦਾ ਲੈ ਕੇ ਵੀ ਕਬਾੜ ਆਉਂਦੇ ਆ ਜੀ ਕਿਹੜਾ ਸ਼ਗਨ ਕਾਹਦਾ ਗਾ ਉਹ ਚੁੰਨੀ ਚੜਾਵਾ ਤਾਂ ਹੈਗਾ ਗਾ ਇੱਥੇ ਰੋਕ ਲਾ ਸੀਸਾ ਤਾਂ ਚੜਾਉਣੇ ਹੋ ਜੀ ਓ ਤਾਂ ਚੜਾ ਰੇ ਇੱਥੇ ਜਵਾਕ ਜਬੂਕ ਛੇੜੀ ਜਾਂਦੇ ਰਹਿੰਦੇ ਨੇ ਕਈ ਵਾਰ ਟਿੱਲੇ ਵਾਲੇ ਪੁੱਤ ਇੱਧਰ ਲੈ ਵੀ ਚੜਾ ਦੀ ਜਿਹੜੇ ਨੇ ਕੋਈ ਤਿਆਰੀ ਬਿਆਰੀ ਲੱਗਦੀ ਨੀ ਕੋਈ ਖੜਕਾ ਦੜਕਾ ਤਾਂ ਹੋਵੇ ਪਤਾ ਤਾਂ ਲੱਗੇ ਵਿਆਹ ਆਏ ਹੈ ਮੈਨੂੰ ਤਾਂ ਲੱਗਦਾ ਕਿਹੜੇ ਡੋਲੇ ਆ ਜੀ ਮੈਨੂੰ ਤਾਂ ਐਂ ਲੱਗਦਾ ਜਿਵੇਂ ਕਿਸੇ ਭੋਗ ਤੇ ਆਏ ਹੁੰਦੇ ਆ ਮੈਂ ਤਾਂ ਟੌਰ ਵੀ ਵਾਵੇ ਕੱਢੇ ਚੱਲ ਕੋਈ ਨਾ ਸਾਦਾ ਵਿਆਹ ਹੀ ਕਰਨਾ ਕਹਿੰਦੇ ਹਾਂ ਸਰਕਾਰ ਮੁੰਡਿਆਂ ਗੇਟ ਕਰਨਾ ਚੱਲ ਕੇ ਬੰਦ ਫੇਰ ਕੀ ਹੁੰਦਾ ਜੇ ਸਤਿ ਸ੍ਰੀ ਅਕਾਲ ਬੁਲਾਤੀ ਸਾਰਾ ਦਿਨ ਗਰਮੀ ਰਹਿਣੀ ਆ ਤੈਨੂੰ ਨੀ ਪਤਾ ਹੈਗਾ ਚਲੋ ਕੋਈ ਨਾ ਚਾਹ ਦੀ ਘੁੱਟ ਬਣਾਓ ਕਰਾਂ ਉਹ ਚਾਹ ਨੂੰ ਕੀ ਹੈ ਹੁਣ ਆਪਾਂ ਚੱਲਣਾ ਨਹੀਂ ਉੱਥੇ ਹਾਂ ਜਾਮਕ ਤਾਂ ਹੈਗੇ ਜੀ ਆਪਾਂ ਤਾਂ ਪਹਿਲੀ ਵਾਰ ਲੇਟ ਹੋਏ ਪਏ 11 ਦਾ ਵੱਜੇ ਪਏ ਨੇ ਕੋਈ ਨਾ ਕੋਈ ਹਾਲਤਾਂ ਨਾਲ ਤਾਂ ਆਮਲੀ ਆਉਣਗੇ ਹਾਂ ਤੇ ਨਾਲੇ ਕੁੜੀਆਂ ਨੇ ਕੋਈ ਆਪਦਾ ਕੋਈ ਕਾਰਜ ਵਿਹਾਰ ਜਾ ਕਰਨਾ ਹੈਗਾ ਅੱਛਾ ਅੱਛਾ ਆਪਾਂ ਫਿਰ ਕੋਠੇ ਦੇ ਬਾਗ ਚੱਲਦੇ ਕੁਰਸੀ ਕਰਸੀ ਮੀਂਹ ਮੂੰਹ ਲਾਏ ਪਏ ਉੱਥੇ ਕੋਠੇ ਚੱਲੀਏ ਹਾਂ ਕੋਠੇ ਬਾਗ ਚੱਲਦੇ ਹਾਂ ਓਏ ਮੈਂ ਸੁਣਿਆ ਵਿਆਹ ਯਾਰ ਜਮੀ ਸੁਣਨਾ ਲੱਗਦਾ ਖੜਕਾ ਤੜਕਾ ਹੁੰਦੀ ਨਹੀਂ
ਖੜਕਾ ਦੜਕਾ ਕਰਕੇ ਕਰਾਂ ਕੀ ਸਰਦਾਰ ਜੀ, ਸੋਈ ਐਵੇਂ ਸਾਲਾ ਪਿੰਡ ਚੋਂ ਭਾਨੀ ਮਾਰ ਦੂਗਾ, ਆਪਾਂ ਤਾਂ ਕੰਡਾ ਕੱਢ ਤੇ ਬਾਹਦੇ ਰੌਲਾ ਪਾਵਾਂਗੇ, ਚੋਰੀਆਂ ਹੀ ਕਰਾਂਗੇ, ਚੋਰੀਆਂ ਹਾਂ। ਠੀਕ ਆ, ਇੱਥੇ ਲੋਕਾਂ ਨੂੰ ਦੱਸਣ ਦਾ ਪੈਂਦਾ ਕੱਟਾ ਅੰਡਾ ਤਾਂ ਲਾਣ ਦਾ ਵਾਰ, ਉਹ ਸਰਦਾਰ ਨਹੀਂ ਅੰਡਾ ਹੁਣ ਦਿਨੇ ਚਮਕੂਆ ਆਥਣੇ ਲਾ ਲਾਂਗੇ ਮੂੰਹ ਚ ਪਚਾ ਕੇ ਜੀ। ਹਾਂ ਹਾਂ ਹੈ ਵਾ, ਆਪਾਂ ਇੰਨੇ ਕਿ ਜਾਣੇ ਚੱਲਾਂਗੇ, ਬਸ ਜ਼ਿਆਦਾ ਇਕੱਠ ਨਹੀਂ ਕਰਦੇ ਹੈਗੇ। ਅੱਛਾ, ਪਿੰਡ ਦਾ ਪਹਿਲੀ ਰਾਜੀ ਹੈਗਾ, ਦੇਖਾ ਸਮਾਂ ਦਾ ਠੀਕ ਨਹੀਂ, ਲਾ ਕੇ ਰਾਜੀ ਹੈਗੇ ਨੰਗੇ। ਚਲੋ ਚਲੋ ਭਾਈ, ਚਲੋ ਕੋਠੇ ਚਲੋ ਕਰ, ਮੇਰੇ ਗੱਲ ਪੈ ਜਾਏਗਾ, ਤੂੰ ਤਾਂ ਬਾਹਰ ਅੰਦਰ ਨਾ ਦੇਖਿਆ ਕਰ। ਸਿੱਧੀ ਹੋ ਕੇ ਤਰਪਾ ਪੌੜੀਆਂ ਤੋਂ ਉਹਨਾਂ ਬੂਥਾ ਬਣਾ ਲਈ, ਓਏ ਤਾਂ ਮਖੌਲ ਕਰ ਦਿਆ ਮੈਨੂੰ। ਚਲ ਭਾਈ ਚਲੋ ਚਲੋ, ਚਲ ਸ਼ੇਰਾ ਚਲ। ਕੁਰਸੀਆਂ ਕੁਰਸੀਆਂ ਡਾਹੀ ਬੈਠੋ ਹੈ। ਹਾਂ ਜੀ ਹਾਂ ਹਾਂ, ਪ੍ਰਬੰਧ ਪਹਿਲੀ ਕਰਤਾ ਦੀ ਆਪਾਂ ਨੇ। ਅੱਛਾ ਅੱਛਾ ਅੱਛਾ, ਹਾਂ ਹਾਂ ਹਾਂ, ਬਹਿ ਜਾਓ ਬਹਿ ਜਾਓ ਬਹਿ ਜਾਓ ਬਹਿ ਜਾਓ। ਹੋਰ ਪਰ ਹਲਵਾਈ ਹਲਵੂਈ ਦਾ ਬਿੱਡ ਲਾਇਆ ਨਹੀਂ ਹੈ ਪਰ, ਆਪਾਂ ਮਹਾਂ ਕਾਹਦੇ ਵਾਸਤੇ ਕੀ ਕਰਨਾ, ਮਠਿਆਈ ਖਾਣ ਵਾਲਾ ਕੌਣ ਹੈ? ਆਹ ਚਾਰ ਬੁੜੀਆਂ ਨੇ, ਪੰਜ ਚਾਰ ਡੱਬੇ ਆਪਾਂ ਲਿਆ ਕੇ ਰੱਖ ਰੱਖੇ ਨੇ। ਅੱਛਾ, ਤੇ ਰਹੀ ਗੱਲ ਆਪਣੀ ਆਮਲਿਆਂ ਦੀ, ਆਪਾਂ ਤਾਂ ਕੌੜੇ ਮੂੰਹ ਵਾਲੇ ਆ, ਦਾਰੂ ਦੂਰੀ ਰਹਾਂਗੇ ਆਪਾਂ ਤਾਂ। ਜਿਹੜੀ ਦਾਰੂ ਮੈਂ ਦਾਰੂ ਦੂਰੂ ਨਾ ਪੀ, ਮੈਂ ਤੈਨੂੰ ਦੱਸਾਂ ਨਾਲੇ, ਉਹ ਮੈਂ ਸੋਫੀ ਬੰਦਾ, ਮੈਂ ਦਾਰੂ ਦੇ ਨੇੜੇ ਲਾ ਰਿਹਾ, ਇਹਦੇ ਆਲੀ ਉੜੀ ਪੀਣ ਗਿਆ ਆਮਲਿਆਂ ਵਾਸਤੇ, ਦੇਖੀ ਕਿਤੇ ਮਗਰ ਲੱਗ ਜੇ ਇਹਨਾਂ ਦੇ। ਨਾਲੇ ਮੈਂ ਤਾਂ ਮਹਿੰਗੀ ਦਾਰੂ ਪੀਣਾ, ਉਹ ਇਹਨਾਂ ਕੋਲੇ ਕਿੱਥੇ ਹੈ ਤੈਨੂੰ ਪਤਾ ਤਾਂ ਹੈਗਾ। ਪਤਾ ਤਾਂ ਹੈਗਾ, ਪੁੱਤੇ ਤੇ ਨਿਗਾਹ ਰੱਖੀ ਅਮਰਤ, ਉਹ ਨਹੀਂ ਪੀਂਦੇ ਸਰਦਾਰ ਜੀ, ਨਹੀਂ ਪੀਂਦੇ, ਤਾਂ ਆਮਲੀਆਂ ਵਾਸਤੇ ਆਏ। ਉਹਨਾਂ ਨੂੰ ਫੋਨ ਫਾਨ ਕਰ ਲਾ, ਕਬੇਲਾ ਹੋਈ ਜਾਂਦਾ, ਕਿਹੜੇ ਵੇਲੇ ਪਹੁੰਚਾਂਗੇ ਆਪਾਂ? ਕੋਈ ਨਾ ਕੋਈ ਨਾ, ਲੈ ਆਓ ਆ ਗਏ, ਓਏ ਆ ਜਾਓ ਆ ਜਾਓ, ਲੰਘਿਓ ਲੰਘਿਓ। ਫਿਰ ਜੀਪ ਨੂੰ ਧੱਕਾ ਲਵਾਇਆ, ਅੱਛਾ ਫਿਰ ਆਏ ਆ, ਛਕੜਾ ਜਾ ਬਦਲ ਦੋ ਇਹ, ਕੱਲ ਦੀਆਂ ਮੇਰੇ ਬੱਖੀਆਂ ਦੁਖੀ ਜਾਂਦੀਆਂ ਨੇ। ਨਾ ਸਰਦਾਰਨੀ ਜੀ, ਲੋਹਾ ਕਰਮ ਵਾਲਾ, ਖਰਾਬ ਕਰੀ ਜਾਣੇ ਆਪਾਂ, ਪਹਿਲੇ ਹੀ ਲੇਟ ਆ ਕੁੜੀਓ, ਜਿਹੜਾ ਤੁਸੀਂ ਕਾਰ ਵਿਹਾਰ ਕਰਨਾ ਕਰੋ ਕਰਾਂ। ਮੈਂ ਸੁਰਮਾ ਪਾਉਣੀ ਆ, ਹਾਂ ਹਾਂ, ਅੱਖ ਕੱਢਦੀ ਚਾਚੇ ਦੀ, ਐਡੀ ਮੈਂ ਪਾਗਲ ਆ, ਉਹ ਚੱਲ ਕੋਈ ਨਾ ਕੋਈ ਨਾ ਉਹ ਚੱਲ ਕੋਈ, ਆ ਜਾ ਕੁੜੀਓ, ਲੈ ਭਾਈ ਆ ਜਾ ਆ ਜਾ ਭਾਈ, ਦੇਖ ਕੇ ਆ ਸੜਾਈ ਜੀ ਦੇ ਅੱਖ 'ਚ ਨਾ ਮਾਰੀ ਸੱਚੀ ਉਹੀ ਗੱਲ ਕਿਤੇ। ਬਹਿ ਜਾ। ਲੋ ਚਾਚਾ ਜੀ ਤਿਆਰ ਹੋ ਜਾਣ, ਮੈਂ ਸੁਰਮਾ ਪਾਉਣ ਲੱਗੀ। ਉਹ ਭਾਈ ਤਿਆਰ ਆ ਮੈਂ ਤਾਂ। ਲੋ ਚਾਚਾ ਜੀ ਤੁਹਾਡੀ ਸੁਰਮਾ ਪਾਵਾਂ। ਕੋਈ ਦੋਹਾ ਦਾਹਾ ਵੀ ਲਾ ਲਾ ਕਿ ਸੁਰਮੇ ਪਾਈ ਜਾਏਗੀ। ਮਾਸੀ ਜੀ ਮੈਨੂੰ ਤਾਂ ਕੋਈ ਦੋਹਾ ਆਉਂਦਾ ਨਹੀਂ, ਤੁਸੀਂ ਪੁਰਾਣੇ ਹੋ, ਤੁਸੀਂ ਗਾਓ ਕੋਈ। ਚੱਲ ਲੱਗਦਾ ਤਾਂ ਮੇਰਾ ਕੁੜਮੀ ਆ, ਪਰ ਮੈਂ ਪਾ ਲੈਣੀ ਆ। ਬੇ ਕੁੜਮਾ ਤੇਰੇ ਸੁਰਮਾ ਮੈਂ ਪਾਵਾਂ, ਕੁੜਮਾ ਤੇਰੇ ਸੁਰਮਾ ਮੈਂ ਪਾਵਾਂ, ਰਲ ਮਿਲ ਸਾਰੇ ਸ਼ਗਨ ਮਨਾਵਾਂ। ਲੋ ਚਾਚਾ ਜੀ ਹੁਣ ਮੇਰਾ ਸ਼ਗਨ ਦੇ ਦਿਓ। ਹਾਂ ਭਾਈ ਸ਼ਗਨ ਦੇ ਦਿੰਦੇ, ਕਿੰਨੇ ਨੇ ਭਾਈ ਦੱਸ? 5500 ਬਣਦਾ। ਸੁਰਮਾ ਦਾ ਭਾਈ 20 ਰੁਪਈਆਂ ਦਾ ਪਾਇਆ, ਮੰਗ ਖੜੀ 5500 ਹੈ। ਤੈਨੂੰ ਕਾਹਦੇ ਨਾ ਆਉਂਦੇ? ਓਏ ਚੱਲ ਦੇ ਦੇ 200 ਰੁਪਈਆ 200। ਅੱਛਾ ਮੈਂ 200 ਵਾਲੀ ਆ, ਆ ਲੈ ਲੈ, ਹੋਰ ਤੂੰ 5000 ਵਾਲੀਆਂ ਮਾਰਦੀ ਆ ਪਕਾਈ। ਮੈਂ ਬੇਇੱਜ਼ਤੀ ਕਰਦੀ, ਮੈਂ ਤੈਨੂੰ ਆਖਿਆ ਨਾ ਲੈ ਕੇ ਆਈ, ਓਏ ਆ ਲੈ ਆ ਲੈ 400 ਲੈ ਫੜ ਲੈ ਫੜ ਫੜ, ਓਏ ਰਹਿਣ ਦੇ ਯਾਰ ਰਹਿਣ ਦੇ। ਮਾਸੀ ਜੀ ਤੂੰ ਵੱਡੇ ਘਰ ਦੀ ਆ ਨਾ, ਆਏ ਫਿਰ ਅਡਵਾਈਆਂ ਨਾ ਕਰ ਇੱਥੇ, ਠੀਕ ਆ? 10000 ਦਾ 6 ਚੱਕੀ ਫਿਰਦੀਆਂ ਮੈਂ। ਓਏ ਚਲੋ ਚਲੋ, ਮਾਰੀ ਨੇ ਪਕਾਈ, ਸੁਰਮਾ ਤਾਂ ਕੁੜੀ ਨੇ ਪਾਇਆ 20 ਵਾਰੀ ਵਾਗੀ, ਮੈਂ ਕੋਲੇ ਨਹੀਂ ਖੜੀ,
ਚੱਲੀਏ ਹੁਣ ਜਵਾਕੋ ਸੇਰੇ ਰਹਿ ਗਏ ਸੇਰੇ ਲੈ ਪਰ ਮਿੰਟ ਮਾਰੋ ਭਾਈ ਚਲੋ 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 ਕੁਵੇੜਾ ਨਾ ਕਰੂ ਕਿੱਥੇ ਆ ਸੇਰੇ ਆ ਸੀ ਆ ਸੀ ਲੈ ਚਲੋ ਚਲੋ ਮਿੰਟ ਮਾਰੋ ਕੋਈ ਨਾ ਬਾਲਾ ਕੁਵੇੜਾ ਕਰ ਜਾਂਦੇ ਆ ਕਿਹੜੇ ਟਾਈਮ ਮੂੰਹ ਮੱਥੇ ਲਗਾਂਗੇ ਜਾ ਕੇ ਅਗਲਿਆਂ ਦੇ ਲਿਆਓ ਭਾਈ ਸੇਰਿਆਂ ਦੀ ਤਾਂ ਬੋਲੀ ਬੋਲੀ ਗਾ ਦੇ ਕੋਈ ਭਾਈ ਦੇਖਿਓ ਕੀ ਕੀ ਕਹਿੰਦਾ ਮੈਂ ਨਹੀਂ ਬੋਂਦੀ ਇੰਨੀ ਰਾਹੀ ਮੇਰਾ ਫੁੱਫੜ ਜਾਨ ਚੜਿਆ ਇਨਾ ਰਾਹਦਾਰੀ ਤਾਂ ਖੰਡ ਬਣਿਆ ਅਕਰਾ ਨੂੰ ਭਾਈ ਫੋਟੋ ਖਰਾਬੀ ਹੁਣ ਕਰਦੀ ਭਾਈ ਦੋ ਤਿੰਨ ਫੋਟੋਆਂ ਕਰਦੀ ਤੇ ਫੇਰ ਕਿਤੇ ਗੁੱਸੇ ਹੋਏ ਹੋਣਾ ਚੰਦਰੀਆਂ ਕਹਿਣਗੇ ਸਾਡੀ ਫੋਟੋ ਨਹੀਂ ਖਿੱਚੀ ਹੈਗੀ ਤੈਨੂੰ ਨੂਰ ਦੇ ਨੂਰ ਦੀ ਬੇਬੇ ਜੀ ਉਹ ਭਾਈ ਬਾਲਾ ਵੀ ਨਾ ਕਸੀ ਕਿ ਤੂੰ ਮੱਥਾ ਦੁਖਣ ਲਾ ਦੇ ਅੱਖਾਂ ਤੇ ਆ ਜਾਊਗਾ ਹਾਂ ਠੀਕ ਹੈ ਦੇਖ ਲਓ ਉਹ ਠੀਕ ਹੈ ਭਾਈ ਬੰਤਾ ਕਰਾਂ ਲੈ ਲਓ ਜੀ ਹਾਂ ਭਾਈ ਸਾਨੂੰ ਵੀ ਦੇ ਦੇ ਹੁਣ ਸ਼ਗਨ ਆ ਤੁਹਾਨੂੰ ਕਿੰਨੇ ਲਵਾਂ ਭਾਈ 4000 ਲੈ ਲਾ ਫੁੱਪੜਾ ਸਤਾ ਅੱਧੇ ਕਰ ਲਈ ਲੈ ਫੋਟੋ ਕਰ ਲੈ ਲੈ ਤੁਸੀਂ ਚਲੋ ਬਾਣੀ ਦੇ ਸਕਦੇ ਪਹਿਲੀ ਬਹੁਤ ਕਬੀੜਾ ਹੋ ਰਿਹਾ ਅਸੀਂ ਤਾਂ ਸ਼ਗਨ ਮਨਾਵਾਂਗੇ ਤੂੰ ਤਾਂ ਨਹੀਂ ਕਿਸੇ ਨੂੰ ਠਿਆਨੀ ਦੇਣੀ ਹੈਗੀ ਉੱਥੇ ਜਾ ਕੇ ਮਨਾ ਲਾਂਗੇ ਕੀ ਹੋ ਰਿਹਾ ਚਲੋ ਲੇਟ ਹੋਣ ਲੱਗ ਰਿਹਾ ਪਾ ਸਲਾਮੀ ਖੜਾ ਹੋ ਕੇ ਚਲੋ ਬਾਬਾ ਉੱਥੇ ਜਾ ਕੇ ਦੂਰੀ ਬਰੀ ਪਾ ਦਿਓ ਇਕੱਠੀ ਨਿਬੇੜ ਦਾਂਗੇ ਉੱਥੇ ਤੈਨੂੰ ਕੀ ਪਤਾ ਵੇ ਅਮਲੀਆ ਡੱਕਿਆ ਰਹਿਣਾ ਇਹ ਵੀ ਕੋਈ ਬਿਹਾਰ ਹੁੰਦਾਗਾ ਚਲੋ ਚੰਗਾ ਭਾਈ ਚੰਗਾ ਸਾਡੇ ਬਰੀ ਤਾਂ ਕਰਿਆ ਨਹੀਂ ਆ ਜਾ ਕੇਰਾ ਪਾਈਏ ਸਲਾਮੀ ਨੂੰ ਮੇਰੀ ਕੰਮ ਖੜ ਜਾ ਮਾਸੜ ਜੀ ਫੁਲਕਾਰੀ ਤਾਂ ਦੇ ਦਾਂ ਬਸ ਕਰੋ ਵੱਖ ਬਹੁਤ ਹੋ ਗਿਆ ਚਲੋ ਕਰਾਂ ਕਬੀਲਾ ਹੋ ਗਿਆ ਲਾ ਦੇ ਪੁੱਤ ਜਿੰਦਾ ਕਰਾਂ ਮਿੰਟ ਮਾਰ ਪਈ ਲਾ ਚਲੋ ਬੈਠੋ ਕਰਾਂ ਜੀਪ ਤੀ ਬਜਾ ਉਧਰ ਮੈਂ ਤਾਂ ਇੱਥੇ ਬੈਠੂਗੀ ਓਏ ਜੀਪ ਚ ਬਜਾ ਇੱਧਰ ਮੁੰਡਾ ਬੈਠੂ ਸਾਗਨ ਵਾਲੀਆਂ ਕੁੜੀਆਂ ਬੈਠ ਤੂੰ ਉਧਰ ਬਜਾ ਮੈਂ ਤਾਂ ਨਵੀਂ ਗੱਡੀ ਚ ਬੈਠੂਗੀ ਆਈ ਆ ਜਦੋਂ ਇਹ ਚ ਉਹ ਤੇ ਬਹਿ ਜਾ ਜੀਪ ਦੀ ਬਾਲੀ ਸੋਹਣੀ ਲੱਗਦੀ ਆ ਦੇਖਤਾ ਸੀ ਉਹਦਾ ਕੀ ਪਤਾ ਛਗੜੇ ਦਾ ਟਾਇਰ ਖੁੱਲ ਕੇ ਉੱਡ ਜਾਏ ਓਏ ਨਹੀਂ ਖੁੱਲਦਾ ਨਹੀਂ ਖੁੱਲਦਾ ਟਕਾਈ ਨਾ ਲੈ ਕੇ ਚਲੀ ਚੰਗਾ ਓ ਮਾਸੀ ਤੂੰ ਬਹਿ ਤਾਂ ਸਹੀ ਤੈਨੂੰ ਝੂਟਾ ਦੇ ਕੇ ਰੱਖੀ ਸਿਆਣਾ ਬੰਦਾ ਉਧਰ ਵੀ ਚਾਹੀਦਾ ਉਧਰ ਸਾਰੇ ਜਵਾਕ ਨੇ ਤੂੰ ਸਿਆਣੀ ਵਿਆਣੀ ਚੱਲ ਉਧਰ ਬਹਿ ਜਾ ਸਿਆਣੀ ਆ ਮੈਂ ਹਾਂ ਹਾਂ ਚੱਲ ਮੈਂ ਬਹਿ ਜਾ ਨਹੀਂ ਫਿਰ ਬਹਿ ਜਾ ਬਹਿ ਜਾ ਕਿਤਾ ਮੈਂ ਇਹ ਚ ਬਹਿਣਾ ਸੀ ਨਾ ਉਧਰ ਬਹਿ ਜਾ ਆ ਜਾ ਨਾਲੇ ਮੂਰੇ ਬੈਠੀ ਹਵਾ ਦੇਖੀ ਲੱਗਦੀ ਚੱਲ ਚੱਲ ਬਹਿ ਜਾ ਕਰਾਂ ਬਹਿ ਜਾ ਆ ਟੱਲ ਵਾਲੀ ਆ ਕਰਾਂ ਉਹਲੇ ਬੈਠੀ ਕਰਾਂ ਬਹਿ ਜਾ ਬੈਜੋ ਭਾਈ ਬੈਜੋ ਆਜੋ ਆਜੋ ਲਾ ਲਾ ਭਾਈ ਬਹਿ ਗਏ ਸਾਰੇ ਹਾਂ ਬਹਿ ਗਏ ਪੁੱਤ ਮੇਰੀ ਘਰ ਵਾਲੀ ਤਾਂ ਦੀਦੀ ਨੀ ਦੇਖ ਲਾ ਪੁੱਤ ਵਿੱਚ ਹੀ ਹੋਊਗੀ ਮੈਂ ਦੇਖਦਾ
ਖੜ ਜਾ ਖੜ ਜਾ ਬਾਬਾ। ਤੂੰ ਇੱਥੇ ਬੈਠੀ ਆ ਕਿ ਉਧਰ ਚੱਲ? ਉਹ ਮੈਂ ਨਹੀਂ ਕਿ ਮੈਂ ਤਾਂ ਇੱਥੇ, ਮੈਨੂੰ ਖੜਕਾ ਵਾਲਾ ਕਰਦੀ ਆ। ਖੜਕੇ ਨੂੰ ਸਾਲੀ ਬਣਿਆ ਬਾਬਾ, ਇਹਨੂੰ ਭੇਜ ਉਧਰ। ਓਏ ਕੁਛ ਨਹੀਂ ਹੁੰਦਾ ਕੰਜਰ ਦਾ, ਬਹਿ ਜਾਣ ਦੇ ਇੱਧਰ। ਓ ਕੀ ਹੋ ਗਿਆ ਹੀਰਿਆ? ਓ ਚਾਚਾ ਮੇਰੀ ਤੀਵੀਂ ਨੂੰ ਉਧਰ ਬਿਠਾ ਦਿਓ। ਓ ਕੋਈ ਨਾ ਕੋਈ ਨਾ, ਬੈਠੇ ਫਿਰ ਕੀ ਹੋ ਗਿਆ? ਉਰੇ ਵੀ ਆਪਦਾ ਪਰਿਵਾਰ ਆ, ਉੱਥੇ ਵੀ ਆਪਦਾ ਪਰਿਵਾਰ ਆ ਭਾਈ। ਚੱਲ ਚੰਗਾ, ਤੂੰ ਗੌਰ ਰੱਖੀ ਜੰਗਾ। ਕੋਈ ਨਾ ਕੋਈ ਨਾ, ਸ਼ੇਰਾ ਚਲੋ ਕਰ। ਬਾਬਾ ਤੂੰ ਵੀ ਗੌਰ ਰੱਖੀ। ਓ ਪੂਰੀ ਗੌਰ ਰੱਖਾਂਗੇ। ਤੇ ਗੱਡੀ ਦਾ ਹੱਕ ਲੋ ਯਾਰ, ਕਿਹੜੇ ਵੇਲੇ ਸਟਾਰਟ ਕਰੀ ਖੜਾ, ਲੇਟ ਹੋਈ ਜਾਂਦੇ ਆ। ਓ ਬਾਬਾ ਤੈਨੂੰ ਪਤਾ ਤਾਂ ਹੈਗਾ, ਧੱਕਾ ਲਵਾਉਣਾ ਪੈਂਦਾ ਪਹਿਲਾਂ। ਉਹਨਾਂ ਨੂੰ ਟਾਰ ਕੇ ਲਵਾ, ਧੱਕਾ ਉਹਨਾਂ ਦਾ ਲਵਾਉਣਾ। ਓਏ ਧੱਕਾ ਲਵਾਓ ਪਹਿਲਾਂ, ਮੇਰੇ ਸਾਲੇ ਵਿੱਚ ਬਹਿ ਗਏ। ਲਵਾਉਣੇ ਆ ਲਾਓ, ਮੇਰੇ ਸਾਲੇ ਜ਼ੋਰ ਲਾ ਲਓ, ਜ਼ੋਰ ਦੀ ਜ਼ੋਰ ਦੀ ਜ਼ੋਰ ਦੀ। ਚੜ ਜਾ ਚੜ ਜਾ ਚੜ ਜਾ ਚੜ ਜਾ ਚੜ ਜਾ। ਕਾਰ ਵਿਹਾਰ ਵੀ ਕਰਨਾ ਇਹ ਤਾਂ, ਮੂਹਰੇ ਕੱਢ ਭੈਣ ਚੋਦ ਤੋਂ। ਉਹ ਮੂਹਰੇ ਰੇੜਾ ਆਉਂਦਾ, ਉਹਨੂੰ ਲੰਘ ਜਾਣ ਦੇ ਮਗਰ। ਹਾਂ ਹਾਂ, ਕੱਢਦੇ ਆਪਾਂ ਮੂਹਰੇ ਭੈਣ ਚੋਦ। ਐ ਤੁਰੀ ਜਾਂਦਾ ਮੇਰਾ ਸਾਲਾ, ਜਿਵੇਂ ਬੰਦਾ ਤੁਰ ਕੇ ਜਾਂਦਾ ਹੁੰਦਾ। ਉਹ ਤਾਂ ਲੱਗਦਾ ਦੂਜੇ ਗੇਅਰ ਚ ਲਈ ਜਾਂਦਾ ਗਾ, ਟਾਪ ਟੂਪ ਤਾਂ ਉਹ ਪਾਉਂਦਾ ਨੀ ਗਾ। ਉਹ ਕਿਹੜਾ ਫੜਾ ਸੀ ਉਹਨੂੰ ਗੱਡਾ ਭੈਣ ਚੋਦ। ਤੈਨੂੰ ਗੋਲੀਆਂ ਦੇ ਟੱਕੀ ਨੂੰ ਕਿਹੜਾ ਪਤਾ ਲੱਗਦਾ ਹੋਣਾ ਕਿੱਧਰ ਜਾਣਾ, ਪੁੱਛ ਲਾ ਉਹਨਾਂ ਨੂੰ ਅਜੇ। ਮਾਸੀ ਮੈਨੂੰ ਸਭ ਪਤਾ, ਜੇ ਮੈਂ ਸਿੱਧਾ ਜਾਣਾ ਬਸ। ਜੇ ਗਲਤ ਲੈ ਗਏ ਨਾ, ਮੈਂ ਜੋੜੇ ਨਾਲ ਸਿਰੀ ਸਿਰ ਕੁੱਟੂਦਾ। ਮੈਂ ਕਿਹਾ ਦੇਖੀ ਚੱਲ ਮਾਸੀ, ਇਹਨੂੰ ਤੋੜ ਲਾ ਹੁਣ। ਇਹ ਭਜਾਉਣ ਵਾਲੀ ਨੀ ਹੈਗੀ। ਕਿਉਂ? ਹਾਂ ਫੇਰ ਕਹੇਗੀ ਕੁਛ ਖੁੱਲ ਗਿਆ, ਨਾਲੇ ਤੇਰਾ ਖੁੱਲ ਜੂ ਕੁਛ। ਏਦੂ ਮੁੜ ਕੇ ਨੀ ਮੈਂ ਚੜਦੀ ਇਹਦੇ ਜੀਪੜੇ ਦੇ ਤੇ। ਹਵਾ ਦੇ ਕਿੰਨੀ ਸੋਹਣੀ ਆਉਂਦੀ ਆ, ਠੰਡੀ ਠੰਡੀ। ਬੇ ਮਰ ਜਾਣਾ, ਸੀਸਾ ਤਾਂ ਪਵਾ ਲੈਂਦਾ ਇਹਦੇ। ਉਹ ਸੀਸਾ ਤਾਂ ਮਾਸੀ ਫੁੱਟ ਜਾਂਦਾ। ਫੁੱਟ ਜਾਂਦਾ, ਚੰਗਾ ਹੁਣ ਥੋੜੀ ਜਿਹੀ ਤਾਂ ਹੋਰ ਭਜਾ ਲਾ। ਲੈ ਨਿਕਲਦੀ ਨੀ ਪੁੱਤਿਆਂ ਦੀ। ਨੀ ਲਾ ਦੇ, ਟਾਈਮ ਨਾ 9 ਵੱਜ ਗਏ। ਨੀ ਲਾਉਣੀ ਹੈ, ਨਿਕਾਲੋ ਅੰਦਰ ਹੀ ਬੜੀ ਬੈਠੀ। ਬਾਹਰ ਆ ਜਾ, ਕੋਈ ਗੀਤ ਗੂਤ ਗਾ ਲਈਏ, ਫਿਰ ਬਰਾਤ ਆ ਜੂਗੀ। 11 ਵਜੇ ਤਾਂ ਬਰਾਤ ਆ ਜੂਗੀ। ਵਾਹ, ਇਹ ਤਾਂ ਸਾਰਾ ਦਿਨ ਸੁਰਖੀ ਪਾਊਡਰ ਹੀ ਨੀ ਲੋਟ ਆਉਂਦਾ ਇਹਦਾ। ਕਿੰਨੇ ਮੂੰਹ ਥਿਪਲੇ ਤੇ ਬੂਥਾ ਤੇ ਤਾਂ ਇਹੋ ਜਿਹਾ ਰਹੂਗਾ ਕਾਲੋ ਦਾ। ਉਹ ਹੈਗੀਆਂ ਸਕੀਨੀ ਲਾਉਣ ਨੂੰ, ਸਾਨੂੰ ਕੀ ਲੋੜ ਪੈਂਦੀ ਆ। ਉਹਦੇ ਅੱਜ ਮੇਰਾ ਵਿਆਹ, ਜੇ ਅੱਜ ਨਾ ਮੈਂ ਸਕੀਨੀ ਲਾਈ ਤਾਂ ਲਾਉਂਗੀ ਕਦੋਂ? ਲਾਵਾਂਗੀ। ਲੈ ਕੁੜੇ ਸੋਹਣੇ ਸੋਹਣੀ ਮਹਿੰਦੀ ਲਾ ਦੇ। ਨਹੀਂ ਮਹਿੰਦੀ ਤਾਂ ਛੱਡ, ਪਹਿਲਾਂ ਆਹ ਤਾਂ ਦੱਸ ਵਿਆਹ ਦੋਨੇ ਕੌਣ ਨੇ? ਨਹੀਂ ਆਹ ਤੇ ਮੇਰੀ ਭਾਣ ਜਨੋਂ ਹੈ, ਫਾਜ਼ਿਲਕਾ ਏਰੀਏ ਚੋਂ। ਅੱਛਾ, ਆਹ ਮੇਰੀ ਭਾਣ ਜੀ ਹੈਗੀ। ਅੱਛਾ ਕੇ, ਮੈਂ ਕਿਹਾ ਚੱਲ ਕੋਈ ਆ ਦੱਸ ਰਹੀ ਕਬੀਲਾ ਤਾਂ ਸੱਦ ਲਾ ਮੈਂ। ਅੱਛਾ ਤੇ ਸਾਨੂੰ ਉਦੋਂ ਹੀ ਦੱਸ ਦਿੰਦੀ ਤੂੰ। ਤੇਰੇ ਗੀਤ ਗਾਓ ਹੁਣ। ਬੋਲਦਾ ਤਾਂ ਨਹੀਂ, ਉਧਰ ਭਾਸ਼ਾ ਥੋੜੀ ਜਿਹੀ ਹੋਰ ਮੂਆਂਗੀ। ਗੀਤ ਗਾਲੋ ਕੋਈ ਨਾਲ, ਹੋਰ ਗਾਓ। ਲੈ ਚਲੋ ਗਾਓ। ਮੋਰਾ ਨੇ ਪਹਿਲਾ ਪਾਲੀਆਂ ਬਾਬਲ ਜਮ ਜਮ ਰੋਵੇ, ਤੂੰ ਕਿਉਂ ਰੋਵੇ ਬਾਬਲਾ ਦੀਆਂ ਤਨੇ ਵੇ ਪਰਾਏ। ਇੱਕੋ ਸਾਡੀ ਬੇਨਤੀ, ਸਾਨੂੰ ਦੂਰ ਨਾ ਵਿਆਹਿਓ। ਦੂਰਲੇ ਪੈਂਡੇ ਦੂਰ ਵੇ ਸਾਨੂੰ ਮਿਲਿਆ ਨਾ ਜਾਵੇ। ਨੀ ਛੱਡੋ ਤੋ ਹੈ ਨੂੰ,
ਨਹੀਂ ਪਹਿਲਾਂ ਮੇਰੇ ਬੰਦੇ ਦਾ ਨਾਂ ਲਿਖ ਕੇ ਦੇ ਇਧਰਲੇ ਹੱਥ ਤੇ ਨਹੀਂ ਆ ਤਾਂ ਪੂਰੀ ਹੋ ਜਾਣ ਦਿੰਦੀ ਨਹੀਂ ਪਹਿਲਾਂ ਇਧਰ ਮੇਰਾ ਨਾਂ ਲਿਖ ਮੈਨੂੰ ਨਹੀਂ ਪਤਾਗਾ ਨਹੀਂ ਲਿਖਦੇ ਨਹੀਂ ਹੋਰ ਲਪੜਾ ਵੇ ਨਹੀਂ ਲਿਖਦੇ ਤੇ ਖਾਸਮ ਦਾ ਨਾਂ ਹੋਰ ਨਹੀਂ ਮਰ ਜੂਗੀ ਇੱਥੇ ਨਹੀਂ ਐ ਕੋ ਬੋਲਦੀ ਐ ਸੁਖਣਾ ਤੇਰਾ ਤਾਂ ਚਾਚਾ ਲੱਗਦਾ ਲਿਖਦੇ ਵੀ ਤਾਂ ਚੱਕ ਰੱਖਿਆ ਸਾਨੂੰ ਤੂੰ ਸਮਾਰ ਕੇ ਰਾਰਾ ਲਿਖਦੇ ਰਾਰਾ ਰਾਰਾ ਮੈਂ ਉਹੀ ਲਿਖਦੀਆਂ ਰਾਰਾ ਦੇਖ ਨੀ ਫੀਲਿੰਗਾਂ ਕਿੰਨੀਆਂ ਚੱਕਦੀਆਂ ਰੰਡੀ ਨੀ ਸੁਖਣਾ ਬੋਲ ਜਾਪੜਾ ਦੇ ਖਾ ਲਈ ਹੋਰ ਮਸਾ ਮੇਰਾ ਘਰ ਵਸਣ ਲੱਗਿਆ ਕੁਫਰ ਤੋਲਦੀ ਹੈ ਮੂੰਹ ਚੋਂ ਮੇਰੇ ਪਿਓ ਦੀ ਰੰਨ ਚੰਗਾ ਨਹੀਂ ਬਸ ਲੜੋ ਨਾ ਨਹੀਂ ਲੜੋ ਨਾ ਤੁਸੀਂ ਜੀ ਕਾਲੋ ਗੁੱਸਾ ਕੀ ਕਰਦੀ ਹੈ ਤੇਰੀ ਮਾਸੀ ਦਾ ਘਰ ਵਸਦਾ ਤਾਂ ਤੁਜੇ ਰਹਿਣੀ ਜਾਂਦਾ ਨਾ ਮਾਸੀ ਬਥੇਰਾ ਚਾ ਸਾਨੂੰ ਤੇਰੇ ਵਿਆਹ ਦਾ ਨਹੀਂ ਹਾਂ ਹੀ ਪੈਂਦਾ ਰਾਲਾ ਹਾਂ ਐਂ ਪੈਂਦਾ ਹਾਂ ਲੈ ਖੜ ਜਾ ਨਾਲੇ ਦੋਹਾ ਪੂਰਾ ਕਰ ਲਿਓ ਨੀ ਮੋਰਾ ਨੀ ਪਹਿਲਾ ਪਾਲੀਆਂ ਮੀ ਜਮ ਜਮ ਰੋਵੇ ਤੂੰ ਕਿਉਂ ਰੋਵੇ ਅਮੀਰ ਦੀਆਂ ਤਨ ਵੀ ਪਰਾਏ ਨੀ ਆਏ ਕਰ ਕਾਲੋ ਉਹ ਤੇਰਾ ਪਿਓ ਸੁੱਤਾ ਪਿਆ ਉਹਨੂੰ ਠਾ ਲਾ ਬਰਾਤ ਬੂਹੇ ਤੇ ਆਉਣ ਨੂੰ ਖੜੀ ਹੈਗੀ ਜਾਂ ਤੁਸੀਂ ਕੰਮ ਕਰੋ ਮੈਂ ਇਸ ਕੋ ਨਹੀਂ ਆਂਗੀ ਨੀ ਬਸ ਹੁਣ ਤੂੰ ਮਹਿੰਦੀ ਸਕਾ ਨੀ ਤੂੰ ਖੜੀ ਹੋ ਭੈਣੇ ਪਾਣੀ ਗਰਮ ਕਰ ਇਹਦੇ ਵਾਸਤੇ ਜੱਟ ਨਾਲ ਹੀ ਤਿਆਰ ਹੋ ਜੀ ਆਪਾਂ ਸਾਰੀਆਂ ਗਦਾ ਗਦ ਪਾਣੀ ਦਿੱਤਾ ਹੋ ਜੂਗੀ ਜੱਟ ਨੀ ਆ ਉਹਨਾਂ ਦੇ ਫੋਨ ਆਈ ਜਾਂਦੇ ਦਵਾ ਦਵ ਕਰੋ ਤਿਆਰੀ ਹੋਰ ਮੇਰਾ ਮੇਕਅਪ ਕਰ ਦਿਓ ਨੀ ਬਹਿ ਜਾ ਤੂੰ ਮਹਿੰਦੀ ਸਕਾ ਲੈ ਮੇਕਅਪ ਦੀ ਨੀ ਮੈਂ ਪਿਆਰ ਨਾਲ ਸਕਾਉਂਗੀ ਨੀ ਰਾਰਾ ਲੱਲੇ ਨੰਨਾ ਆਈ ਲਵ ਯੂ ਰਲਾ ਓਹੋ ਰਲਾ ਹਾਂ ਭਾਈ ਗੱਡੀ ਰੋਕਿਓ ਕੀ ਹੋ ਗਿਆ ਮੇਰਾ ਤਾਂ ਮੂਤ ਦਾ ਜ਼ੋਰ ਪਿਆ ਪਿਆਗਾ ਹੈ ਉਹ ਭਾਈ 5-7 ਮਿੰਟ ਖੜ ਜਾ ਪਹੁੰਚਣ ਵਾਲਿਆਂ ਜਾ ਕੇ ਉੱਥੇ ਹੀ ਕਰ ਲਿਓ ਹੁਣ ਉਦੋਂ ਤਾਂ ਮੇਰੀ ਸਾਰੀ ਸੁਤਨ ਭਿੱਜ ਜੂਗੀ ਉਹ 5 ਮਿੰਟ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ ਬੈਠੇ ਰਹੋ ਉਹ ਰਲਿਆ ਇਹਨਾਂ ਨੂੰ ਕਰ ਲੈਣ ਦੇ ਪਿਸ਼ਾਬ ਆਪਣੇ ਤਾਂ ਟ੍ਰਾਂਸਫਾਰਮਰ ਲੱਗਿਆ ਹੁੰਦਾ ਆਪਾਂ ਤਾਂ ਰੋਕ ਲੈਣਾ ਤੀਵੀਂ ਨਹੀਂ ਪਿਸ਼ਾਬ ਰੋਕ ਸਕਦੀ ਤਾਂ ਵਿੱਚ ਨਿਕਲ ਜਾਂਦਾ ਉਹ ਕੀ ਕਹੀ ਜਾਂਦਾ ਮਗਰਾ ਤੂੰ ਉਹ ਕੀ ਕਹੀ ਜਾਂਦਾ ਗੱਲ ਸੱਚੀ ਹੈ ਯਾਰ ਰੋਕ ਲੋ ਬਾਬਾ ਜੀ ਤੁਸੀਂ ਕਿਵੇਂ ਖੜੇ ਹੋ ਸਾਨੂੰ ਪਤਾ ਜੀ ਇੱਧਰ ਦੀ ਆਓਗੇ ਤੁਸੀਂ ਇੱਥੇ ਖੇਤਾਂ ਚ ਕੀ ਕਰਦੇ ਹੋ ਉਹ ਕਰਨਾ ਜੀ ਮਾਚੀ ਲੈ ਇਹਨਾਂ ਨੂੰ ਪਤਾ ਹੀ ਹੁਣ ਪਿੰਡ ਚ ਪਤਾ ਹੁੰਦਾ ਮੁੰਡਾ ਮੇਰਾ ਤਾਂ ਆਪ ਪਿਸ਼ਾਬ ਦਾ ਪ੍ਰੈਸ਼ਰ ਪੈ ਗਿਆ ਉਹ ਤੂੰ ਵੀ ਹੁਣ ਉੱਥੇ ਕਰ ਲਈ ਬਾਈ ਆ 5 ਮਿੰਟ ਉਹ ਕੁਛ ਨਹੀਂ ਹੁੰਦਾ ਮੈਂ ਮਾਰ ਹੁਣ ਸਰਲਾ ਮਾੜਾ ਜਿਹਾ ਬਸ ਆ ਗਿਆ ਬਹਿ ਜਾਂਦਾ ਮਹਾਂ ਓਏ ਆ ਗਿਆ ਬਸ 1 ਮਿੰਟ ਜੀ ਆ ਗਿਆ ਜਾ ਆ ਹਾਏ ਬਾਬਾ ਤੈਨੂੰ ਸ਼ਰਮ ਨਹੀਂ ਆਉਂਦੀਗੀ ਓ ਭਾਈ ਮੇਰੇ ਤਾਂ ਆਪ ਮੂਤ ਬੱਚਣ ਨਿਕਲਣ ਵਾਲਾ ਸੀ ਬਲੈਡਰ ਪਟਣ ਵਾਲਾ ਹੋਇਆ ਪਿਆ ਸੀ ਮੈਂ ਤਾਂ ਤੈਨੂੰ ਸਿਆਣਾ ਸਮਝਿਆ ਸੀ ਤੂੰ ਤਾਂ ਸਾਰਿਆਂ ਨੂੰ ਹਠਰ ਕੀ ਨਿਕਲਿਆ ਓ ਕੋਈ ਨਾ ਭਾਈ ਕੋਈ ਨਾ ਕਰ ਲੈ ਮੈਂ ਤਾਂ ਇੱਧਰ ਹੋ ਜਾਣਾ ਕਰ ਲੈ ਬੇਸ਼ਰਮ ਜਾਲਾ ਲੈ ਕਰ ਲੈ ਕਰ ਲੈ ਕਰ ਲੈ ਏ ਬੂ ਆ ਮੱਗਰ ਕਿੱਧਰੋਂ ਨਿਕਲਿਆ ਆਉਂਦਾ ਗਾ ਮੈਨੂੰ ਲੱਗਦਾ ਚਾੜਤਾ ਕੋਈ ਚਾਹੁੰਦੇ ਨੇ ਮੇਰੇ ਵਾਲੀ ਵੀ ਆਉਂਦੀ ਆ ਮਗਰ ਮੈਨੂੰ ਲੱਗਦਾ ਠੋਕਤੀ ਕੀ ਕਹਿਣਾ ਵਚਨ ਤਾਂ ਹੋ ਗਿਆ ਮਾਸੀ ਜਿਹੜਾ ਕੰਮ ਆਉਣਾ ਸੀ
ਐ ਨਾ ਬੋਲ ਉਹਦੇ ਇੱਕ ਨਾਲਾ ਜਿਹਾ ਬੰਨੀ ਆਉਂਦੀ ਆ ਚੱਲ ਕੋਲੇ ਚੱਲ ਜੀਦ ਨੇ ਮੈਨੂੰ ਪਹਿਲੀ ਪਤਾ ਸੀ ਤੈਨੂੰ ਆ ਕੇ ਨਾ ਅੱਗੇ ਕੱਢਣ ਦੇ ਜੀਪ ਇਹਨਾਂ ਨੂੰ ਮੈਂ ਉਹਨੂੰ ਪਹਿਲੀ ਕਿਹਾ ਸੀ ਵੀ ਇੱਧਰ ਬਹਿ ਜਾ ਮੇਰੇ ਸਾਈਡ ਦੀ ਮੰਨੀ ਨੀ ਹੁਣ ਹੋ ਗਿਆ ਕੰਮ ਜਿਹੜਾ ਆਉਣਾ ਸੀ ਤੂੰ ਕਹਿੰਦਾ ਸੀ ਮਾਸੀ ਬਹਿ ਜਾ ਮਾਸੀ ਬਹਿ ਜਾ ਮੈਨੂੰ ਪਤਾ ਸੀ ਇਹਦਾ ਮੱਗਰ ਦਾ पेशाब करन गए तू शक करी जाना तू पता पेशाब कानू चाचा मैं की देखा खसम ने मूतन गया सी मैं पुछ ਮਾਤੀ ਤੂੰ ਸਿਆਣੀ ਬੇਟੀ ਤੇ ਸ਼ਰਮ ਨਹੀਂ ਆਉਂਦੀ ਮੇਰੇ ਤੇ ਦੂਸੜ ਲਾਉਣੀ ਹੈ ਇਕੱਠੀ ਕਿਉਂ ਮੂਤਣ ਗਏ ਤੂੰ ਨਹੀਂ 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 ਕੁੜਮਣੀ ਸਿਆਣੀ ਗੱਲ ਕਰਿਆ ਕਰਦੇ ਪਿਸ਼ਾਬ ਕਰਨ ਗਏ ਇੱਧਰ ਤੁਸੀਂ ਵੀ ਰੌਲਾ ਪਾ ਕੇ ਬੈਠੇ ਨਾਲੇ ਤਾਂ ਦੋਨੇ ਬੰਦੇ ਆਉਂਦੇ ਓਏ ਤਾਂ ਇੱਧਰ ਗਈ ਸੀ ਮੈਂ ਪਰਲੀ ਸ਼ਰਮ ਚ ਗਿਆ ਸੀ ਪਰਲੀ ਮੈਂ ਦੇਖਿਆ ਉੱਥੋਂ ਮੈਨੂੰ ਆ ਕੇ ਦਵਾਨਾ ਨਾ ਬਾਬਾ ਤਾਂ ਸੀਟੀ ਮਾਰਨੀ ਸੀ ਓਏ ਯਾਰ ਮੇਰਾ ਵੀ ਮੂਤ ਦਾ ਬਲੱਡਰ ਪਟਣ ਵਾਲਾ ਸੀ ਮੈਂ ਬਾਕਿਆ ਯਾਰ ਉਹ ਬਸ ਤੁਸੀਂ ਲੜੋ ਨਾ ਚਲੋ ਕਰਾ ਚੱਲ ਨਾ ਉੱਧਰ ਬੈਠ ਚੱਲ ਕੇ ਮੈਂ ਤਾਂ ਇੱਥੇ ਬੈਠੂ ਉੱਧਰ ਬੈਠ ਮੇਰੇ ਚੱਲ ਜੀ ਦੇ ਖੌਸੜਾ ਲਾਉਂ ਮੈਂ ਚੱਟ ਕੇ ਦੇ ਨੂੰ ਮੈਂ ਉਹ ਚੱਲ ਕੋਈ ਨਾ ਭਾਈ ਉੱਧਰ ਬੈ ਜਾ ਉੱਧਰ ਬੈਠ ਚਲੋ ਚੱਲ ਬੈਠ ਘਾਟੋ ਬੈਠਾ ਦਾਦਾ ਜਾਂਦਾ ਉਹ ਕੁਛ ਨਹੀਂ ਕੀਤਾ ਮੂਤ ਕੇ ਪੁੱਛ ਲੈ ਇਹ ਸਾਲੇ ਦੀ ਨੂੰ ਕਹਾ ਸੀ ਹੁਣ ਰੜਾ ਥੋੜਾ ਝੂਠ ਬੋਲਦਾ ਹੈ ਨੀ ਸੁਖੀ ਨੀ ਹਾਂ ਉਹ ਬਾਲੀ ਲੇਟ ਹੋ ਗਏ ਪੁੱਤ ਸੂਰਜ ਇਧਰੋਂ ਚੜ ਕੇ ਇਧਰ ਆ ਗਿਆ ਨੀ ਉਹ ਬਟਨੇ ਚ ਲੇਟ ਹੋ ਗਏ ਮੈਨੂੰ ਪਤਾ ਉਹਨਾਂ ਦਾ ਤੂੰ ਨਵੀਂ ਨਾ ਅੱਖਾਂ ਤੇ ਸਰੋ ਜਮਾਈ ਜਾ ਅੱਛਾ ਤੇ ਤੁਸੀਂ ਇੱਥੇ ਲੜਾਈਆਂ ਕਰੀ ਜਾਂਦੇ ਹੋ ਹਾਲੇ ਤੱਕ ਸੂਰਜ ਸਿਰ ਤੇ ਆ ਗਿਆ ਹਾਲੇ ਸਾਰੇ ਕਾਰ ਵਿਹਾਰ ਰਹਿੰਦੇ ਨੇ ਇੱਥੇ ਬਾਰਾਂ ਵਜਾ ਦੇ ਦੁਸਤਾਂ ਉਹੀ ਕੰਮ ਕਰਤਾ ਨੀ ਕੀ ਹੋ ਗਿਆ ਨੀ ਆਪਸ ਚ ਲੜੀ ਜਾਂਦੇ ਆ ਉੱਥੇ ਲੈ ਨੀ ਛੱਡ ਪਰੇ ਹੁਣ ਕਿੱਥੇ ਜਾ ਕੇ ਕੀ ਕਹਿੰਦੇ ਫਿਰ ਨਹੀਂ ਤੇ ਆ ਗਏ ਨੀ ਹੁਣ ਤਾਂ ਆ ਗਏ ਵੱਸ ਗਏ ਨੀ ਚੱਲੋ ਕੁੜ ਗਏ ਆਪਣੇ ਵੱਲੋਂ ਫੁੱਲ ਤਿਆਰੀ ਹੈ ਹਾਂਜੀ ਤੇ ਰੀਵਨ ਕਿੱਥੇ ਆ ਆ ਰਿਹਾ ਐਂ ਦੱਸੋ ਪੁੱਤ ਤੁਸੀਂ ਬਾਰਕਾਈ ਦੇ ਕਿੰਨੇ ਪੈਸੇ ਮੰਗੂਗਾ 11000 ਨੀ ਕਿਹੜੇ 11000 ਵਾਲੇ ਉਹ ਮੈਂ ਤਾਂ 11000 ਹੀ ਲਵਾਂਗੀ ਨਹੀਂ ਨਹੀਂ ਦੇਣੇ ਉਹਨਾਂ ਨੇ ਤੈਨੂੰ 11000 ਮੈਂ ਤਾਂ ਲਵਾਂਗੀ 11000 ਨਹੀਂ ਦੇਣੇ ਮੰਨ ਜਾ ਮੈਂ ਲਵਾਂਗੀ 5500 ਰੁਪਏ ਲੈ ਲਈ ਮੈਂ ਤਾਂ ਲਵਾਂਗੀ 11000 ਨੀ ਕਿਉਂ ਲੜਦੀਆਂ ਜਿਹੜੇ ਦੇਣਗੇ ਠੀਕ ਆਗਾ ਆਹ ਕਿੰਨੀ ਆਏ ਜਾਵਾ ਹੈ ਉਹ ਕੁੜੇ ਲਾ ਤੇਰੇ ਤਾਂ ਇਹਨੂੰ ਫੋਨ ਕੀ ਗੱਲ ਹੋਈ ਕੋਈ ਪਾਪਾ ਮੈਂ ਹੁਣੀ ਗੱਲ ਕਰਕੇ ਹਟੀ ਆ ਉਹ ਤਾਂ ਆਪਸ ਚ ਲੜੀ ਜਾਂਦੇ ਆ ਉੱਥੇ ਕਹਿੰਦੇ ਫਿਰ ਨਹੀਂ ਤੇ ਆ ਗਏ ਪਾਪਾ ਹੁਣ ਤਾਂ ਆ ਗਏ ਨੇੜੇ ਨੇ ਬਸ ਹੁਣ ਤਬਾਰ ਤਿਆਰੀ ਕਰੋ ਖੜੀਆਂ ਹੋ ਜਾਓ ਹੋਰ ਚਲੋ ਚਲ ਚਲ ਕੁੜੇ ਹੋ ਲਵੇ ਲੱਗੋ ਕੰਮ ਨੇ ਬੇੜੀਏ ਪਰੇ ਹੋਰ ਕੀ ਨਾ ਮੈਂ ਤਾਂ ਕਮਰੇ 'ਚ ਜਾਂਦੀ ਐ ਤੁਸੀਂ ਬਾਹਰ ਰੁਕ ਜਾਓ ਚਲ ਓਏ ਮੁੰਡਿਆ ਕਰਦੇ ਬੰਦ ਹੋ ਨਾ ਕਰ ਦਈਏ ਕਰਦੇ ਕਰਦੇ ਚੈੱਕ ਹਾਂ ਲੈ ਉਹ ਕਿਹੜਾ ਘਰ ਹੈ ਲੱਗਦਾ ਤਾਂ ਆਈ ਹੈ ਚਲੋ ਚਲੋ ਫਿਰ ਆ ਜਾਓ ਚਲੋ ਫਿਰ ਆ ਜਾ ਤੇ ਤੇ ਮੂਰੇ ਲੱਗ
ਸ੍ਰੀਕਾਲ ਜੀਜਾ ਜੀ ਸਤਿ ਸ੍ਰੀਕਾਲ ਜੀ ਸਤਿ ਸ੍ਰੀਕਾਲ ਓਏ ਆਹ ਲੜੀਆਂ ਹੀ ਆ ਤਾਂ ਤਾਹਾਂ ਚੱਕ ਲੈ ਓ ਲੈ ਲੈ ਮਗਰਾ ਤੂੰ ਕਰਦੇ ਨੂੰ ਉੱਪਰ ਨੂੰ ਹਾਂ ਮਾੜਾ ਮੋਟਾ ਦੇਖ ਦੂਗ ਤਾਂ ਲੈ ਕੁਛ ਹਾਂ ਹਾਂ ਕੀ ਦੇਖ ਲੈ ਬੇ ਓਏ ਮੈਂ ਕਿਹਾ ਨੋਟ ਭੁਲੇਖੇ ਨਾਲ 200 ਦੇ ਨਾਲ 500 ਦੇ ਨਾਲ ਫੜਾ ਦੇ ਕਿਤੇ ਹਾਂ ਹਾਂ ਫੇਰ ਠੀਕ ਆ ਲੈ ਭਾਈ ਛੱਡੋ ਸਾਨੂੰ ਰਾਹ ਫਿਰ ਜਾਣ ਦੋ ਪਹਿਲੇ ਸ਼ਗਨ ਸ਼ਗਨ ਤੁਸੀਂ ਮੂੰਹ ਮਿੱਠਾ ਕਰੋ ਸਾਨੂੰ ਜਾਣ ਦਿਓ ਬਸ ਪਹਿਲੇ ਸ਼ਗਨ ਦੋ ਫੇਰ ਹੀ ਮੂੰਹ ਮਿੱਠਾ ਕਰਾਵਾਂਗੇ ਕਿੰਨੇ ਮੰਗਦੇ ਹੋ 11000 ਰੁਪਿਆ ਲੈ 11000 ਬੂਤੀ ਹੈਗੀ ਐ ਤੇ ਤੁਸੀਂ ਸਾਰੀਆਂ ਨਹੀਂ ਸਾਰੀ ਘਰ ਦੇ ਬੰਦੇ ਚਿਹੇਡਾਂ ਕਰਦੇ ਵੀ ਨੀ ਵਧੀਆ ਜਿਹਦਾ ਤੁਸੀਂ ਲੱਗਦੇ ਨੀ ਭੁੱਖੇ ਘਰ ਦੇ ਉਹ ਗੱਲ ਨੀ ਫੇਰ ਐਵੇਂ ਡਰੀ ਜਾਂਦੇ ਪੈਸੇ ਦੇਣ ਲੱਗੇ ਪਰ 1100 ਬਹੁਤ ਹੈ ਐਵੇਂ 1100 ਬਹੁਤ ਆ ਕਿੰਨੇ ਕਰਦੀ ਹੈ ਫਿਰ 1200 ਕਰਦੇ ਚਲ 1200 ਕਰਦੇ ਨੇ ਆ ਨਾ ਮਾਸੜਾ 5100 ਰੁਪਿਆ ਦੇ ਐ ਨਾ ਕਰ ਉਹ ਕੋਈ ਨਾ ਕੋਈ ਨਾ ਭਾਈ ਕੋਈ ਨਾ ਕੋਈ ਫਿਰ ਤੁਸੀਂ ਲੜੋਗੇ ਪੈਸੇ ਪਿੱਛੇ ਹਾਂ ਇਹ ਨਵੇੜੋ ਭਾਈ ਨਵੇੜੋ ਆ ਲੈ ਬਹੁਤ ਕਮਲਾ ਆ ਫੜੋ ਛੇਤੀ ਕਰ ਭੁੱਖ ਲੱਗ ਰਹੀ ਆ ਲੋ ਫੜ ਲੋ ਨਵੇੜਾ ਪਾਲਿਆ ਕਰਦੇ ਨੇ ਭਾਈ ਜਿਆਦਾ ਕਿਚ ਕਿਚ ਨਹੀਂ ਕਰਿਆ ਕਰਦੇ ਲੈ ਨਹੀਂ ਗੁਲਾਬ ਜਾਮਣ ਖਵਾ ਮਾਸੜ ਨੂੰ ਸਰਦਾਰ ਨੇ ਕਿਉਂ ਗੁੱਸੇ ਹੋ ਜਾਂਦੀ ਹੈ ਲੈ ਮੁੰਡਿਓ ਕੱਟੀਏ ਫਿਰ ਰੀਬਨ ਰੂਬਨ ਉਹ ਭਾਈ ਕੋਈ ਬੋਲੀ ਬੋਲੀ ਤਾਂ ਪਾੜੋ ਗੱਲਾਂ ਕਾ ਸੁੱਕਾ ਕਾ ਲੈ ਮਾਸੜਾ 20 ਵਾਰੀ ਪਾ ਲੀਆਂ ਹੁਣ 50 ਵਾਰੀ ਤੁਹਾਨੂੰ ਮੈਨੂੰ ਨਹੀਂ ਪੈਂਦਾ ਪਸੰਦ ਇਹਨੇ ਇਹੋ ਜਿਹੇ ਕੰਮ ਹੋਰ ਕੀ ਹੈਗਾ ਬੋਲੀ ਤਾਂ ਮੈਂ ਨਵੀਂ ਸੋਚੀ ਸੀ ਹੁਣ ਕੀ ਕਰਾਂ ਸਾਰੇ ਆਪਦੇ ਬੰਦੇ ਖੜੇ ਨੇ ਤੇ ਹੋਰ ਫਿਰ ਪਾ ਦੋ ਜੀ ਪਾ ਦੋ ਨਹੀਂ ਨਹੀਂ ਫੇਰ ਕਿਤੇ ਦੇਖਾਂ ਚਲੋ ਛੱਡੋ ਫਿਰ ਲਿਆਓ ਕੈਂਚੀ ਚਲੋ ਕਰੋ ਕਿਹੜਾ ਕਾਰਬਾਰ ਕੈਂਚੀ ਤਾਂ ਛੋਡੀ ਹੋ ਮਾਸੜਾ ਤੁਹਾਡੇ ਕੋਲ ਹੈ ਨਹੀਂ ਕੈਂਚੀ ਨਾ ਨਾ ਸਾਡੇ ਕੋਲ ਨਹੀਂ ਹੈਗੀ ਤਾਂ ਤੁਹਾਨੂੰ 1100 ਦਿੱਤਾ ਤੁਸੀਂ ਕੈਂਚੀ ਵੀ ਦੇਓਗੇ ਲੈ ਉਹ ਤਾਂ ਤਾਲੀਆਂ ਦਾ ਨੱਕ ਹੈਗਾ ਇਹਨਾਂ ਦਾ ਉਹ ਤਾਂ ਬਿਹਾਰ ਦੇ ਦਿੱਤੇ ਆ ਜਿੰਨੇ ਥਾਵੇਂ ਵੀ ਗਿਆ ਸਿਰਾ ਹੋਇਆ ਚੁੱਪ ਕਰ ਬੇਚਿਆ ਕੇ ਬੋਲਿਆ ਉਹ ਸ਼ੁਭ ਕੰਮਾਂ ਤੇ ਨੀ ਬੋਲਦੇ ਤੁਸੀਂ ਕਲੇਸ ਬੰਦ ਕਰ ਲੋ ਚੁੱਪ ਚੁੱਪ ਬਸ ਬਸ ਖੜ ਜੋ ਮੈਨੂੰ ਲੱਗਦਾ ਜਰ ਜੀ ਲਾਹੀ ਨੀ ਤੁਸੀਂ ਇਹਦੀ ਲਾਹੀ ਹੋਈ ਆ ਐ ਲੈ ਜਰ ਫੜੀ ਬੈਠਾ ਸੰਦ ਵੀ ਪੱਟ ਦੇ ਪਾਏ ਚਲੋ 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 ਸਤਿ ਸ਼੍ਰੀ ਅਕਾਲ ਜਨਾਬ ਸਤਿ ਸ਼੍ਰੀ ਅਕਾਲ ਵੀ ਵੱਡੇ ਸਾਹਿਬ ਨੂੰ ਮਿਲਣਾ ਸੀਗਾ ਕਦੇ ਵਾਸਤੇ ਮਿਲਣਾ ਸੀਗਾ ਕੰਮ ਸੀਗਾ ਜੀ ਜ਼ਰੂਰੀ ਤੁਹਾਨੂੰ ਦੱਸਣ ਵਾਲਾ ਨਹੀਂ ਹੈਗਾ ਦੱਸ ਦੇ ਮੈਨੂੰ ਨਾ ਨਾ ਜੀ ਮੈਂ ਵਗ ਜਾ ਜੀ ਅੰਦਰ ਜਾ ਵਗ ਜਾ ਅੱਛਾ ਅੰਦਰ ਹੀ ਬੈਠਣੇ ਠੀਕ ਜੈ ਹਿੰਦ ਜੀ ਜਨਾਬ ਜੀ ਬੈਠੋ ਜੀ ਗਾਂਧੀ ਮਹਾਰਾਜ ਜੀ ਇਹਨਾਂ ਦੀ ਕਿਰਪਾ ਜੀ ਹਾਂ ਠੀਕ ਆ ਜੀ ਇਹ ਦੂਜੇ ਸਾਹਿਬ ਕਿੱਧਰ ਗਏ ਜੀ ਇੱਕ ਹੋਰ ਸਾਹਿਬ ਸੀਗੇ ਜੀ ਤੁਸੀਂ ਕੰਮ ਦੱਸੋ ਕੰਮ ਤਾਂ ਜੀ ਜ਼ਰੂਰੀ ਕੰਮ ਆਇਆ ਸੀ ਜੀ ਮੈਂ ਹਾਂ ਦੱਸੋ ਦੱਸੋ ਮੱਗਰ ਬਾਰੇ ਆਇਆ ਸੀ ਮੱਗਰ ਬਾਰੇ ਹਾਂ ਤੂੰ ਕਿਵੇਂ ਜਾਣਦਾ ਮੱਗਰ ਨੂੰ ਮੱਗਰ ਮੇਰਾ ਬਸ ਉੱਠਣੀ ਬੈਠਣੀ ਹੈ ਜੀ ਹਾਂ ਦੱਸੋ ਵੀ ਉਹ ਕੀ ਕਾਂਡ ਆ ਜੀ ਉਹਦਾ ਕੀ ਗੱਲਬਾਤ ਹੋਈ ਹੋਈ ਹੈ ਜੀ ਮਾੜਾ ਜਿਹਾ ਹੀ ਪੁੱਛਣਾ ਸੀਗਾ ਬਿੜਕ ਲੈਣੀ ਸੀ ਜੀ ਬਿੜਕ ਪੁਲਿਸ ਤੈਨੂੰ ਕਾਹਦੀ ਬਿੜਕ ਦੇ ਦੂਗੀ ਇਹ ਮੈਂ ਪੁਲਿਸ ਮਗਰ ਪੀ ਪੀ ਹੈ ਜੀ ਮੱਗਰ ਦੇ ਕੀ ਰੋਲਾ ਪੈ ਗਿਆ ਜੀ ਤੂੰ ਵਿਚੋਲਾ ਮੱਗਰ ਦਾ ਨਾ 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 ਜੀ ਵਿਚੋਲਾ ਤਾਂ ਕਾਹਨੂੰ ਹੈ ਜੀ ਮੈਂ ਬਸ ਮਾੜਾ ਜਿਹਾ ਦੱਸ ਦਿਓ ਜਨਾਬ ਵੀ ਕੀ ਇਹਦਾ ਹਿਸਾਬ ਕਿਤਾਬ ਹੈਗਾ ਪੇਸ਼ ਕਰ ਉਹਨੂੰ ਲਿਆ ਕੇ ਤੂੰ ਅੱਛਾ ਹਾਂ ਥਾਣੇ ਪੇਸ਼ ਕਰ ਉਹਨੂੰ ਅੱਛਾ ਜੀ ਹਾਂ ਫਿਰ ਉਹ ਨਹੀਂ ਸਰਦਾ ਹੈਗਾ ਜੀ ਤੂੰ ਸਰਨ ਨੂੰ ਕੀ ਹੈ ਜਨਾਨੀ ਆ ਉਹ ਨਾ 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 ਜੀ ਜਨਾਨੀ ਤਾਂ ਕਾਹਨੂੰ ਹੈ ਜੀ ਵੀ ਐਡਾ ਕਿੱਡਾ ਕਾਂਡ ਹੋ ਗਿਆ ਜੀ ਤੂੰ ਸੇਠ ਜੀ ਜੇ ਤੁਹਾਡਾ ਪ੍ਰੇਮ ਪਿਆਰ ਆ ਉਹਦੇ ਨਾਲ ਸਾਡੇ ਕੋਲ ਇੱਕ ਪੇਸ਼ ਕਰੋ ਇੱਕ ਵਾਰੀ ਲਿਆ ਕੇ ਉਹਨੂੰ ਪੇਸ਼ ਤਾਂ ਕਰ ਦਾਂਗੇ ਜੀ ਵੀ ਉਹ ਐਡਾ ਕੀ ਕਤਲ ਕਰਦਾ ਉਹ ਅਸੀਂ ਦੱਸਾਂਗੇ ਤੁਹਾਨੂੰ ਬਾਅਦ 'ਚ ਦੱਸਾਂਗੇ ਅੱਛਾ ਜੀ ਵੀ ਕੋਈ ਉਹ ਬਾਹਰ ਦੀ ਬਾਹਰ ਨਹੀਂ ਪੜਦਾ ਨਹੀਂ ਹੈਗਾ ਜੀ ਬਾਹਰ ਦੀ ਬਾਹਰ ਕਾਹਦੇ ਨਾਲ ਨਵੇੜਦੀ ਉੱਪਰ ਤੱਕ ਗੱਲ ਪਹੁੰਚੀ ਖੜੀ ਹੈ ਐਸਐਸਐਸਪੀ ਕੋਲੇ ਵਾਗੀਆਂ ਕੰਪਲੇਂਟਾਂ ਉਹਦੀਆਂ ਅੱਛਾ ਹਾਂਜੀ
ਉੱਪਰ ਤੱਕ ਦੇ ਰਿਕਰਮੈਂਟ ਲਾਂਗੇ ਜੀ। ਕੋਈ ਨਾ ਆਪਾਂ ਕਰ ਲਾਂਗੇ ਸੇਠ ਜੀ, ਤੁਸੀਂ ਉਹਨੂੰ ਮੱਗਰ ਨੂੰ ਲਿਆ ਕੇ ਪੇਸ਼ ਕਰੋ ਥਾਣੇ 'ਚ ਇੱਕ ਵਾਰੀ ਮੇਰੇ ਕੋਲੇ। ਫਿਰ ਉਹ ਪੇਸ਼ ਕਰਨੀ ਪਊਗਾ ਜੀ। ਹਾਂ ਪੇਸ਼ ਕਰੋ ਉਹਨੂੰ। ਅੱਛਾ ਜੀ, ਅੱਛਾ ਠੀਕ ਹੈ ਜੀ, ਠੀਕ ਹੈ। ਆਹ ਕਿਹਦੀ ਫੋਟੋ ਹੈ ਜੀ? ਹਿਟਲਰ ਆਇਆ ਤੇ ਜਾਣਦਾ ਨਹੀਂ ਇਹਨੂੰ, ਇਹ ਸਾਰੀ ਦੁਨੀਆ ਜਾਣਦੀ ਆ। ਅੱਛਾ, ਕਿਵੇਂ ਕੋਈ ਕੀ ਕਰਾ ਤੀ ਜੀ ਨੇ? ਓਏ ਕਾਹਨੂੰ ਜਾਣਦਾ, ਇਹ ਤਾਂ ਉਹਨਾਂ ਇਕੱਲੇ ਮੱਗਰ ਬਾਰੇ ਪਤਾ ਇਹਨਾਂ ਨੂੰ। ਕੋਈ ਨਾ ਜੀ, ਕੋਈ ਨਾ, ਚਲੋ ਜੀ ਫਿਰ ਕੋਈ ਗੱਲ ਨਹੀਂ। ਠੀਕ ਆ, ਜੈ ਹਿੰਦ ਜਨਾਬ। ਤੁਸੀਂ ਥੱਲੇ ਕਾਹਤੋਂ ਬਹਿ ਗਏ? ਮੈਂ ਮੇਰੇ ਜਾ ਜੀ ਘਰੇ ਤਾਂ ਸੋਫੇ ਤੇ ਬਹਿਨੀ ਆ ਤੂੰ। ਥਾਂ ਥਾਂ ਬੇਇੱਜ਼ਤੀ ਨਾ ਕਰਾਇਆ ਕਰ ਮੇਰੀ। ਤਾਲੀ ਬਣੀਆ ਬੇਇੱਜ਼ਤੀ। ਇਹਨਾਂ ਨੂੰ ਕਿੱਥੇ ਖਾਣਾ ਆਉਂਦਾਗਾ, ਇਹ ਤਾਂ ਥੱਲੇ ਬਹਿ ਕੇ ਖਾਂਦੇ ਹੁੰਦੇ ਆ। ਓਏ ਮਾਚੀ ਜਾਣਦਾ ਤੈਨੂੰ ਮੈਂ ਕੱਟੀ ਵਾਲੇ ਹੱਥ ਦਾ ਧੋਦੀ ਨਹੀਂ। ਓਏ ਇੱਥੇ ਕਿਹੜਾ ਵੀਡੀਓ ਬਣਦੀ ਆ, ਖਾ ਲੋ ਖਾਣੀ ਆ, ਮਾਰੀ ਜਾਂਦੀ ਆ ਪਕਾਈ। ਖਾਂਦੇ ਬੇਇੱਜ਼ਤੀ ਹੋ ਗਈ ਨਾ, ਬੇਇੱਜ਼ਤੀ ਹੋ ਗਈ। ਚੱਕ ਲੋ ਚੱਕ ਲੋ ਮੁੰਡੇ ਕੋਲ। ਓਏ ਖਾਂਦੇ ਪੀਂਦੇ ਨਾ ਕਲੇਸ਼ ਕਰਿਆ ਕਰੂ, ਤੇ ਨਿੱਕੀ ਪਾ ਲੱਗ ਰਿਹਾ ਇਦਾਂ। ਆ ਤਾਂ ਲੱਡੂ ਵਾ ਦਿਖਾਣੀ ਨਹੀਂ ਹੈ ਜੀ। ਲੈ ਲੈ ਮਾਰ ਮਾਰ ਮੁੱਕਿਆ, ਦੰਦ ਕੱਢ ਦੇਣਗੇ ਇੱਥੇ ਤੇਰੇ। ਤੁਸੀਂ ਹੱਥ ਲਾ ਕੇ ਦੇਖੇ ਮੇਰੇ ਮੀਟ ਮੂਟ ਹੈ ਨੀ ਮੀਟ ਨੂੰ ਭੈਣ ਕਿਹੜਾ ਸ਼ਕਤੀ ਪੈਲਸ ਬੈਠੇ ਚਾਚੇ ਦਾ ਵਿਆਹ ਮੀਟ ਹੋਵੇ ਨਾ। ਓਏ ਕੰਜਰ ਦਾ ਚੁੱਪ ਗੁੱਪ ਵਿਆਹ ਹੈਗਾ, ਕਿਉਂ ਰੋਲਾ ਪਾਈ ਜਾਂਦਾ ਨਾ? ਦਾਰੂ ਹੈ, ਚੁੱਪ ਕਰਕੇ ਬੈਠ ਰਿਹਾ ਅਮਲੀਆ। ਅੱਗੇ ਤੂੰ ਰੋਜ਼ ਹੀ ਛਾਤਰ ਮੁਰਗ ਖਾਣਾ ਗਾ। ਹਾਂ ਆ ਪਹਿਲੀ ਵਾਰ ਅਕਲ ਦੀ ਗੱਲ ਕਰੀ ਸਰਦਾਰ ਨੀ ਤੁਸੀਂ ਨੇ? ਕੜਕਣਾ ਤਗਾਨੇ ਆ ਰੋਜ਼ ਬਾਲੀ ਹਲਕੀ ਹੋਣੀ। ਇੱਦਾਂ ਰੱਖ ਦੋ, ਥੋੜਾ ਮੋਟਾ ਸਮਾਨ ਛੱਡ ਦੋ। ਛੱਡ ਤਾਂ ਰੱਖੇ ਲੱਡੂ ਦੇ ਗਲਾਬੇ ਬਣਾ ਜੀ। ਦੇਖ ਕੇ ਖਾਓ ਮਾੜਾ ਮੋਟਾ ਜਾ। ਮੈਂ ਤੂੰ ਹੀ ਘੱਟ ਖਾਦਾ ਜਾਂਦਾ ਜੀ, ਮੇਰੇ ਤਾਂ ਟਾਪਦਾ ਨੀ ਕੁਛ। ਮੈਂ 10 ਲੱਡੂ ਖਾ ਗਈ ਬਾਪੂ। ਉਹ ਪਤਾ ਹੀ ਆ ਮੈਨੂੰ ਇਹਦਾ। ਉਹ ਸੱਚ ਤੂੰ ਕਿਹੜੇ ਵੇਲੇ ਆ ਗਿਆ ਓਏ? ਮੈਂ ਤਾਂ ਹਲੇ ਤਾਂ ਇੱਧਰ ਹੀ ਆ ਗਏ ਸਿੱਧਾ। ਬਸ ਠੀਕ ਆ, ਠੀਕ ਆ, ਵਧੀਆ ਕੀਤਾ, ਵਧੀਆ ਕੀਤਾ। ਉਹ ਨਾਲ ਫਿਰ ਕੰਮ ਕਾਰ ਕਰਵਾਤਾ ਸੀਗਾ ਜੀ। ਠੀਕ ਆ ਜੀ। ਉਹ ਮੈਂ ਤੈਨੂੰ ਕਹਿ ਸੀ ਸਾਡੇ ਵਾਲੇ ਮੁੰਡੇ ਵਾਲੇ ਪਾਸੇ ਖੜ ਜਾਂਦਾ। ਓਏ ਕਹਿੰਦੇ ਚੱਲ ਸਾਡੇ ਨਾਲ ਖੜ ਜਾਈ। ਚੱਲ ਕੋਈ ਗੱਲ ਨਾ, ਆਪਣੇ ਦਾ ਪਰਿਵਾਰ ਹੈ। ਕਿਹੜਾ ਬੰਦਾ ਕਿੱਥੇ ਖੜਦਾ ਏ? ਬੋਤੇ ਮੂੰਹ ਹੈ ਤਾਂ ਸਹੁਰਿਆਂ ਮਾਰ ਲੱਗੂਗਾ। ਉਹਨੇ ਵੀ ਟਿਕਦੀ ਬਾਪੂ ਦੇਖ ਲਾ। ਇਹ ਆਈਆਂ ਪੁੱਤੇ ਪਕਾਈ ਮਾਰ। ਚਾਚਾ ਹਾਂ, ਚਾਚੀ ਦਾ ਬੁਲਾ ਲੋ। ਓਏ ਕੰਜਰ ਦਾ ਖਾ ਲੈ, ਬੁਲਾਵਾਂ ਕੋਈ ਨਾ। ਖਾ ਲੈ ਜੁਬਾ ਪਾ ਕੇ ਸਲਾਮੀ ਚੱਲਦੇ ਬਸ ਯਾਰ ਆ ਗਿਆ। ਹਾਂ ਉਹ ਰੱਜ ਲੈ ਭਾਈ ਮੁੰਡਿਓ। ਅਜੇ ਕਿੱਥੇ ਰੱਜ ਲੈ? ਓਏ ਹੁਣ ਖਾ ਪੀ ਤਾਂ ਲਿਆ, ਦੱਸ ਹੋਰ ਕਾਸਾ ਰਹਿ ਗਈ ਇਹਨੇ ਕੋਈ? ਓਏ ਨੀ ਰਾਜ ਦੇ ਤਾਂ ਕੰਦਾ ਖਾ ਜਾਣਗੇ ਕੰਦਾ। ਹਾਂ ਚਲੋ ਹੋਰ ਚੱਲੀਏ ਫਿਰ। ਜਮਾ ਨਹੀਂ ਇੱਜ਼ਤ ਕਰਦੀ ਮੇਰੇ ਸਾਹਮਣੇ, ਸਾਰਾ ਖਾ ਗਏ ਸਮਾਨ। ਚਲੋ ਭਾਈ ਹੁਣ ਬੁੜੀਆਂ ਨੇ ਵੀ ਖਾਣਾ। ਉੱਠ ਚਲੋ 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 ਜਵਾਕ ਕੋ ਜਰ ਦੇ ਕੁੜੀ ਜੀ ਖੇਲਣ ਦਾ ਨਾਂ ਹੀ ਲੈਂਦੇ ਹੈਗੇ। ਚਲੋ ਚਲੋ ਭਾਈ ਬੇ ਹਰ ਜੋ ਹੋਣਾ, ਕੀ ਖਾਓਗੇ ਸਾਰਾ ਤੁਸੀਂ? ਤੇਰਾ ਢਿੱਡ ਦੁਖਦਾ? ਆ ਜਾਓ ਆ ਜਾਓ ਆ ਜਾਓ ਆ ਜਾਓ ਪੱਜੇ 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 ਓਏ ਆ ਜਾਓ ਜਵਾਕੋ। ਲੈ ਕਾਟੋ ਚਾਚੀ ਨੂੰ ਬਿਠਾ ਕੇ ਰਮਜੇ ਤੇ ਖਾਓ। ਮਾਸੀ ਗੁਲਾਬ ਜਾਮਣਾ ਪਾਈ ਕੇ ਨਾ ਪਾਉਣੀ ਹੈ ਪੁੱਤ ਪਾਉਣੀ ਹੈ। ਆ ਵੱਡੇ ਵੱਡੇ ਰਸਗੁੱਲੇ ਜੇ ਪਾਲਾ ਪਰੇ ਮੇਰਾ ਪਾ ਲਈ ਨਾ ਦੇ ਚੱਲ। ਲੱਡੂ ਖਾਵੇਂਗੀ ਮਾਸੀ? ਨਹੀਂ ਜੀ ਤੁਸੀਂ ਖਾਓ। ਨਾ ਨਾ ਉਸ ਤਾਂ ਰੱਜਣੀਆਂ ਭੈਣੇ, ਹੁਣ ਤੁਸੀਂ ਖਾਓ, ਤੇਰਾ ਕਰਦੇ ਕਾਰਜ ਫਿਰ। ਹਾਂ ਭੈਣੇ ਤਾਂ ਖਾ ਲੀਆਂ। ਨਹੀਂ ਪਹਿਲਾਂ ਤੂੰ ਵੱਡੀ ਆ ਮਾਸੀ, ਤੂੰ ਪਾ ਚਾਚੀ ਦੇ ਮੂੰਹ 'ਚ। ਬਸ ਚਾਚਾ ਲੈ ਭੈਣੇ ਟੱਡ ਮੂੰਹ ਬਲਾਈ ਸੋਹਣੀ ਮੂੰਹ ਟੜਦੀ ਹੈ। ਕਿੱਡੇ ਸੋਹਣੇ ਬੁੱਲ ਹੈ, ਪਲੀਪਸ ਕਾ ਵਰਗੇ। ਮੇਰੇ ਵੀ ਇਹੀ ਹੁੰਦੇ ਸੀ ਪਹਿਲਾਂ। ਅੱਛਾ ਹੁਣ ਤੇਰੀ ਉਮਰ ਹੋ ਗਈ।
ਨਹੀਂ ਕੁੜੇ ਤੂੰ ਕੀ ਕਰਦੀ ਐ ਤੂੰ ਇਹਨੂੰ ਖਵਾ ਹੁਣ ਨਹੀਂ ਖੜ ਜਾ ਪੱਲੇ ਭਾਵੇਂ ਤੁਸੀਂ ਖਵਾ ਦਿਓ ਖੜ ਜਾ ਨੂਰੇ ਫੜਾ ਚਮਚ ਲੈ ਫੜ ਪੂਆ ਲਓ ਪੁੱਤ ਪਕੌੜੇ ਖਾ ਲਓ ਬਾਲਾ ਵੱਡਾ ਨਾ ਪਾ ਮੂੰਹ ਚ ਨਹੀਂ ਨਗਾ ਲੈਂਦੀ ਵੱਡਾ ਇਹ ਕੁੜੇ ਤੁਸੀਂ ਕੀ ਝਾਕ ਦਿਓ ਗੁਲਾਬ ਜਾਮਣਾ ਚੱਕ ਲਓ ਲੈ ਫੜ ਖਾ ਲਓ ਭੈਣ ਖੁੱਲ ਕੇ ਖਾ ਲਓ ਦੇਖ ਤਾਂ ਲੈ ਭਾਬੀ ਭੂਆ ਕਿੰਨੀ ਸੋਹਣੀ ਹੈਗੀ ਤੇਰੇ ਚਾਚੇ ਦੇ ਭਾਅ ਖੁੱਲ ਗਏ ਹੱਥ ਮਚਾਈ ਜਾਂਦੀ ਰਹਿੰਦੀ ਸਾਰਾ ਦਿਨ ਰੋਟੀਆਂ ਤੇ ਤੁਸੀਂ ਮੇਰੇ ਰਿਸ਼ਤੇ ਚ ਕੀ ਲੱਗਦੇ ਹੋ ਕੁੜਮਣੀ ਲੱਗਦੀ ਹੈ ਭੈਣੇ ਮੈਂ ਤਾਂ ਫਿਰ ਤੁਹਾਨੂੰ ਸਹੀ ਪਹਿਚਾਣਿਆ ਅੱਛਾ ਭੈਣੇ ਭੈਣੇ ਤੂੰ ਕਿੰਨੀ ਪੜ੍ਹੀ ਆ ਭਾਵਾਂ ਦੀ ਮੈਂ ਭੈਣ ਜੀ ਪੂਰੀਆਂ 8 ਜਮਾਤਾਂ ਪੜ੍ਹੀ ਹੈਗੀ ਅੱਛਾ ਫਿਰ ਤਾਂ ਘੱਟ ਹੀ ਪੜ੍ਹੀ ਆ ਭੈਣ ਜੀ ਸਾਡੇ ਸਕੂਲ ਜਿਹੜਾ ਪਿੰਡ 'ਚ ਸੀਗਾ 8 ਤੱਕ ਹੀ ਸੀਗਾ ਜੀ ਅੱਛਾ ਅਤੇ ਭੈਣ ਜੀ ਤੁਸੀਂ ਕਿੰਨਾ ਪੜ੍ਹੇ ਹੋ ਭੈਣੇ ਸਾਡਾ ਸਕੂਲ ਸੀ 5ਵੀਂ ਤੱਕ ਮੈਂ 3ਜੀ 'ਚ ਫੇਲ ਹੋ ਗਈ ਸੀ ਨਾ ਫਿਰ ਸਾਡੇ ਘਰਦਿਆਂ ਨੇ ਹਟਾ ਲਿਆ ਮੈਨੂੰ ਅੱਛਾ ਅੱਛਾ ਮੈਂ ਤਾਂ ਕਦੇ ਬਾਹਲਾ ਪੜ੍ਹੀ ਆ ਜਿਹੜੀ ਚਵਰ ਚਵਰ ਬੋਲਦੀ ਹੈ ਤੂੰ ਨਹੀਂ ਮਾਸੀ ਤੇਰੇ ਨੇ ਤਾਂ ਮੇਰੀ ਮਾਸੀ ਵੱਧ ਪੜ੍ਹੀ ਹੈ ਪੂਰੇ 8 ਪਾਸ ਆ 8ਵੀਂ ਕਿਹੜਾ 3ਜੀ ਵੱਡੀ ਹੁੰਦੀ ਹੈ ਕਿ 8ਵੀਂ ਕੋਈ ਗੱਲ ਨੀ ਭੈਣੇ ਤੇਰਾ ਕੀ ਗੁੱਸਾ ਮੈਨੂੰ ਆ ਜਾ ਕਿਹੜਾ ਬੇੜਾ ਕਰਤਾ ਓਏ ਦਿਖਾ ਦੋ ਪੁਰਜਾ ਕਿਹੜਾ ਲੈ ਕੇ ਜਾਵਾਂਗੇ ਅਸੀਂ ਓਏ ਸਿਆਪ ਸਿਰ ਚੱਲ ਮਾੜਾ ਜਾ ਕੋਈ ਨਾ ਕੋਈ ਨਾ ਮੈਂ ਕਿਹਾ ਮੂੰਹ ਸਰੀ ਨਹੀਂ ਦਿਖਾਇਆ ਕਿੱਥੇ ਬਿਠਾਈ ਬੈਠੇ ਨੇ ਇਹਨੂੰ ਅੱਜ ਵੀ ਮੈਨੂੰ ਲੱਗਣੀ ਚਾਹੀਦੀ ਹੈ ਤੇਰੀ ਉਹੀ ਪੈਰ 'ਚ ਭੌਰੀ ਹੈ ਬੈਠੇ ਦੇ ਟੱਕੇ ਇੱਥੋਂ ਉਹ ਕਹੇਗਾ ਉਹ ਨਿੱਕੀ ਨੂੰ ਕੀ ਕਰਦਾ ਹੋ ਯਾਰ ਹੁਣ ਮੈਂ ਰੁੱਕਾ ਮਾਰੂੰਗਾ ਤੁਸੀਂ ਬੁਲਾਓ ਉਹਨੂੰ ਬਾਜ਼ ਮਾਰ ਕੇ ਕੰਜਰ ਦਿਆ ਹੋਰ ਪਰੀ ਲੈ ਓਏ ਸਾਰੀ ਕਰਮਾਂ ਦੀ ਖੇਡ ਹੈ ਮਗਰ ਕਿੱਥੋਂ ਕਿਸਮਤ ਲਿਖਾ ਕੇ ਲਿਆ ਚੰਗਾ ਤੂੰ ਹੀ ਨਾ ਜਿਹੜੇ ਮਾਂ ਕਰ ਬੈਠਾ ਰਹਿ ਇਹਨੂੰ ਕੱਪੜਾ ਜਿਹਾ ਦੇ ਦੋ ਕੋਈ ਤੌਲੀਆ ਤੂਲੀਆ ਹੈਗਾ ਹਾਂ ਹਾਂ ਅਲਾ ਮੁੰਡਾ ਕਰ ਕੇ ਸੈੱਟ ਲਿਆ ਲਿਆ ਸ਼ੇਰਾ ਲਿਆ ਤਾਂ ਜੋੜੀ ਪੂਰੀ ਸੋਹਣੀ ਲੱਗਦੀ ਹੈ ਹਨਾ ਆਪਣੀ ਨਹੀਂ ਲੱਗਦੀ ਹੈ ਜੀ ਤਾਂ ਲੱਗਦੀ ਨਹੀਂ 50 ਸਾਲ ਦੇ ਤਾਂ ਐ ਲੱਗਦੇ ਨੇ 20-20 ਸਾਲਾਂ ਦੇ ਹੁੰਦੇ ਨੇ ਬੇ ਕਿਉਂ ਤਰੀਫ ਕਰੀ ਜਾਣਾ ਤੂੰ ਇਹਦੀ ਬਾਲੀ ਚੰਗਾ ਕਿਉਂ ਪਤਾਈ ਕਾਂ ਦਾ ਅਸਰ ਹੈ ਸਾਰਾ ਇਹ ਬੇ ਕੋਈ ਫੋਟੋ ਫੂਟੋ ਤਾਂ ਖਿੱਚ ਦੋ ਓਏ ਫੋਟੋ ਫੂਟੋ ਵਾਲਾ ਕਿੱਥੇ ਚੋਰੀ ਦਾ ਵਿਆਹ ਚੁੱਪ ਕਰਕੇ ਕਰ ਲੋ ਮਰੀ ਜਾਨੀ ਆ ਪਕਾਈ ਪਾ ਕੇ ਸਲਾਮੀ ਤੁਰੇ ਚੱਲੋ ਕਰਾ ਦੇਖ ਲੈ ਪਾਪਾ ਮਾਸਕੇ ਚਾਚੇ ਜੋੜੀ ਤਾਂ ਹੰਸਾਂ ਦੀ ਜੋੜੀ ਲੱਗਦੀ ਆ ਹੋਰ ਪਾਪਾ ਮੈਂ ਤਾਂ ਬਾਰ ਕੇ ਪਾਉਂਗੀ ਸਲਾਮੀ ਬਾਰ ਕੇ ਪਾ ਦੇ ਫਿਰ ਕਿਹੜਾ 2000 ਦਾ ਨੋਟ ਬਣਦੀ ਇਹ ਕੋਈ ਨਾ ਭਾਈ ਕੰਮ ਦੀ ਗੱਲ ਹੁੰਦੀ ਹੈ ਸਭ ਆ ਜਾ ਮੁੰਡੇ ਆ ਜਾ ਆ ਜਾਓ ਸਲਾਮੀ ਆਪਾਂ ਇਕੱਠੇ ਪਾਵਾਂਗੇ
ਓਏ ਮੈਂ ਨਹੀਂ ਤੇਰਾ ਸਲਾਮੀ ਕਹੂੰਗਾ। ਹੋਰ ਕਿਹਦੇ ਨਾਲ ਪਾਏਗਾ? ਮੈਂ ਮੁੰਡਿਆਂ ਕੁੰਡਿਆਂ ਨਾਲ ਪਾ ਦੂੰਗਾ। ਤੂੰ ਬੁੱਢੀ ਠੇਰੀ, ਵਧੀਆ ਨਹੀਂ ਲੱਗਦਾ ਮੈਨੂੰ, ਸੈਂਗਲ ਲੱਗਦੀ ਐ। ਤੂੰ ਵੀ ਤਾਂ ਬੁੜਾ ਹੀ ਆ। ਦੇਖੀ ਮੈਨੂੰ ਬੁੜਾ ਦੱਸਦੀ ਐ। ਓ ਮੇਰੇ ਨਾਲ ਪਾ ਲੂ ਮਾਸੀ, ਇਹ ਤਾਂ ਸਲਾਮੀ। ਚੁੱਪ ਕਰਕੇ ਖੜਾ ਆ ਇੱਧਰ ਪਾ। ਮੇਰੇ ਸਾਡੀ ਵਿਆਹਾਂ 'ਚ ਨਹੀਂ ਟਿਕਦੀ, ਵਿਆਹਾਂ 'ਚ ਵੀ ਰੌਲਾ ਪਈ ਜਾਊਗੀ। ਜੂੰਡਲ ਜੀ ਆਪ ਹੀ ਅੱਡ ਹੋਣ ਵਾਲੀਆਂ ਗੱਲਾਂ ਕਰਦਾ ਤੂੰ। तेनू तां रेक ही परियां वर्गी लगन लग जांदी आ। तुरपा तुरपा सिद्धी हो के मैं तां इधर सिटूंगी सारे रुपये। ਮੁੰਡਿਓ ਸਲਾਮੀ ਪਾਤੀ ਸਾਰਿਆਂ ਨੇ। ਪਾਤੀ ਬਾਪੂ। ਓਏ ਜੇ ਕਿਸੇ ਕੋਲ ਰੁਪਈਏ ਹੈ ਨੀ ਦੱਸ ਦੋ, ਮੈਂ ਦੇ ਦੋ ਸਲਾਮੀ ਸਾਰੇ ਪਾ ਦੋ, ਸਾਗਨ ਨੀ ਸੁੱਕਾ ਚਾਹੀਦਾ ਹੁੰਦਾ। ਬਸ ਠੀਕ ਆ ਠੀਕ ਆ ਠੀਕ ਆ ਠੀਕ ਆ। ਉਹ ਤੁਸੀਂ ਪਾਤੀ ਬੁੜੀਓ? ਬਸ ਠੀਕ ਆ ਠੀਕ ਆ। ਚੜ ਰਲਿਆ ਕੰਮ ਤਾਂ ਹੁਣ ਨਿਬੜ ਗਿਆ, ਇੱਕ ਵਾਰੀ ਖੜੇ ਹੋ ਕੇ ਬਹਿ ਜਾਓ। ਕਰਾਂ ਹੋ ਜਾਓ ਖੜੇ ਕਰਾਂ। ਹਾਂ ਹਾਂ ਬਹਿ ਜਾਓ ਹੁਣ। ਇਹ ਕੀ ਹੋ ਗਿਆ ਜੀ? ਉਹ ਇਹ ਵੀ ਇੱਕ ਵਿਹਾਰ ਹੁੰਦਾ, ਇੰਨੇ ਕੁ ਨਾਲ ਹਵਾ ਹਵਾ ਨਿਕਲ ਜਾਂਦੀ। ਹੱਸਣ ਲੱਗ ਗਏ ਕੰਜਰ ਦੇ। ਵਿਹਾਰ ਹੁੰਦਾ, ਹੱਸੀ ਦਾ ਨੀ ਹੁੰਦਾ। ਇਹਨਾਂ ਨੂੰ ਕੀ ਪਤਾ। ਉਹ ਮੁੰਡੇ ਉਹ ਕੰਮ ਨਿਬੜ ਗਿਆ, ਰੁਪਈਏ ਰੁਪਈਏ ਚੱਕੋ ਕਰਾਂ। ਚੱਕੋ ਕੁੜੀਓ ਕਰਾਂ, ਹੋਰ ਚੱਲੀਏ ਕਰਾਂ। ਹਾਂ ਹੋਰ ਹੁਣ ਕੰਜਰ ਦੇ ਹਾਰ ਹੂਰ ਤਾਂ ਪਾਈ ਦਿੰਦੇ। ਲੈ ਕੇ ਆਓ ਜਾ ਕੇ। ਅਧੂਰਾ ਸਾਗਰ ਰਹਿ ਗਿਆ ਜੀ ਕੰਜਰ ਦੇ ਹਾਰ ਨਾ ਪਾਈਏ। 3-25 ਦਿਨ ਭੱਜ ਜਾਂਦੀ ਹੈ। ਤੂੰ ਤਾਂ ਮੈਨੂੰ ਬੋਲਣ ਨਹੀਂ ਦਿੰਦਾ ਸਿਆਣੀ ਬੁੜੀ ਨੂੰ। ਮੈਂ ਪਹਿਲਾਂ ਯਾਦ ਕਰਾਉਂਦੀ ਸੀ ਤੇਰੇ, ਤੂੰ ਮੈਨੂੰ ਕਿੱਥੇ ਬੋਲਣ ਦਿੰਦਾ? ਚੱਲ ਕੋਈ ਨਾ, ਲੈ ਹੁਣ ਨਿਬੇੜ ਦਿੰਦਾ ਕੰਮ। ਹੋ ਜਾ ਖੜੇ ਕਰ। ਹਾਂ ਹਾਂ ਹੋ ਜਾ, ਲੈ ਹੋ ਖੜਾ ਜਾ। ਹਾਂ ਹਾਂ ਲਿਆ। ਗੱਲ ਸੁਣ ਮੇਰੀ। ਹਾਂ ਹਾਰ ਪਾਉਣ ਵਾਲੀ ਪਹਿਲਾਂ ਤੂੰ ਪਾਈ। ਅੱਛਾ ਅੱਛਾ, ਹਾਂ ਪਾਉਣਾ ਉਵੇਂ ਕਰ ਲਈ। ਠੀਕ ਹੈ ਠੀਕ ਹੈ। ਨੀਮਾ ਸੀ ਮੇਰੀ ਗੱਲ ਸੁਣ, ਹਾਰ ਨਾ ਪਾਉਣ ਦੀ, ਚੰਗਾ ਕਿ ਹਾਂ ਪਹਿਲਾਂ ਤੂੰ ਪਾ ਦੀ। ਹੋਰ ਰਸਮਾਂ ਤੇ 4-5 ਰਹਿ ਗਈਆਂ, ਉਹ ਵੀ ਕਰਾਂਗੇ ਆਪਾਂ। ਲੈ ਚਲੋ ਆਪਾਂ ਬਾਹਲਾ ਕਬੜਾ ਮੈਂ ਕਹਿੰਦਾ ਨਾ ਕਰੀਏ। ਹਾਂ ਹਾਂ ਹਾਂ, ਆ ਫੜਾ ਕੇ ਰੱਖ, ਪੱਲਾ ਫੜਾ ਦੇ ਕਰਾਂ। ਲੈ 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 ਬੇ, ਤੂੰ ਕਿਉਂ ਫੜਾਈ ਜਾਂਦਾ? ਚੱਲ ਚੁੱਪ ਕਰ ਜਾ। ਉਹ ਨੇਕੀ, ਹਾਂ ਬਾਈ, ਹਾਂ ਆ ਜਾ ਮੜਾ ਨੇੜੇ, ਆ ਜਾ ਨੇੜੇ, ਆ ਜਾ। ਬਚੋਲਾ ਕੰਜਰ ਦਾ ਦੂਰੀ ਤੁਰਿਆ ਫਿਰਦਾ ਹੈ। ਉਹ ਦਬਾਕ ਦੇ ਖੜੇ। ਚੱਲ ਕੋਈ ਨਾ ਕੋਈ ਨਾ, ਪ੍ਰੋਗਰਾਮ ਵਧੀਆ ਹੋ ਗਿਆ। ਵਧੀਆ ਬਾਈ ਵਧੀਆ, ਜੇ ਕੋਈ ਗਲਤੀ ਫਲਤੀ ਹੋ ਗਈ ਮਾਫ ਕਰ। ਹਾਂ ਨਾ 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 ਨਾ, ਗਲਤੀ ਫਲਤੀ ਕਾਦੀ, ਮਸਾ ਤਾਂ ਪੈਂਦਾ, ਵਿਆਹ ਹੋਇਆ ਬੰਦੇ ਦਾ ਹੈ, ਐਡੀ ਉਮਰ 'ਚ ਕਿੱਥੇ ਰਿਸ਼ਤੇ ਹੁੰਦੇ ਨੇ। ਧੰਨਵਾਦ ਤੇਰਾ, ਤੂੰ ਰਿਸ਼ਤਾ ਕਰਾਤਾ।
ਚੱਲੀਏ ਫਿਰ ਆਪਾਂ ਹਾਂਜੀ ਹਾਂ ਚੱਲੇ ਪਹੁੰਚੋ ਤੁਸੀਂ ਵੀ ਚੱਲੋਗੇ ਪਿੰਡੀ ਨਾਲ ਹੀ ਬਾਗ ਚੱਲਦੇ ਆ ਫਿਰ ਇੱਥੇ ਕੀ ਕਰਾਂਗੇ ਥੱਲੇ ਆ ਜਿੰਦਾ ਜਿੰਦਾ ਸਮਾਨ ਸਮੂਨ ਚੱਕ ਲਿਆ ਹਾਂ ਆਪਾਂ ਸਾਰਾ ਸਮਾਨ ਚੱਕ ਲਿਆ ਚਲੋ ਫਿਰ ਚੱਲੀਏ ਮੁੰਡੇ ਕੋਈ ਨਾ ਬੁਲਾ ਚਲੋ ਆ ਜਾਓ ਫਿਰ ਨਮੇੜੀਏ ਕੰਮ ਕਰਾਂ ਨੂੰ ਚੱਲੀਏ ਨਾਰੋ ਪਹਿਲੇ ਨਾਰੋ ਨਹੀਂ ਮੇਰਾ ਘਰ ਸੁੰਨਾ ਰਹਿ ਗਿਆ चलो बस करो बस करो चलो बैठो पर बैठो गड्डी च करा चल ले खोल के गड्डी टाकी करा हाँ हाँ बैठो बैठो बजा उधर गड्डी चे तू ऐसे बैठ जाएगा ओए की जाऊंगा मरी नहीं है पक्का उधर बजा बैठो ओए तू वाला बैठा ओ जीपड़े च बजा कर उधर चलिए मकरा चलदे चलदे धक्का ला ओए नेकी फिर तुसी कदों आओगे हट जाओ आ जाने बस आसमान जो सामने ही है बस ठीक है चलो चल ठीक है सत श्री अकाल जी सत श्री अकाल मैं पिंडी आ जा फिर मिलते हैं हां पिंडी आने आ गए मांगरी बस ठीक है ओ करा जो कोई थल्ले ना आ जाओ लाओ तका लाओ लाओ जोर दी लाओ लाओ तका करा खिंच के लाओ बैठना हां चलो करा भाइयों भाइयों करा चढ़ गए तारो करा खोल पुत काटो जिंदा खोल करा आ जाओ पुत
ਤਾਰ ਲੈ ਓਏ ਤੂੰ ਤਾਂ ਨਾਲ ਜਾ ਕੇ ਲੈ ਆ ਓਏ ਮਾਂ ਤੇ ਮੈਂ ਵੀ ਚੱਲਦਾ मसा सगना का दिन आया पार्टी थोड़ी भाई मैं कल करूंगा हूं तुम जाओ दिवाली चाहे दो पी ली कल कोई चक्की डब्बा पी ली तुम जाओ हूं रहन दे तेरी चाची को घंटे दो घंटे तक फिर ले जी तू घरे जाए तो नहीं तुम गेड़ा मारे हो मुंडे सगना दिन लड़ते नहीं होंगे जाओ मराठी जाओ जाओ शेरा फुल ना सारे मंजे ते खड़िया दे ना भाभी आ देख तेरे सामने खंडियाई तो जांदी है मेरा चाचा तां झग काट दूंगा चाची जी तड़के नु फुल फल कुछ नहीं थे होना अच्छा नहीं होर कोई नी जिदे तेरा व्याह होया ओदे तेरे भी आई सजावट करनगे अच्छा हां चल भाभी छेती कर नींद आई जी सौना भी होगा अपने फिर और तेरा भाई भी गाला दूंगा मैं तूगा हले तक नहीं आई ठीक है ना आप पिंड बस रह चल आ जा हूँ बहर आप लेके अगर सोहना लगता हूँ दस कोई घटता नहीं ना भी देख ला हूँ तो जो कुछ होर है तो होर ला दू समान मैं ना कुछ नहीं रही चल भाभी अपन लेके आने ठीक है आ जाओ चाची जी थोड़ा कमरा सजाता ले आ जा चाची देख तेरा कमरा सोहना गा अस तो गर्द कड़ती सजा के मैं मेरी चाची ने आना ले चाची बह जा जोड़े ला के सारे फुल घबराहट का दी एडा सोहना तेनू बंदा मिल गया है ले जा नी तू तो जद कमी है इना टाइम हो गया सी ब्लड नहीं पहली कि ते एक मैनू गल दस तेरे चुंगड़े का सुराख देख कह रही मैं गल्लां करदी भैन जी ऐ कर दी कुड़ियां जड़ियां मेरे ना बीतियां ने मैनू तां पता एक होर गल दसती हां ये तो जिन्नियां निक्की होनगा तिखियां ऐ हुंदियां अज कल वालियां नहीं भैन मैनू तो संग ना इन्नी भी संग ना मन जानदी हां तेनू मैं हां तू कड़ा पहली बार करना है तू तो हंडी हुई है नवा समा दी पहला दी पुरानी बुढ़ी है तू तो नहीं हंडी तो हुई है गी ओ चंद्रा कल्ला जाग ला के गया सी दुध नु मुड़ के कुछ नहीं आयागा मैं तो दुध वाला रड़कना साम साम रखया पूरे 10 साल हो गए अच्छा मैं तो ओपरी ने का चढ़न नहीं दिता चल हुन मेरा चाचा रड़कलूगा ते एक गल होर मैं सुन भैन जी मैं दसदी हां तेनु मुंह ढाके रखी पूरे चलत्तर करी बंदे नु लत्तां थल्ले ला ला नहीं सिर ते चढ़ के औखा कर दे मेरे थले लगे देख पैनी ना पाँच पाँच के कुत्ते मनु एक गल होर कहनी देख बचा के करो माड़ा मोटा इतना
ਡਾਕਟਰ ਵੀ ਨਹੀਂ ਹੈਗੇ ਚੱਜ ਦੇ ਕੋਈ। ਹਾਂ ਨਾ ਕੋਈ ਆਵੇ ਤਾਂ ਕੁੰਡਾ ਖੜਕਾਏ ਤਾਂ ਕੋਈ ਨਹੀਂ ਉੱਠਦਾ, ਕਿਤੇ ਫਿਰਦੀ ਹੋਵੇਗੀ ਇੱਥੇ ਬਿਲਕੀ ਜਾਵੇ। ਕਿਉਂ ਡਰਾਈ ਜਾਨੀ ਆ, ਮੌਲਾ ਜਿਹਾ ਤਾਂ ਹੈਗਾ ਉਹ। ਮਾਸੀ ਤੁਹਾਡਾ ਕੋਟ ਤੋਂ ਦਾ ਤੁਹਾਡਾ ਸੁਭਾਅ ਹੋਰ ਆ, ਤੁਹਾਡੇ ਪਿੰਡ ਦੇ ਸਾਡੇ ਦਾ ਹੋਰ ਆ। ਮੈਨੂੰ ਤਾਂ ਪਤਾ ਹੁਣ ਮੈਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਆਈ ਨੂੰ, ਮੇਰੇ ਨਾਲ ਬੀਤੀਆਂ ਮੈਂ ਤਾਂ ਦੱਸਦੀ ਹਾਂ। ਭੈਣੇ ਧਿਆਨ ਰੱਖੀ, ਅਸੀਂ ਤਾਂ ਜਾਨੀ ਆ, ਆਹ ਕੁੜੀਆਂ ਹੋਣਗੀਆਂ ਤੇਰੇ ਕੋਲ ਕੁੰਡਾ ਖੜਕਾ ਦੀ ਮਹਾਰਾਜ ਆ ਜਾਣਗੇ। ਹਾਂ ਤੇ ਹੋਰ ਸਾਰੇ ਠੀਕ ਨੇ? ਹਾਂ ਜੀ। ਅੱਛਾ ਟੈਨਸ਼ਨ ਨਾ ਲੈ ਕੋਈ ਵੀ ਕਾਸੇ ਦੀ, ਜੇ ਕੋਈ ਟੈਨਸ਼ਨ ਆ ਕੋਈ ਵੀ ਹੁਣ ਵੀ ਦੱਸ ਦੇ ਸਾਨੂੰ। ਧੜਕਣਾ ਜੀ ਚੌਦੀ ਧੜਕਣ ਦੀ, ਐਡਾ ਸੋਹਣਾ ਤੈਨੂੰ ਬੰਦਾ ਮਿਲ ਗਿਆ। ਲੈ ਉਹੀ ਕਰੀ ਜਾਂਦੀ ਹੈ ਭੈਣੇ ਤੂੰ ਤਾਂ, ਪਹਿਲੀ ਵਾਰ ਕਰਦੀ ਹੁੰਦੀ ਹੈ ਸਾਰਾ ਕੁਛ। ਅੰਬ ਵਾਂਗੂ ਚੂਪ ਕੇ ਸਿੱਟਦੀ ਉਹਨੂੰ। ਚੱਲ ਕੁੜੇ ਮੈਂ ਤਾਂ ਜਾਂਦੀ ਹਾਂ ਹੁਣ, ਤੇਰਾ ਬਾਈ ਲੜੂਗਾ। ਚਲੋ ਕੋਈ ਨੀ, ਹਾਂ ਤਾਂ ਜਾਣ ਕੇ ਕਰਦੀਆਂ ਨੇ, ਮੈਨੂੰ ਤੁਹਾਡਾ ਹੀ ਹੌਂਸਲਾ ਹੈਗਾ। ਹਾਂ ਨਾ ਨਾ ਕੋਈ ਨੀ, ਨਾਲੇ ਕਾਟੋ ਦੁੱਧ ਲਿਆ ਦੇ। ਲਿਆਉਣੀ ਹੈਗੀ ਨਹੀਂ ਦੁੱਧ ਲਿਆ, ਤੇ ਲੌਂਗ ਲੈਚੀਆਂ ਵੀ ਫਾੜੀ ਮਾੜੀਆਂ ਹੀ ਆ। ਦਿੱਤਾ ਕਿਤੇ ਫਿਰ ਸੋਈ ਚੱਕਰ ਦੇ ਲਿਓ ਚੱਕ ਕੇ ਲਿਆ। ਹੋਰ ਸੁਣਾਵਾ ਸੀ, ਇਹਨੇ ਤਾਂ ਪਹਿਲੀ ਨਮਕਾ ਲਿਆ, ਹਜੇ ਤਾਂ ਸੀ ਬੈਠੀਆਂ ਭੈਣੇ। ਹਾਂ ਲੈ ਪਹਿਲੀ ਘੁੰਟ ਕੱਢ ਲਿਆ ਕਰਦੀ ਸੀ। ਅੱਛਾ ਫਿਰ ਮਾਟੀ ਜਮਾਤ ਤਾਂ ਪੜੀਆਂ ਨਾ? ਮੈਂ ਵੀ ਤਾਂ ਪੜੀਆਂ ਤਿੰਨ। ਨਹੀਂ ਮਾਸੀ ਤੂੰ ਤਿੰਨ ਪੜੀ, ਉਹ ਅੱਠ ਪੜੀ, ਤੂੰ ਕਿੱਥੇ ਉਹ ਕਿੱਥੇ। ਚੱਲ ਚੱਲੀਏ, ਚੱਲ ਚੱਲ ਚੰਗਾ ਬਈ, ਮੈਂ ਤਾਂ ਹੁਣ ਚੱਲੀ। ਲੈ ਭੂਆ ਦੁੱਧ। ਨੀ ਹਲੇ ਨੀ ਪੀਣਾ ਤੁਸੀਂ, ਹਲੇ ਨੀ ਪੀਣਾ। ਹੋਰ ਕਮਲੀ ਹੋਈ ਐ, ਦੋਨੇ ਜੀ ਰਲ ਕੇ ਪੀਓ। ਹਾਂ ਕਿਤੇ ਪਹਿਲੀ ਸੂਟ ਜੀ ਉਹਦੇ ਆਉਣ ਤੋਂ ਪਹਿਲਾਂ। ਹਾਂ ਚੱਲ ਠੀਕ ਐ, ਇਹਨੂੰ ਮੈਂ ਰੱਖ ਦਿਆਂ ਕਿਤੇ। ਲੈ ਐ ਕਰ ਦੇ, ਲੈ ਇੱਧਰ ਪਿਆ ਦੇਖੀ। ਲੈ ਚੰਗਾ ਕਾਟੋ ਹੁਣ ਮੈਂ ਚੱਲੀ। ਲੈ ਅੱਛਾ ਹੁਣ ਫੁੱਲ ਦੇ ਦੀ ਇੱਕ। ਮੜੀ ਨਹੀਂ ਗਾ ਰੱਖੋ। ਨਾ ਨਾ ਨਹੀਂ ਗਈ ਐ, ਟੈਨਸ਼ਨ ਨਾ ਲੈ, ਬਸ ਤੈਨੂੰ ਕਹਿਤਾ ਜਦੋਂ ਟੈਨਸ਼ਨ ਨਾ ਲਈ, ਜਿੰਨੀ ਟੈਨਸ਼ਨ ਲਵੇਂਗੀ ਪਰ ਉਹਨੇ ਕੰਮ ਪੈੜਾ ਉਤਰਾ ਲੱਗਦਾ ਇਹਨੂੰ ਡਾਰਾ। ਕੁੰਡਾ ਖੜਕਾ ਦੇ ਬਸ, ਇਸ ਤਰ੍ਹਾਂ ਨਾਲ ਵਾਲੇ ਕਮਰੇ 'ਚ ਹੀ ਆ। ਠੀਕ ਹੈ ਆਇਆ ਨੀ ਭਾਬੀ, ਚੱਲ ਲੋਡ ਕਰ ਦਿਓ। ਲੈ ਚੰਗਾ ਕਾਟੋ, ਮੈਨੂੰ ਤਾਂ ਛੱਡ ਕੇ ਆਓ ਭੈਣੇ, ਹੁਣ ਮੈਂ ਇਕੱਲੀ ਵੀ ਇਹਨਾਂ 'ਚ ਕਿੱਥੇ ਜਾਊਂਗੀ। ਨਹੀਂ ਕੋਈ ਨਹੀਂ, ਤੇਰਾ ਅਮਲਾ ਆਉਂਦਾ ਹੋਊਗਾ ਲੈਣ। ਲੈ ਆਏ ਨਹੀਂ ਕਹੀਦਾ ਹੁੰਦਾ, ਤੇਰਾ ਬਾਈ ਹੈ ਫਿਰ ਵੀ ਆ ਜਾ ਹੁਣ। ਚੰਗਾ ਮਾਸੀ ਹੁਣ ਕੀ ਪਤਾ ਕਦੋਂ ਮਿਲਣਾ ਗਾ, ਮੈਂ ਤਾਂ ਚੱਲੀ। ਬਾਹਰ ਨਿਕਲ ਕੇ ਮਿਲ ਲਾਂਦੀ ਪੁੱਤ। ਚੱਲ ਕੋਈ ਨਹੀਂ, ਚੰਗਾ ਚਾਚੀ ਮੈਂ ਚੱਲੀ ਹੁਣ। ਆ ਜਾ ਡਰੀ ਜੀ ਨਾ ਨਹੀਂ ਬਾਲਾ, ਨਹੀਂ ਦੱਸਦੀ ਭੈਣੀ ਇਹ ਕਿੱਥੇ ਰਹਿ। ਲੈ ਚਾਚਾ ਹੀਰੇ ਤਾਂ ਹਲੇ ਤੱਕ ਨਹੀਂ ਆਇਆ ਲੈ ਮੈਨੂੰ ਲੈਣ, ਮੈਂ ਤਾਂ ਇੱਥੇ ਰਹਿ ਪੈਣੀ ਆ, ਹੋਰ ਕੀ ਹੈ ਫਿਰ। ਹਾਂ ਇਹ ਵੀ ਠੀਕ ਹੈ ਭਾਈ, ਪੂਰੀ ਸੋ ਜਾ ਕਾਟੋ ਕੋਲੇ। ਹਾਂ ਕਾਟੋ ਕੋਲੇ ਸੌ ਜਾਂਦੀ ਹੈ। ਹਾਂ ਨਾਲੇ ਇੱਥੇ ਬੈਠੇ ਹੀ ਕਰ ਦਿਓ ਜੀ, ਤੋਰੋ ਇਹਨੂੰ ਅੰਦਰ। ਛੱਡਿਆ ਨੇ ਫਿਰ ਅਸੀਂ ਇਹਨੂੰ ਅੰਦਰ, ਹੋ ਜਾ ਖੜਾ। ਚੱਲ ਫਿਰ ਚੱਲ ਚੱਲ ਮੰਗਰ ਸੀ ਤੂੰ ਕਿੱਧਰ ਜਾਣਾ ਨਾਲੇ। ਭੈਣ ਚੋਦ ਜੀ ਤੁਸੀਂ ਉਹਦੇ ਨਾਲ ਗਈਆਂ ਸੀਗੀਆਂ? ਅਸੀਂ ਤਾਂ ਕੁੜੀਆਂ ਸੀ ਭਾਵਾਂ ਦੀ, ਅਸੀਂ ਫਿਰ ਬੰਦੇ ਨਹੀਂ ਹੈਗੇ, ਅਸੀਂ ਵੀ ਛੱਡ ਕੇ ਆਵਾਂਗੇ ਆਪਦੀ ਆੜੀ। ਤੂੰ ਇੱਥੇ ਬੈਠਾ, ਇਹ ਵੀ ਮੇਰਾ ਸਾਥੀ ਆ, ਵਗ ਜਾਣ ਦੇ ਮਨੇ ਮੋਟਾ। ਦੋ ਚਾਰ ਦਾ ਪੇਜ ਦੱਸਣੇ ਹੁੰਦੇ ਨੇ, ਤੁਸੀਂ ਦੱਸ ਕੇ ਨਹੀਂ ਆ ਕੁਛ? ਅਸੀਂ ਕੁਛ ਨਹੀਂ ਦੱਸ ਕੇ ਆਈਆਂ ਹੈਗੀਆਂ। ਫਿਰ ਮੈਂ ਵੀ ਦੱਸ ਕੇ, ਮੈਂ ਛੱਡ ਕੇ ਮੁੜਿਆ ਹਾਂ, ਆ ਜਾ ਫਿਰ। ਤਾਂ ਕੋਈ ਸਭ ਮੂਰਤੇ ਭੁੱਲੀ ਜਾਣਗੀਆਂ। ਬਾਈ ਬਾਈ ਇੱਥੇ ਮੰਜੇ ਲਿਖਿਆ ਆ ਗਏ, ਬਸ ਦੋ ਮਿੰਟ। ਗੁਲਾਬ ਗਲੂ ਦੇ ਹੈ ਬਸ, ਉਹ ਕਰ ਗਏ ਜਵਾਕ ਜੇ ਸਾਰਾ ਹਾਰ ਸ਼ਿੰਗਾਰ ਜਹੇ। ਆਹਾ ਭਾਈਆ ਬੈਠੇ ਆ ਬੈਠੇ ਆ, ਕੰਜਰ ਦਾ ਤੂੰ ਨਾਲ ਹੀ ਆ ਗਿਆ ਪੁੱਤ, ਤੂੰ ਬਾਹਰੇ ਖੇਡਦਾ ਮਾੜਾ। ਦੇਖੀ ਦੇਖੀ ਲਾਗੇ ਫੁੱਤੂ ਬਾਲ ਲਿਆ ਯਾਰ, ਮੈਂ 2001 ਵਜੇ ਗੱਲਾਂ ਕਰ ਲਾਂਗਾ। ਉਹ ਮੰਨਿਆ ਕਰਦੇ ਨੇ ਉਹ ਜਵਾਕ ਸਾਹਮਣੇ ਗੱਲਾਂ ਨਹੀਂ। ਬਹਿ ਜਾ ਬਹਿ ਜਾ, ਇੱਥੇ ਨੂੰ ਬਹਿ ਜਾ ਕਰ, ਬਸ ਬਹਿ ਜਾਂਦੇ ਆ। ਮੂੰਹ ਤਾਂ ਦਿਖਾ ਦਿਓ ਭਾਈ ਮਾੜਾ ਜਿਹਾ, ਸੋਹਣੇ ਹੋ ਬੋਲਦੇ ਨਹੀਂ। ਤੁਸੀਂ ਕੌਣ ਹੁੰਦੇ ਮੇਰਾ ਮੂੰਹ ਵੇਖਣ ਵਾਲੇ? ਉਹ ਭਾਈ ਮੈਂ ਮੱਗਰ ਬੱਖੀ ਪਾੜਾ, ਰਿਸ਼ਤਾ ਤਾਂ ਤੁਹਾਡਾ ਮੈਂ ਹੀ ਕਰਵਾਇਆ। ਤੁਹਾਡਾ ਹੱਕ ਨਹੀਂ ਜੀ। ਓਏ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ, ਮਾੜਾ ਜਿਹਾ ਸਿਆਮ ਸਿਰ ਚੱਲ। ਓਏ ਮੈਂ ਕਹਿੰਦਾ ਸੀ ਹਾਂ ਪੜਾਕੇ ਕੋਟ ਦੋਨੇ ਤੱਕ ਸੁਣ ਲਵਾਂਗਾ, ਕੋਟ ਦੋਨਾ ਕੀ ਘਰੂਟਾਂ ਵਾਲੀ ਵੀ ਸੁਣਨਗੇ, ਪੜਾਕੇ ਪੈਣ ਇੰਨੇ ਪੜਾਕੇ ਪੈਣਗੇ ਸਾਰੇ ਦਿਵਾਲੀ ਦੇ ਨਹੀਂ ਪੈਂਦੇ ਹੁੰਦੇ। ਕੱਚੀਆਂ ਗੋਲੀਆਂ ਨੀ,
ਮੱਥਾ ਤਾਂ ਕੰਜੇ ਤੇ ਤਾਂ ਬੱਠਲ ਜੀ ਮਾਰਨਾ। ਓਹੋ ਨਹੀਂ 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 ਕੁਛ ਨਹੀਂ ਹੁੰਦਾ ਹੈਗਾ, ਧਿਆਨ ਨਾਲ ਆ ਰੇਗ ਮਾਰ ਛੁਰੀ ਵਰਗਾ, ਟੈਨਸ਼ਨ ਨਾ ਲੈ ਤੂੰ। ਮੈਂ ਠੀਕ ਆ ਠੀਕ ਆ, ਤੂੰ ਬਸ ਕੰਧਾਂ ਕੋਲੋਂ ਖਬਰ ਸਾਰਾ ਨਹੀਂ ਕਰ। ਮੈਂ ਠੀਕ ਆ, ਫਿਰ ਜਾਈਏ ਸੀ ਨਾ ਭਾਈਆ, ਦੇਖ ਲੈ ਇੱਧਰ ਉੱਧਰ ਜੇ ਪਾਲਾ ਨਾਲ ਹੀ ਮੰਗਾ, ਬੜਾ ਹਰਾਮੀ ਹੈ ਮਗਰਾ। ਨਾ ਨਾ ਮੈਂ ਦੇਖਦਾ ਨਹੀਂਗਾ, ਜੇ ਮੈਨੂੰ ਇੱਥੇ ਥੱਲੇ ਥੱਲੇ ਪੈ ਜਾਣ। ਕੋਈ ਨਾ ਕੋਈ ਨਾ, ਹੈ ਕਿੰਨੇ ਬਾਗੀ ਪੇਕਰ ਫੇਰ ਆ ਜੀ। ਚੱਲ ਫਿਰ ਤੇਰੀ ਮਰਜ਼ੀ ਹੈ, ਫਿਰ ਅਸੀਂ ਤਾਂ ਪਿੰਡ ਨੂੰ ਜਾਂਦੇ ਹਾਂ ਅਤੇ ਤੂੰ ਮਨਾ ਸੁਹਾਗਰਾਤ। ਹੁਣ ਪਿੰਡ ਜਾ ਕੇ ਕੀ ਕਰੋਗੇ? ਹੋਰ ਬਸ ਚੱਲਦੇ ਹਾਂ, ਤੂੰ ਪਾ ਪੜਾਕੇ ਕੋਟ ਦੋਨੇ ਜਾ ਕੇ ਮੈਂ ਵੀ ਸੁਣੂਗਾ ਵੀ ਪੈਂਦੇ ਤਿਲਕ ਹੁੰਦੀ ਹੈ। ਚੰਗਾ ਹਾਂ ਠੀਕ ਹੈ ਠੀਕ ਹੈ, ਚੰਗਾ ਸੰਗੀ ਜਾਂਦੀ ਹੈ ਨਾ ਕੀ ਇਹਦਾ ਲੁਤਰੋ। ਅੱਛਾ ਲੁਤਰੋ ਕਾਗੜਾ ਵੀ। ਅੱਛਾ ਅੱਛਾ ਆਏ ਆਏ ਲਾਣਾ ਨਹੀਂ ਨਾ। ਚੰਗਾ ਚੰਗਾ ਬੱਟਾ ਲਾਉਣਾ, ਬੱਟਾ ਲਾਉਣਾ ਲਾਲਾ ਮੇਰੀ ਵਾਲੀ ਜੱਖ ਲਾ ਮੈਂ ਲੈ ਜਾਣੀ ਵਿਆਹ ਖਸਮਾ ਚਿੱਟਾ ਚਿੱਟਾ ਮਾਲਾ ਤੇਰੀ ਵਾਲਾ। ਅੱਛਾ ਹੁਣ ਮੈਂ ਗੁਲਾਬ ਜਾਮਣਾ ਛੱਡ ਕੇ, ਅੱਛਾ ਰਸਗੁੱਲਾ ਛੱਡ ਗੁਲਾਬ ਜਾਮਣਾ ਆਊਂਗਾ। ਹੈਂ ਕਮਾਲ ਕਰੀ ਨੇ ਤੂੰ ਮੇਰੇ ਯਾਰ, ਕੱਲ ਨੂੰ ਕਸੂਰ ਕਹੇਗਾ ਮਣਾ ਜੇ ਪੱਕੜ ਸੀ ਮੰਨੀ ਦਾ ਹੁੰਦਾ। ਇਹ ਰਸਗੁੱਲਾ ਚਿੱਟਾ ਹੁੰਦਾ, ਗੁਲਾਬ ਜਾਮਣ ਕਾਲੀ ਹੁੰਦੀ ਹੈ। ਲਾਲਾ ਬੱਟਾ ਮੌਕਾ ਹੈ ਜੇ ਵੀ, ਕੋਈ ਨਾ ਕਦੇ ਅਗਲੇ ਜਨਮ 'ਚ ਦੇਖਾਂਗੇ। ਚੱਲ ਠੀਕ ਹੈ ਫਿਰ, ਚੰਗਾ ਹੁਣ ਜਾਓ ਰੰਗ 'ਚ ਭੰਗ ਨਾ ਪਾਓ ਤੁਸੀਂ। ਚੱਲ ਇਸ ਪਿੰਡ ਪੜਾਕੇ ਕੇ ਰਹਿਣਾ ਸਾਡਾ। ਹਾਂ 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 ਟਕਾਈ ਨਾਲ ਜਾਈਓ। ਚੰਗਾ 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 ਚੱਲ ਚੱਲ ਮੁੰਡੇ ਕਰ। ਇੰਨਾ ਟਾਈਮ ਲਾਇਆ ਉੱਥੇ? ਓਏ ਦੋ ਚਾਰ ਗੱਲਾਂ ਕਰਨੀਆਂ ਸੀ, ਹੋਰ ਦੱਸ ਕੀ ਕਰਨਾ ਸੀ। ਮੈਂ ਕਹਿੰਦਾ ਸੀ ਹਾਂ ਮੈਂ ਇੱਥੇ ਨਾ ਰਹਿ ਪਾ। ਤੂੰ ਇੱਥੇ ਕੀ ਕਰੇਗਾ? ਓਏ ਭੈਣ ਚੋਦ ਜੀ, ਰਾਤ ਨੂੰ ਕਈ ਵਾਰ ਪਾਣੀ ਪੂਣੀ ਪਿਆਉਣਾ ਪੈ ਜਾਂਦਾ। ਉਹ ਮੈਂ ਐਸਾ ਪਾਣੀ ਉਹ ਮੈਂ ਐਸ ਨਹੀਂ, ਤੂੰ ਕਦੇ ਕਰਿਆ ਹੋਵੇ ਤਾਂ ਪਤਾ ਹੋਵੇ ਕੀ ਬੋਲੀ ਜਾਂਦਾ ਕੁੜੀਆਂ ਮੂਹਰੇ। ਉਹ ਮੈਂ ਤਾਂ ਉਹਨੂੰ ਕਹਿੰਦਾ ਬੰਦਾ ਚੰਗਾ ਹੁੰਦਾ ਰਹਿ ਪਾਣ ਦੇ ਮੈਨੂੰ। ਤੂੰ ਸਿੱਧਾ ਹੋ ਕੇ ਮੂਹਰੇ ਤੁਰ ਪਾ ਕੇ ਸੋਮਾ ਬਾਟਾ ਹੁਜਾ ਗਾਲੇ ਮੈਥੋਂ। ਇਹਨੇ ਕੀ ਕਰ ਰਿਹਾ ਬੇ ਤੇਰੇ ਕੇ? ਆ ਵੀ ਬੋਲਿਆ ਸੋਮੇ ਜਨਾ। ਉਹ ਰਹਿ ਪਾਣ ਦੇ ਤੁਸੀਂ ਬਾਗ ਜਿਓ, ਮੈਂ ਤੜਕੇ ਅੱਜ ਉਹ ਤਾਂ ਟਿੱਲੀ ਆ ਦੇਖ ਲਾ ਤੈਨੂੰ ਕੀ ਆ ਕੇ ਲੈਣਾ ਸੀ ਮੈਂ। ਉਹ ਕੋਈ ਨਾ ਰਹਿ ਪੈਣ ਦੇ ਮਾਸੀ, ਮੈਂ ਪੀ ਲੈ ਜੂ ਨੂੰ ਸਵੇਰੇ ਕੀ ਦੇਖਦਾ ਉਧਰ। ਚੰਗਾ ਫਿਰ ਜਮੀ ਸ਼ਰਮ ਨਹੀਂ ਮੰਨਦਾ ਬਾਪੂ ਦਾ। ਸ਼ਰਮ ਨੂੰ ਮੈਂ ਕੁਝ ਕਿਹਾ ਕਿਸੇ ਨੂੰ? ਹੁਣ ਆਪਣੇ ਰਿਸ਼ਤੇਦਾਰ ਚ ਨਹੀਂ ਰਹਿ ਸਕਦਾ ਮੈਂ, ਤੈਨੂੰ ਮੈਂ ਜਾਣਦੇ ਆ। ਹਾਂ ਬੋਲ। ਅੱਧੀ ਰਾਤ ਨੂੰ ਤੁਸੀਂ ਕਿੱਥੇ ਜਾਓਗੇ? ਇੱਥੇ ਹੀ ਰਹਿ ਪੋ। ਹਾਂ ਦੇਖ ਇੱਥੇ ਹੀ ਰਹਿ ਪੈਨੇ ਆ। ਹਾਂ ਤੂੰ ਬਾਲੀ ਸਿਆਣੀ ਨਾ ਬਣਨ ਵਾਲੇ ਨਹੀਂ ਆਏ ਕਹਿੰਦੀ ਸੀ, ਨਾ ਤਾਂ ਅਸੀਂ ਇਕੱਲੀਆਂ ਸਾਡੇ ਕੋਲੇ ਪੈ ਜਾਊਗਾ ਮਾਸੜ। ਜਵਾਕ ਨਹੀਂ ਇਕੱਲੀਆਂ ਨੂੰ ਮੈਂ ਰਹਿ ਪੈਣਾ ਇੱਥੇ ਤੁਰ ਮੂਰੇ। ਚੱਲ ਕੋਈ ਨਾ ਭਾਈ ਜਾਣੇ ਪੋ। ਚੰਗਾ ਪੁੱਤ ਫਿਰ। ਚੰਗਾ ਚੰਗਾ ਭਾਈ ਬਾਰੇ ਮੋਟੇ ਜੀ ਨਾ ਬਲੂ ਸੀ ਦੇ। ਚੱਲ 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 ਭੈਣ ਕੀ ਉਹਦੀ, ਚੱਲ ਆ ਕੁੰਡਾ ਲਾ ਲਓ ਪੁੱਤ, ਫੇਰ ਮਾਰਾਂਗੇ ਡਾ ਕਦੇ। ਆਪਣੇ ਕੁੜਮ ਦਾ ਨਾਂ ਕੀ ਹੈ ਜੀ? ਇਹਦਾ ਨਾਮ ਹੈ ਮੱਗਰ ਬੱਖੀ ਪਾਲ ਜੀ। ਗੁੱਸਾ ਤਾਂ ਨੀ ਕਰਦੇ? ਲੈ ਗੁੱਸਾ ਕਾਹਦਾ ਦੱਸ। ਇਹ ਤਾਂ ਜੀ ਮੈਨੂੰ ਇੱਕ ਨੰਬਰ ਦਾ ਹਰਾਮੀ ਦੇ ਭੈਣ ਦਾ ਖਸਮ ਲੁੱਚਾ ਲੱਗਦਾ ਵਾ। ਇਹਦਾ ਭੈਣ ਗੜਾ ਉਹਦਾ ਠਾਕੀ ਹੈ। ਪਤਾ ਕੀ ਹੈ ਦੱਸ ਮੈਨੂੰ, ਜੀ ਨੂੰ ਲੱਗ ਗਿਆ ਤੇਰਾ? ਜੀ ਤਾਂ ਲੱਗ ਗਿਆ ਜੀ, ਮੈਨੂੰ ਥੋੜ੍ਹਾ ਜਿਹਾ ਡਰ ਲੱਗੀ ਜਾਂਦਾ ਤੁਸੀਂ ਬਾਰ ਬੰਦ ਕਰਿਆਓ, ਇਹੋ ਜਿਹਾ ਅਮਰੀਕੀ ਢੱਠੇ ਵਰਗੇ ਤਾਂ ਤਖਤੇ ਦੇ ਨਾਲ ਹੀ ਲੱਗਿਆ ਖੜਾ ਹੁੰਦਾ। ਚੱਲ ਕੋਈ ਨਾ, ਬਾਰ ਤਾਂ ਬੰਦ ਕਰੇਗਾ, ਰੋਟੀ ਪਾਣੀ ਖਾ ਲੈ ਦੀ ਕਹਿੰਦਾ, ਭੁੱਖੀ ਤਾਂ ਨਹੀਂ ਰਹੇਗੀ ਢਿੱਡੋਂ? ਨਹੀਂ ਨਹੀਂ ਨਹੀਂ, ਖਾਧਾ ਜੀ ਸਭ ਕੁਛ ਖਾਧਾ। ਕਿਤੇ ਸੰਗ ਸੰਗ 'ਚ ਭੁੱਖੀ ਮਰ ਜੇ? ਨਹੀਂ ਮੈਂ ਸੰਗ ਦੀ ਤਾਂ ਹੈ ਨਹੀਂ ਗੀ। ਅੱਛਾ ਅੱਛਾ, ਪਰ ਪਲੀਜ਼ ਤੁਸੀਂ ਗੇਟ ਬੰਦ ਕਰਕੇ ਆਓ। ਚੱਲ ਮੈਂ ਬਾਰ ਲਾ ਕੇ ਨਾ ਬੈਠ, ਦੋ ਮਿੰਟ ਮੈਂ ਆ ਗਿਆ। ਖੋਲ ਦੇ ਰਾਂ ਗੱਠ ਜੀ। ਹਾਂ
ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਲਿਆ ਲਿਆ ਛੱਡਦੇ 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 ਲੈ ਕਰ ਕੁੰਡ ਤਾਂ ਚੱਕਦੇ ਫਿਰ ਜੀ ਪਹਿਲਾਂ ਤੁਸੀਂ ਦੁੱਧਾ ਗਲਾਸ ਚੱਕੋ ਉਹ ਦੁੱਧ ਵੀ ਪੀ ਲਾਂਗੇ ਕੁੰਡ ਤਾਂ ਚੱਕ ਇਹ ਸਰਗਮ ਹੁੰਦਾ ਜੀ ਦੁੱਧਾ ਗਲਾਸ ਚੱਕੋ ਚੱਲ ਇਹ ਪਿਆਰ ਨਾਲ ਕਹਿੰਦੀ ਹੈ ਦੁੱਧ ਵੀ ਪੀਏ ਲੈਂਦੇ ਘੁੱਟ ਮੈਨੂੰ ਮੇਰੇ ਕੋਲ ਮੁੜੀ ਕਹਿ ਕੇ ਗਈ ਸੀ ਜੀ ਅੱਛਾ ਅੱਛਾ ਨਾ ਤੁਸੀਂ ਨਹੀਂ ਪੀਣਾ ਜੀ ਲੈ ਕਿਉਂ ਮੈਂ ਵੀ ਆਉਂਗੀ ਮੇਰੇ ਕੀ ਭੈਣ ਜੋ ਤਾਂ ਲੱਗਦਾ ਨਹੀਂ ਹੈਗਾ ਮੈਂ ਵੀ ਆਉਂਗੀ ਜੀ ਅੱਛਾ ਅੱਛਾ ਪਿਆ ਆ ਦੇਖੋ ਜੀ ਉਹ ਮੈਂ ਤਾਂ ਹੁਣ ਕੋਈ ਪੜ੍ਹਨਾ ਲਿਖਣਾ ਆਉਂਦਾ ਨਹੀਂ ਮੈਂ ਕੀ ਕਰਾਂ ਇਹ ਤੁਹਾਡਾ ਨਾਂ ਲਿਖਿਆ ਜੀ ਅੱਛਾ ਅੱਛਾ ਇਹ ਸੱਤ ਨਾਲ ਦੁੱਧ ਪਿਆਉਂਗੀ ਮੈਂ ਲੈ ਲੈ ਪਿਆ ਕਰਾਂ ਗੱਦ ਕੇ ਹਰਲਾ ਆਏ ਹਾਏ ਉਹ ਬਸ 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 ਹੁਣ ਹੋਰ ਨਹੀਂ ਟੱਪਦਾ ਬਸ ਬਸ ਹੁਣ ਤੁਸੀਂ ਮੈਨੂੰ ਕਿਹਾ ਨਹੀਂ ਕੋਈ ਨਾ ਪਿਆ ਦੂੰ ਪਿਆ ਨਹੀਂ ਜੀ ਪਿਆ ਦੂੰ ਰਸ ਮੈਂ ਦੇ ਰਸਮ ਹੁੰਦੀ ਹੈ ਅੜਦੀ ਨਹੀਂ ਹੈਗੀ ਆਏ ਹਾਏ ਖੰਡਾ ਪੂਰਾ 100 ਰੁਪਇਆ 100 ਪਾਰਟ ਹੋ ਗਿਆ ਪੱਜ ਗਿਆ ਸੈਂਕੜਾ ਚਸਕੀ ਹੈ ਲੋਕਾਂ ਦੀ ਗੱਲ ਕੀ ਕਰੀਏ ਨੀ ਸਾਡਾ ਬੁੜਾ ਵੀ ਠਰਕੀ ਹੈ ਲੋਕਾਂ ਦੀ ਗੱਲ ਕੀ ਕਰੀਏ ਨੀ ਸਾਡਾ ਬੁੜਾ ਵੀ ਠਰਕੀ ਹੈ ਬਾਬਿਓ ਅੱਜ ਬੜੀ ਖੁਸ਼ਖਬਰੀ ਦੀ ਗੱਲ ਹੈ ਅਤੇ ਗਮੀ ਵਾਲੀ ਵੀ ਗੱਲ ਹੈ ਖੁਸ਼ਖਬਰੀ ਵਾਲੀ ਗੱਲ ਇਹ ਹੈ ਕਿ 100 ਪਾਠ ਕੰਪਲੀਟ ਹੋ ਗਿਆ ਗਮੀ ਵਾਲੀ ਗੱਲ ਇਹ ਹੈ ਕਿ ਹੁਣ ਬਾਬਿਓ ਠਰਕੀ ਬਾਬਾ ਤੁਹਾਨੂੰ ਦੇਖਣ ਨੂੰ ਬਹੁਤ ਘੱਟ ਮਿਲੂਗਾ ਬਹੁਤ ਘੱਟ ਚਾਂਸ ਨੇ ਕੀ ਕਹਿਣਾ ਅੱਜ ਤੋਂ 2-4-5 ਸਾਲਾਂ ਬਾਅਦ ਆ ਸਕਦਾ ਨਵੇਂ ਕਰੈਕਟਰਾਂ ਦੇ ਨਾਲ ਅਤੇ ਠਰਕੀ ਬਾਬੇ 100 ਪਾਠ ਕੰਪਲੀਟ ਹੋ ਗਏ ਕਿਸੇ ਦੇ ਵੀ 3 ਲੱਖ ਤੋਂ ਘੱਟ ਵਿਊ ਨਹੀਂ ਹੈਗੇ 100 ਪਾਠ ਪੂਰਾ ਕਰਕੇ ਛੱਡਿਆ ਸੀ ਤੁਸੀਂ ਕੁਛ ਬੋਲੋਗੇ ਜੀ ਹਾਂਜੀ ਬਾਬਿਓ ਅਸੀਂ ਵੈਬ ਸੀਰੀਜ਼ ਇਹ ਬਣਾਈ ਸਾਨੂੰ ਬਹੁਤ ਰੋੜੇ ਆਏ ਰਾਹ 'ਚ ਪਰ ਅਸੀਂ ਚੁੱਕਦੇ ਆਏ ਅਤੇ ਵੈਬ ਸੀਰੀਜ਼ ਰਾਹ 'ਚ ਨਹੀਂ ਛੱਡੀ ਅਤੇ ਬੜੇ ਵਿਦਵਾਨਾਂ ਨੇ ਜ਼ੋਰ ਲਾਇਆ ਕਮੈਂਟਾਂ 'ਚ ਬਾਬਿਓ ਇਹ ਟੀਮ ਨਾਲ ਨਾ ਪੰਗਾ ਲਿਆ ਕਰੋ ਇਹ ਟੀਮ ਤਾਂ ਐਂ ਕਰੂਗੀ ਬਾਬਿਓ ਪਤਾ ਕੀ ਚੱਕਰ ਹੈਗਾ ਬੜੇ ਵਿਦਵਾਨਾਂ ਨੇ ਗੇੜੇ ਉਡਾਏ ਤੁਹਾਡੇ ਨਾਲ ਵਾਅਦਾ ਕਰਿਆ ਸੀ ਅਸੀਂ ਵੀ 100 ਪਾਠ ਬਣਾਵਾਂਗੇ ਸਾਨੂੰ ਚਾਹੇ ਕਿਹੜੇ ਮਰਜ਼ੀ ਹਾਲਾਤ ਤੋਂ ਲੰਘਣਾ ਪਵੇ ਅਸੀਂ ਆਪਣਾ ਵਾਅਦਾ ਪੂਰਾ ਨਿਭਾਇਆ ਅਤੇ ਠੀਕ ਹੈ ਤੁਸੀਂ ਵੀ ਮਣਾ ਮੂੰਹੀ ਪਿਆਰ ਦਿੱਤਾ ਅਤੇ ਵਿਦਵਾਨਾਂ ਨੇ ਬੜੀ ਭੈਣ ਚਦਾਈ ਬੜੀਆਂ ਮੁਸੀਬਤ ਆਈਆਂ ਪਰ ਅਸੀਂ ਰੁਕੇ ਨਹੀਂ ਕਿਉਂ ਥੰਮ ਕਦੇ ਡਿੱਗਦੇ ਨਹੀਂ ਹੁੰਦੇ ਠੀਕ ਹੈ ਹੁਣ ਅਗਲੇ ਪਾਠ ਹੋਰ ਲੈ ਕੇ ਆਵਾਂਗੇ ਤੁਹਾਡਾ ਪਿਆਰ ਇੰਨਾ ਸਾਰਾ ਮਿਲਿਆ ਅਸੀਂ ਤੁਹਾਡਾ ਦੇਣਾ ਦੇ ਨਹੀਂ ਸਕਦੇ ਸਾਰੀ ਉਮਰ ਸਾਡੀ ਕੋਈ ਪਹਿਚਾਣ ਨਹੀਂ ਸੀ ਸਾਡਾ ਕੋਈ ਵਜੂਦ ਨਹੀਂ ਸੀ ਨਵੇਂ ਕਲਾਕਾਰਾਂ ਦਾ ਤੁਹਾਨੂੰ ਦੇਖਿਆ ਸਾਨੂੰ ਤੁਸੀਂ ਨੇ ਸਾਰਿਆਂ ਨੇ ਦੇਖਿਆ ਤੇ ਸਾਡਾ ਮਨ ਬਹੁਤ ਖੁਸ਼ ਹੋਇਆ ਐਨ ਜਮਾ ਭਰਪੂਰ ਹੋ ਗਏ ਤੇ ਬਾਬਿਓ ਕੁਛ ਕੁ ਕਰੈਕਟਰ ਹੈ ਨਹੀਂ ਇਹਦੇ ਵਿੱਚ ਠੀਕ ਹੈ ਸੋਨੂ ਝੁੰਬਾ ਸੋਨੀ ਗਾਜਿਆਵਾਸ ਤੇ ਜੱਸੀ ਮੌੜਾਂ ਵਾਲੀ ਹੋ ਗਈ ਤੇ ਇੱਕ ਹੋਰ ਮਨਰਾਜ ਤੇ ਪੁਲਿਸ ਵਾਲੇ ਮੁਲਾਜ਼ਮ 3-4 ਉਹ ਘੱਟ ਨੇ ਕੁਛ ਕੁ ਬੰਦੇ ਵੀ ਘੱਟ ਨੇ ਤੇ ਸਾਰੀ ਟੀਮ ਦਾ ਮੈਂ ਤਹਿ ਦਿਲੋਂ ਬਹੁਤ ਧੰਨਵਾਦ ਕਰਦਾ ਬਹੁਤ ਮੁਸੀਬਤ ਆਈਆਂ 100 ਪਾਠ ਪੂਰੇ ਕਰਨੇ ਪਏ ਅਸੀਂ ਬਾਬਿਓ 100 ਪਾਠ ਪੂਰੇ ਕਰੇ ਤੇ ਇਹਨਾਂ ਸਾਰੀ ਟੀਮ ਦਾ ਮੈਂ ਬਹੁਤ ਦਿਲੋਂ ਧੰਨਵਾਦ ਕਰਦਾ ਪਰ ਕੁਛ ਕੁ 4 ਚਿਹਰੇ ਇਹੋ ਜਿਹੇ ਨੇ ਜਿਹੜੇ ਕਿ 6ਵੇਂ ਪਾਠ ਤੋਂ ਸ਼ੁਰੂ ਹੋਏ ਸੀਗੇ ਭੈਣ ਗੜਤੀ ਸਾਰੀ ਵੀਡੀਓ ਵਾਲੇ ਆਉਂਦੇ ਨੇ ਆਹ ਦੇਖ ਲਾ ਫੇਰ ਆ ਗਏ ਸੀਗੇ ਇਹ ਭੈਣ ਗੜ ਦਿੰਦੇ ਨੇ ਵੀਡੀਓ ਦੀ ਆ ਕੇ ਮੈਂ ਦੁਬਾਰੇ ਫੇਰ ਉਹੀ ਗੱਲ ਤੁਹਾਨੂੰ ਦੱਸਣੀ ਚਾਹੁੰਦਾ ਸੀਗਾ ਕਿ 4 ਬੰਦੇ ਤਾਂ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਬਾਕੀ ਤਾਂ ਮੈਂ ਸਾਰੀ ਟੀਮ ਦਾ ਬਹੁਤ ਧੰਨਵਾਦ ਕਰਦਾ 4 ਬੰਦੇ ਜਿਹੜੇ ਬਾਬੇ ਸ਼ੁਰੂ ਤੋਂ ਆਏ ਹੋਏ ਸੀਗੇ ਇੱਕ ਤਾਂ ਬਾਬੇ ਟੱਲੇ ਵਾਲੇ ਆਏ ਸੀਗਾ ਇਹ ਭੈਣ ਦਾ ਖਾਸਮ 6ਵੇਂ ਪਾਠ ਤੋਂ ਆਇਆ ਹੋਇਆ ਇੱਕ ਭੈਣ 14 ਆਮਲੀ ਆ ਇਹ ਵੀ 6ਵੇਂ ਪਾਠ ਤੋਂ ਆਇਆ ਹੋਇਆ ਇੱਕ ਆ ਖੜੀ ਆ ਮੂਰਤੀ ਇਹ ਵੀ 5ਵੇਂ ਪਾਠ ਤੋਂ ਸ਼ੁਰੂ ਹੋਇਆ ਕੰਮ ਇੱਕ ਸੀਗਾ ਸੋਨੂ ਝੁੰਬਾ ਇਹ 4 ਬਾਬੇ ਸ਼ੁਰੂ ਤੋਂ ਆਏ ਹੋਏ ਨੇ
ਬਾਕੀ ਹੌਲੀ ਹੌਲੀ ਆਉਂਦੇ ਗਏ। ਬਾਕੀ ਬੰਦੇ ਬਹੁਤ ਧੰਨਵਾਦ ਇਹਨਾਂ ਦਾ ਜਿਹੜੇ ਬੰਦੇ 100 ਪਾਠ ਪੂਰਾ ਕਰਕੇ ਨਹੀਂ 100 ਪਾਠ ਤੱਕ ਖੜਨ ਵਾਲਾ ਕੋਈ ਬੰਦਾ ਨਹੀਂ ਹੁੰਦਾ। ਬਹੁਤ ਚਿਹਰੇ ਇਹੋ ਜਿਹੇ ਆਏ ਭੱਜੇ, ਕੋਈ 20ਵੇਂ 'ਚ ਭੱਜ ਗਿਆ, ਕੋਈ 25ਵੇਂ 'ਚ, ਕੋਈ 30ਵੇਂ 'ਚ, ਕੋਈ 100ਵੇਂ 'ਚ, ਬਹੁਤ ਪਾਠ ਬੰਦੇ ਭੱਜ ਗਏ ਸੀਗੇ। ਪਰ ਆਹ ਬੰਦੇ ਨੇ ਜਿਹੜੇ ਸਾਰੇ ਡਟੇ ਰਹੇ ਸਾਡੇ ਨਾਲ 100 ਪਾਠ ਪੂਰਾ ਕਰਾ ਤਾ, ਇਹਨਾਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਠਰਕੀ ਬਾਬਾ 'ਚ ਘੱਟੋ ਘੱਟ 250 ਬੰਦਾ ਆ ਕੇ ਚੱਲਿਆ ਗਿਆ, ਉਹ ਆ ਗਿਆ ਵਾਗਿਆ ਆ ਗਿਆ ਵਾਗਿਆ, ਇਹ ਵੀ ਮਸਾਂ ਰੋਕ ਰੋਕ ਰੱਖੀ ਤਾਂ ਤੁਹਾਡੇ ਸਾਹਮਣੇ 100 ਪਾਠ ਪੂਰਾ ਕਰਤਾ। ਹੁਣ ਨਵੀਆਂ ਨਵੀਆਂ ਚੀਜ਼ਾਂ, ਨਵੇਂ ਨਵੇਂ ਚਿਹਰੇ ਲੈ ਕੇ ਆਵਾਂਗੇ।